Hello, Gaggi Deep Manshaiya, you are first. Very good. Pahila comment ta da. Hey, how are you, Gaggi? I hope you are very good. Manish Kele, good afternoon. Manshaiya, good afternoon. Harjender, hi. Jyot, hello. Taranjyot, Shente. Shuru shuru ch padhe jaanke, baki na fir ikko lagdga pejuga. So, sare nu hi, hi, very good. Very good, very good. Aajo. जस्ट आफ्टर टू मिनट आप क्लास शुरू करांगे ते अज नवे कंसैप्ट नवीं चीज़ां ते पेपर क्लीयर. हैलो जय माता दी शर्मा जी, तुसी भी शर्मा, वेरी गुड. सारे नु बहुत प्यार, जिन्हें मेरे मित्र प्यारे मेरी स्क्रीन ते आ, दिलों प्यार सारे नु, थैंक यू सो मच महक. ते एक गल याद रखियो, 3:44 हो गए, थोड़े हुए हैं दो, है ना. अज आप क्लास तो बाद मेरा भी रीड कर लो, नेहा शर्मा, लव यू नेहा, लव यू. तो एक गल याद रखियो, क्लास खत्म होने तो बाद 5 असी स्टूडेंट कढ़ांगे. वो 5 स्टूडेंट कढ़ूंगा मैं, जेडे मेरे नाल डेली जेडी मैं ऑनलाइन क्लास लाउना, मैं उन्होंने फ्री ऑफ कॉस्ट ऐड करूँगा. जेडी मैं 5000 फीस लेना, एंड ऑफ द डे मतलब एंड ऑफ द क्लास मैं 5 स्टूडेंट जेडे कॉन्टीन्यू बैठे होंगे स्क्रीन के उत्ते मेरे को, ते 5 स्टूडेंट नूं मैं ऑफर देऊंगा कि जेडे मेरे नाल चलणगे मेरी फ्री ऑफ द क्लास दे विच, जिहदी फीस 5000 है, चल करांगे आपां, ठीक है. 344 व्यूअर्स ने, थोड़े वध जाण दो होर, है ना, इन्हे तुहाडे नाल गल्लां बातां कर लैणियां, है ना. हैलो आई 662 यस फोन, हैलो जी फोन ले लो, डन. सोनी जा अंदर आ जा, इधर आ जा, कोई ना आ जा. लो जी मेरा कंप्यूटर भी आ गया तुहाडे सामने, है ना. सो जिन्नियां मेरियां वीडियोस देखदे हो मैं पढ़ाउंदा, है ना, उस सारियां नूं मैनेज करदा है ये मेरा छोटा भरा हैगा सोनी, कंप्यूटर हैगा मेरा. हैलो माय नेम इज प्रिया शर्मा, प्लीज रिप्लाई. हैलो प्रिया, गुरजीत गालिब, लव यू गुरजीत. महिमा शर्मा, हे महिमा, मेरे ख्याल से तुसीं मेरे स्टूडेंट हो गए. अपने कोल लगभग 662 हो गए, जदों 800 हो गए ना आप कॉन्टीन्यूसली अपनी पढ़ाने की चीज़ दसूंगा मैं अज की पढ़ाऊँगा. तो अज की क्लास मेरी ये होएगी, एक गल याद रखियो, बड़े गौर नाल सुन लो मेरिया गल्लां, जेड़े बच्चे कहिंदे आ कि सर आयल्स दे विच्चों राइटिंग चों बैंड नहीं आउंदे, ये क्लास उन्हां लई है, पहली गल. जां जेड़े कहिंदे आ कि सर रीडिंग च कंसनट्रेट नहीं बनदा, लो जी स्टूडेंट बहुत हो गए तो लॉकडाउन हो गया, है ना, पर फिर भी आपां घरे बैठे पढ़ांगे ते मैं बहुत वधिया पढ़ाऊंगा. जे मेरा कोई सज्जन मित्र आस्ट्रेलिया दा बैठा तां दिलों प्यार आ जाओ जी, आपां क्लास शुरू करदे आ. मेरे बच्चे एक गल याद रखियो, आई एप्रीशिएट योर वर्क. अमृत देखो गल सुनो, लिसन एवरीबॉडी, तुसी बड़ा फॉलो करदे हो, बड़ा प्यार दिंदे हो, उहदे लई मेरे वल्लों तुहानूं दिलों प्यार है, ठीक आ. हुण इक बेनती इह आ, देखो हुण कमेंट सैक्शन बंद कर दो, हा सारे नूं हलो, सारे नूं बहुत प्यार है, एक बार कमेंट सैक्शन बंद कर दो, एक बार कर दो बंद इहनूं. हाँ पता क्यों कर दो बंद, क्योंकि इस टाइम मैं तुहानूं इह दसण लग्गिया मेरियां कुछ कु गल्लां ने जिहड़ियां तुसीं बहुत अच्छे तरीके नाल सर नोटबुक ते पेन भी रखे, मैनूं नहीं पता, हाँ नोटबुक ते पेन रख लो तुसीं, तुहानूं बड़ियां अच्छियां अच्छियां चीज़ां ने जिहड़ियां मैं पढ़ाउण लग्गिया, ते एंड ऑफ द क्लास तुहानूं पता लगे. ते एक गल होर याद रखियो, इह लॉकडाउन चल रिहा है मेरे ख्याल 10 डेज देगा, yes. ते कंटीन्यूअसली 10 डेज लाइव, गल खत्म. तुसी इन्ना प्यार करदे हो मैनूं ते मेरा दिल है तुहाडे नाल है, ते अज मैं तुहानूं शो करदा मैं की चीज़ां तुहानूं पढ़ाऊंगा. सब तो इंपॉर्टेंट चीज़ां लो, आप एक बार स्क्रीन पर देखिए कि असी अज करना की है. मैं ऑनलाइन क्लास का एक फोल्डर बनाया हुआ, देखो सब तो पहली चीज़ में एक राइटिंग है, राइटिंग का मेरे को फोल्डर है, कंप्लीट राइटिंग प्रॉपर, जिन्हें टास्क टू तुहानूं पेपर के आने, देखो 8 ने, इन्हां तो बाहरों पेपर तुहानूं नहीं आऊगा, एक्सैक्ट ये पढ़ाऊंगा. जे कोई जरनल का बैठा है टास्क 1 जरनल प्रॉपर समझाऊंगा, जे एकेडमिक दे बैठे हो बच्चे आ बार लाइन पाए प्रोसेस टेबल सब कुछ पढ़ाऊंगा, डन. ते एक बार मैनूं तुसीं कला यस लिख के स्क्रीन दे उत्ते दे दो प्लीज, कला यस, फिर मैं पढ़ाउणा शुरू करूंगा. कला यस टाइप कर दो, उस तो बाद मैं पढ़ाउणा शुरू करूंगा, ठीक है. ओनली यस, कोई होर चीज ना करियो, यस यू रेडी, यस कला. राजदीप हाय, वेरी गुड वेरी गुड.
ਕੋਈ ਨਾ ਤੇ ਇੱਕ ਨਾ ਜਦੋਂ ਆਪਾਂ ਪਹਿਲਾਂ ਇੱਕ ਚੀਜ਼ ਪੜ੍ਹਾ ਦਾਂ ਠੀਕ ਹੈ ਤੇ ਮੇਰਾ ਇੱਕ ਚੈਨਲ ਮੈਨੇ ਹੋਰ ਬਣਾਇਆ ਉਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸੂੰਗਾ ਕਿਉਂਕਿ ਮੇਰੀ ਆਹ ਫੈਮਿਲੀ ਵੀ ਉਹੀ ਆ ਮੈਂ ਦੋ ਚੀਜ਼ਾਂ ਦੇ ਚੈਨਲ ਚਲਾਇਆ ਕਰਨੇ ਆ ਇੱਕ ਆਇਲਸ ਦਾ ਤੇ ਦੂਜਾ ਮੋਟੀਵੇਸ਼ਨਲ ਜਿਹੜੇ ਲੋਕ ਜ਼ਿੰਦਗੀ 'ਚੋਂ ਹਾਰ ਗਏ ਜਿਹੜੇ ਲੋਕ ਇਹ ਸੋਚਦੇ ਆ ਨਾ ਕਿ ਸਰ ਸਕਸੈਸ ਨਹੀਂ ਮਿਲਦਾ ਕਾਮਯਾਬ ਨਹੀਂ ਹੁੰਦੇ ਜ਼ਿੰਦਗੀ ਤੋਂ ਥੱਕੇ ਪਏ ਹਾਂ ਮੋਟੀਵੇਸ਼ਨਲ ਚੈਨਲ ਇੱਕ ਐਵੇਂ ਦਾ ਬਣਾਊਂਗਾ ਨਾ ਮੈਂ ਬਣਾ ਵੀ ਲਿਆ ਅਤੇ ਮੈਂ ਇਸ ਟਾਈਮ ਤੁਹਾਡੇ ਨਾਲ ਲਿੰਕ ਵੀ ਸ਼ੇਅਰ ਕਰੂੰਗਾ ਪਹਿਲਾਂ ਇੱਕ ਵਾਰ ਪੜ੍ਹਾ ਦਾਂ ਸੋਨੀ ਬਾਅਦ ਚੋਂ ਕਰਾਂਗੇ ਸ਼ੇਅਰ ਕੋਈ ਨਾ ਇਹਨਾਂ ਨਾਲ ਲਓ ਜੀ ਬਸ ਹੁਣ ਰੁਕ ਜਾਓ ਆਓ ਸਭ ਤੋਂ ਪਹਿਲਾਂ ਇੱਦਾਂ ਕਰਦੇ ਹਾਂ ਆਪਾਂ ਇੱਕ ਚੀਜ਼ 'ਤੇ ਕੰਸਨਟ੍ਰੇਟ ਕਰਦੇ ਦੈਟ ਵੁੱਡ ਬੀ ਦੇਖੋ ਅੱਜ ਜੋ ਜੋ ਪੜ੍ਹਾਊਂਗਾ ਨਾ ਉਹ ਇਹ ਆ ਐਮ ਸੀ ਕਿਊ ਪੜ੍ਹਾਊਂਗਾ ਤੁਹਾਨੂੰ ਪ੍ਰੋਪਰਲੀ ਅਤੇ ਇੱਕ ਗੱਲ ਫਿਲ ਇਨ ਦਾ ਬਲੈਂਕ ਬੱਚੇ ਆਹ ਕਰਾਊਂਗਾ ਨੋਰਮਲ ਨਹੀਂ ਕਰਾਉਂਦਾ ਸਨਨਿਯਮ ਟਾਈਪ ਫਿਲ ਇਨ ਦਾ ਬਲੈਂਕ ਜਿਹੜੇ ਬੱਚਿਆਂ ਨੂੰ ਪੇਪਰ ਦੇ ਵਿੱਚ ਇੰਨੀ ਪ੍ਰੋਬਲਮ ਆਉਂਦੀ ਹੈ ਨਾ ਅਤੇ ਯਾਦ ਰੱਖੀਓ ਸਨਨਿਯਮ ਟਾਈਪ ਜੇ ਫਿਲ ਇਨ ਦਾ ਬਲੈਂਕ ਸੁਣਗੀਆਂ ਤਾਂ ਤੁਹਾਨੂੰ ਫੀਲ ਹੋਏਗਾ ਅਤੇ ਜੇ ਮੇਰਾ ਕੋਈ ਸੱਜਣ ਮਿੱਤਰ ਆਸਟ੍ਰੇਲੀਆ ਤੋਂ ਸੈਂਟ ਆਲਬਨਸ ਤੋਂ ਬੈਠਾ ਤਾਂ ਮੇਰੇ ਵੱਲੋਂ ਦਿਲੋਂ ਪਿਆਰ ਕਿਉਂਕਿ ਮੈਂ ਉੱਥੇ ਰਹਿ ਕੇ ਆਇਆ ਉਹਨਾਂ ਕੋਲ ਸੋ ਸ਼ੁਰੂ ਕਰਦੇ ਹਾਂ ਆਪਣੀ ਕਲਾਸ ਨੂੰ ਅਤੇ ਕਲਾਸ 'ਚ ਸਭ ਤੋਂ ਪਹਿਲੀ ਚੀਜ਼ ਪੜ੍ਹਾਊਂਗਾ ਧਿਆਨ ਨਾਲ ਸੁਣ ਲਓ ਮੇਰੀ ਆਰਟੀਫਿਸ਼ੀਅਲ ਇੰਟੈਲੀਜੈਂਸ ਇੱਕ ਚੀਜ਼ ਹੁੰਦੀ ਹੈ ਮੈਚਿੰਗ ਸਭ ਤੋਂ ਬੈਸਟ ਅਤੇ ਦੀ ਬੈਸਟ ਟੋਪਿਕ ਹੈ ਅਤੇ ਜਿਹੜਾ ਲਾਸਟ ਪੇਪਰ ਗਿਆ ਜਿਹੜਾ ਲਾਸਟ ਪੇਪਰ ਹੁਣ ਜਾ ਕੇ ਗਿਆ ਨਾ ਉਹਦੇ 'ਚ ਇਹ ਟੋਪਿਕ ਆਇਆ ਹੁਣ ਇਹ ਗੱਲ ਯਾਦ ਰੱਖੀਓ ਜੇ ਇੰਨਾ ਵਧੀਆ ਪੜ੍ਹਾਊਂਗਾ ਨਾ ਅਤੇ ਪ੍ਰੈਪਰੇਸ਼ਨ ਇੱਕ ਇੱਕ ਚੀਜ਼ ਕਲੀਅਰ ਕਰ ਦੂੰਗਾ ਤੁਸੀਂ ਚਿੰਤਾ ਨਾ ਕਰੋ ਬਸ ਇੱਕ ਭਰੋਸਾ ਰੱਖੋ ਅਤੇ ਇੱਕ ਗੱਲ ਹੋਰ ਸੁਣ ਲਓ ਲਿਸਨ ਲਿਸਨ ਐਵਰੀਵਨ ਮੇਰੇ ਨਾਲ ਨਾਲ ਪੜ੍ਹੀਓ ਇੰਟਰਸਟ ਪੈਦਾ ਕਰ ਦੂੰਗਾ ਰੀਡਿੰਗ ਦੇ ਵਿੱਚ ਇੰਟਰਸਟ ਤੁਹਾਨੂੰ ਫੀਲ ਕਰਾ ਦੂੰਗਾ ਯਾਰ ਵੀ ਆਹ ਵੀ ਆ ਹੈਲੋ ਸਾਹਿਲ ਪ੍ਰੀਤ ਫਰੋਮ ਆਸਟ੍ਰੇਲੀਆ ਠੀਕ ਆ ਥੈਂਕ ਯੂ ਸਾਹਿਲ ਮੇਰੇ ਖਾਸ ਮਿੱਤਰ ਨੇਗੇ ਸੈਂਟ ਆਲਬਨਸ 'ਚ ਪਹਿਲਾਂ ਡੈਂਡੇਨੋਂਗ ਹੁੰਦੇ ਸੀਗੇ ਚਲੋ ਅੱਜ ਉਹ ਆਉਂਦੇ ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਟੋਪਿਕ ਦਾ ਨਾਮ ਹੈ ਜਦੋਂ ਵੀ ਤੁਸੀਂ ਰੀਡਿੰਗ ਨੂੰ ਕਰਨ ਬੈਠੋ ਤਾਂ ਕੁਛ ਕੁ ਗੱਲਾਂ ਦਾ ਧਿਆਨ ਰੱਖੋ ਜਿਹੜੀਆਂ ਮੈਂ ਸਮਝਾਊਂਗਾ ਹੁਣ ਆਪਣੇ ਕੋਲ ਇੱਕ ਟੋਪਿਕ ਹੈਗਾ ਆਰਟੀਫਿਸ਼ੀਅਲ ਇੰਟੈਲੀਜੈਂਸ ਠੀਕ ਆ ਅਤੇ ਇਹਦੇ ਕੁਸ਼ਚਨ ਪਤਾ 1-6 ਨੇਗੇ ਆਹ ਕੁਸ਼ਚਨ ਨੇ ਇਹਨਾਂ ਨੇ ਆਪਾਂ ਨੂੰ ਇੱਕ ਗੱਲ ਕਹੀ ਹੋਈ ਆ ਕਿ ਤੁਸੀਂ ਇੱਕ ਪੈਰਾਗ੍ਰਾਫ ਪ੍ਰੋਪਰ ਰੀਡ ਕਰੋ ਉਸ ਤੋਂ ਬਾਅਦ ਇੱਧਰ ਆ ਕੇ ਉਹਦੇ ਨਾਲ ਮੈਚ ਕਰੋ ਜਿਹੜਾ ਤੁਹਾਨੂੰ ਐਕੂਰੇਟ ਐਂਸਰ ਮਿਲਦਾ ਤੁਸੀਂ ਐਕੂਰੇਟ ਐਂਸਰ ਲਾ ਦਿਓ ਅਤੇ ਯਕੀਨ ਕਰਿਓ ਮੇਰੀ ਗੱਲ ਦਾ ਮੈਂ ਜਿੰਨਾ ਬੈਸਟ ਦੇਊਂਗਾ ਅਤੇ ਇੱਕ ਮੈਂ ਪੜ੍ਹਾਊਂਗਾ ਅਤੇ ਐਂਸਰਸ ਕੌਣ ਲੱਭੇਗਾ ਉਹ ਮੇਰੇ ਬੱਚੇ ਲੱਭਣਗੇ ਇਸ ਟਾਈਮ ਸਕਰੀਨ 'ਤੇ ਆਪਣੇ 1172 ਸਟੂਡੈਂਟ ਬੈਠੇ ਆ ਅਤੇ ਮਨਜਿੰਦਰ ਸੈਣੀ ਸਤਿ ਸ਼੍ਰੀ ਅਕਾਲ ਭਾਅ ਜੀ ਲਵ ਯੂ ਪ੍ਰੀਆ ਹੈਲੋ ਲਵ ਯੂ ਹੁਣ ਗੱਲ ਸੁਣੋ ਮੈਂ ਕਮੈਂਟ ਬਾਅਦ 'ਚੋਂ ਆਊਂਗਾ ਹੁਣ ਮੈਂ ਪੜ੍ਹਾਊਂਗਾ ਠੀਕ ਆ 1172 ਬੜੇ ਗੌਰ ਨਾਲ ਸੁਣ ਲਓ ਮੇਰੀ ਈਵਨਿੰਗ ਕਲਾਸ ਹੁੰਦੀ ਹੈ ਮੈਂ ਆਨਲਾਈਨ ਬੈਚ ਪੜ੍ਹਾਉਂਦਾ 6-8 ਐਂਡ ਆਫ ਦਾ ਕਲਾਸ ਮੈਂ ਕੋਈ ਵੀ 5 ਬੱਚੇ ਜਿਨ੍ਹਾਂ ਨੇ ਕਮੈਂਟ ਪੜੂੰਗਾ ਰੈਂਡਮਲੀ 5 ਬੱਚੇ ਚੱਕੂੰਗਾ ਉਹਦੇ 'ਚੋਂ ਨਾ 6 ਚੱਕੂੰਗਾ ਨਹੀਂ ਪਾਰਸ਼ੈਲਿਟੀ ਹੋ ਜਾਏਗੀ 6 3 ਬੋਇਜ਼ 3 ਗਰਲਜ਼ ਮੇਰਾ ਜਿੰਨੇ ਟਾਈਮ ਦਾ ਵੀ ਕੋਰਸ ਹੈਗਾ ਮੈਂ 1 ਮੰਥ ਨਾ ਜ਼ਿਆਦਾ ਹੋ ਜਾਊਗਾ ਨਾ ਜਿੰਨੇ ਟਾਈਮ ਦਾ ਹਾਂ 1 ਮੰਥ 5000 ਫੀਸ ਵਾਲਾ ਕੋਰਸ ਹੈ ਜਿਹੜਾ ਪ੍ਰੋਪਰ ਕਲਾਸ ਸਾਰੀ ਫਰੀ ਆਇਲਸ ਫਰੀ ਮੇਰੇ ਵੱਲੋਂ ਪਰ ਚਲੋ ਆਪਾਂ ਸ਼ੁਰੂ ਕਰਦੇ ਹਾਂ ਪੜ੍ਹਾਉਣਾ ਅਤੇ ਇੰਟਰਸਟ ਪੈਦਾ ਕਰੀਏ ਕਲਾਸ 'ਚ ਹਾਂ ਰਹੀ ਹੈ ਮੈਂ ਯੈਸ ਪੁੱਛ ਲਿਆ ਸੀ ਓਕੇ ਸਾਰਿਆਂ ਨੂੰ ਠੀਕ ਆ ਲਓ ਜੀ ਪੈਰਾ ਪੈਨ ਟੂਲ ਚਾਹੀਦਾ ਮੈਨੂੰ ਦੈਟਸ ਫਾਈਨ ਲਓ ਜੀ ਕਲਾਸ ਸ਼ੁਰੂ ਕਰਨ ਲੱਗੇ ਹਾਂ ਗੌਰ ਨਾਲ ਆ ਜਾਓ ਅਤੇ ਇੱਕ ਚੀਜ਼ ਸਮਝਾਉਣਾ ਗੌਰ ਨਾਲ ਸੁਣ ਲਿਓ ਮੈਂ ਇਕੱਲਾ ਪੜ੍ਹਾਊਂਗਾ ਐਂਸਰਸ ਤੁਸੀਂ ਲੱਭੋਗੇ ਇਹ ਗੱਲ ਦੀ ਸ਼ੋਰਟੀ ਹੈ ਅਤੇ ਆਓ ਟੇਸਟ ਬਣਾ ਕੇ ਪੜ੍ਹਾ ਕੇ ਦਿਖਾਉਣਾ ਤੁਹਾਨੂੰ ਮੈਂ ਅਤੇ ਹੁਣ ਕਮੈਂਟ ਸੈਕਸ਼ਨ ਬੰਦ ਕਰ ਦਿਓ ਅਤੇ ਜੇ ਬਹੁਤ ਬੱਚਿਆਂ ਨੂੰ ਕਮੈਂਟ ਪ੍ਰੋਬਲਮ ਆਉਂਦੇ ਨਾ ਬਹੁਤ ਜ਼ਿਆਦਾ ਚੱਲ ਰਹੇ ਹੁੰਦੇ ਉੱਥੇ ਇੱਕ ਆਪਸ਼ਨ ਹੁੰਦਾ ਕਮੈਂਟ ਬੰਦ ਹੋ ਜਾਂਦੇ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਟੋਪਿਕ ਦਾ ਨਾਮ ਹੈ ਅਤੇ ਆਰਟੀਫਿਸ਼ੀਅਲ ਹੁੰਦੀ ਹੈ ਨਕਲੀ ਇੰਟੈਲੀਜੈਂਸ ਹੁੰਦੀ ਹੈ ਬੁੱਧੀ ਨਕਲੀ ਬੁੱਧੀ ਮੇਰੇ 'ਚ ਐਨਰਜੀ ਐਂ ਦੱਬ ਕੇ ਭਰੀ ਹੋਈ ਹੈ ਬਸ ਉਦੋਂ ਤੱਕ ਹੈ ਜਦੋਂ ਤੁਸੀਂ ਮੈਨੂੰ ਫੀਡਬੈਕ ਬਰਾਬਰ ਦਿੰਦੇ ਰਹੋਗੇ ਜੇ ਫੀਡਬੈਕ ਬਰਾਬਰ ਨਹੀਂ ਤਾਂ ਐਨਰਜੀ ਬਰਾਬਰ ਨਹੀਂ ਸ਼ੁਰੂ ਕਰਨਾ ਪਹਿਲੀ ਚੀਜ਼ ਹੈ ਡਿਊਰਿੰਗ ਜੁਲਾਈ 2003 ਦ ਮਿਊਜ਼ੀਅਮ ਆਫ ਸਾਇੰਸ ਇਨ ਕੈਂਬਰਿਜ ਮਸਟਾਸੀ ਐਕਸੀਬਿਟਡ ਵਟ ਹੋਂਡਾ ਕਾਲਸ ਦ ਵਰਲਡਸ ਮੋਸਟ ਐਡਵਾਂਸਡ ਹਿਊਮਨਡ ਰੋਬੋਟ ਐਸੀਮੋ ਇੱਕ ਰੋਬੋਟ ਬਣਾਇਆ ਗਿਆ ਉਹਦਾ ਨਾਮ ਰੱਖਿਆ ਗਿਆ ਐਸੀਮੋ ਰੋਬੋਟ ਦਾ ਜਿਹੜਾ ਨੇਮ ਹੈ ਬੱਚੇ ਉਹਨਾਂ ਨੇ ਰੱਖਿਆ ਠੀਕ ਹੈ ਚਲੋ ਆ ਜਾਓ ਅੱਗੇ ਆਉਂਦੇ ਹਾਂ ਕਹਿੰਦਾ Honda's brainchild is on tour in North America delighting audience whether it goes after 70 years of Asimo stand at 4 feet tall 17 saal lagge ik robot nu te ik hor badhiya gal dasda main jivein aa mustaches ditta hoya cambridge ditta hoya eh tough word ne
ਤੁਹਾਨੂੰ ਇਹਦੇ ਕੋਈ ਗੌਰ ਨਹੀਂ, ਲੋੜ ਨਹੀਂ ਕਿ ਤੁਹਾਨੂੰ ਕਿ ਤੁਸੀਂ ਇਹਦੇ ਉਹ ਸੋਚੋ ਕਿ ਯਾਰ ਮੈਨੂੰ ਇਹਦੀ ਪ੍ਰੋਨਾਂਸੀਏਸ਼ਨ ਨਹੀਂ ਪਤਾ। ਵੀ ਪੀਪਲ ਆਰ ਨਾਟ ਗੋਇੰਗ ਟੂ ਵੇਸਟ ਟਾਈਮ ਕਿ ਐਵੇਂ ਦੇ ਵਰਡ ਪੜ੍ਹੀਏ। ਉਰੇ ਤੱਕ ਮੈਨੂੰ ਪਤਾ ਕਿ ਇੱਕ ਐਸੀਮੋ ਰੋਬਟ ਬਣਾਇਆ, 17 ਸਾਲ ਨੂੰ ਬ੍ਰਾਂਚ ਲੱਗੇ, 4 ਫੁੱਟ ਦਾ ਸੀਗਾ, ਉਹਦਾ ਵੇਟ ਸੀਗਾ 115 pounds ਹੈ, ਲਾਈਕ ਬੌਬ ਲਾਈਕ ਅ ਚਾਈਲਡ ਇਨ ਐਸਟ੍ਰੋਨੋਟ ਸੂਟ। ਆਪਣੇ ਕੋਲ ਨੋਟਬੁੱਕ ਤਿਆਰ ਰੱਖੋ ਤੇ ਡੈਫੀਨੇਟਲੀ ਨੋਟਬੁੱਕ ਤੋਂ ਬਾਅਦ ਮੈਂ ਕੀ ਕਰੂੰਗਾ, ਤੁਸੀਂ ਨਵੇਂ ਨਵੇਂ ਵਰਡਸ ਮੈਂ ਲਿਖਾਉਂਦਾ ਰਹੂੰਗਾ, ਠੀਕ ਆ। ਉਰੇ ਐਸਟ੍ਰੋਨੋਟ ਜਿਹੜੇ ਅੰਤਰਿਕਸ਼ 'ਚ ਜਾਂਦੇ ਨੇ ਨਾ ਉਹ ਐਸਟ੍ਰੋਨੋਟ ਹੁੰਦੇ ਨੇ, ਅੰਤਰਿਕਸ਼ 'ਚ ਜਿਹੜੇ ਆਪਣੇ ਜਿਵੇਂ ਕਲਪਨਾ ਚਾਵਲਾ ਆਪਣੀ ਗਈ ਸੀ ਨਾ ਉਹ ਐਸਟ੍ਰੋਨੋਟ ਸੂਟ ਪਾ ਕੇ ਜਾਂਦੇ ਆ। Through it is difficult to Asimov's face at distance. On the closer inspection, it smiled for the two large eyes control cameras. ਦੂਰੋਂ ਪਤਾ ਨਹੀਂ ਲੱਗਦਾ ਸੀਗਾ ਵੀ ਇਹਦੀਆਂ ਆਈਜ਼ ਹੈਗੀਆਂ ਨੇ ਕਿ ਨਹੀਂ ਹੈਗੀਆਂ। ਜਦੋਂ ਆਪਾਂ ਨੇੜੋਂ ਦੇਖਦੇ ਸੀ ਤਾਂ ਉਹਦੀਆਂ ਅੱਖਾਂ 'ਤੇ ਦੋ ਕੈਮਰਾਸ ਲੱਗੇ ਹੋਏ ਸੀ। ਸਭ ਤੋਂ ਵਧੀਆ ਚੀਜ਼ ਦੱਸਾਂ, ਇੰਟਰਸਟ ਪੈਦਾ ਪਤਾ ਕਿਵੇਂ ਹੋਊਗਾ ਰੀਡਿੰਗ 'ਚ। ਉਰੇ ਤੱਕ ਮੈਨੇ ਇਹ ਪੜ੍ਹਿਆ ਕਿ 2003 ਦੇ ਵਿੱਚ ਇੱਕ ਰੋਬੋਟ ਆਇਆ ਨਾਮ ਐਸੀਮੋ, 17 ਸਾਲ ਉਹਨੂੰ ਬਣਨ 'ਤੇ ਲੱਗੇ, 4 ਫੁੱਟ ਉੱਚਾ, 115 pounds ਦਾ ਭਾਰ ਸੀ ਅਤੇ ਐਸਟ੍ਰੋਨੋਟ ਸੂਟ ਵਰਗਾ ਸੀਗਾ, ਠੀਕ ਆ। ਅੱਖਾਂ 'ਤੇ ਉਹਦੇ ਕੈਮਰਾ ਸੀ। ਰੋਬੋਟ ਕੈਨ ਨੋਟ ਵਰਕ ਆਟੋਨੋਮਸਲੀ, ਆਟੋਨੋਮਸਲੀ ਹੁੰਦੇ ਵੀ ਆਟੋਮੈਟਿਕ, ਉਹ ਆਪਣੀ ਮਰਜ਼ੀ ਨਾਲ ਕੋਈ ਕੰਮ ਨਹੀਂ ਕਰ ਸਕਦਾ ਸੀ। ਇਟ ਸੈਕਸ਼ਨ ਰਿਮੋਟ ਕੰਟਰੋਲ ਬਾਈ ਸਾਇੰਟਿਸਟ ਔਫ ਦ ਕੰਪਿਊਟਰ ਇਨ ਦ ਬੈਕ ਪੈਕ, ਉਹਦੀ ਜਿਹੜੀ ਬੈਕ ਪੈਕ ਸੀ ਨਾ ਉਹਦੇ ਇੱਕ ਕੰਪਿਊਟਰ ਦੀ ਜੋ ਕਿੱਟ ਸੀਗੀ ਉਹ ਬਣੀ ਹੋਈ ਸੀ। ਯੈਟ ਵਾਚਿੰਗ ਅਸੀਮੋ ਪਰਫੋਰਮ ਐਟ ਦ ਸ਼ੋਅ ਮਸਟ ਸੀ ਇਟ ਸੀਮਡ ਅਨਕੈਨਰਲੀ ਹਿਊਮਨ, ਬੰਦਿਆਂ ਵਰਗਾ ਲੱਗਦਾ ਸੀ। ਐਂਸਰ ਧਿਆਨ ਨਾਲ ਸੁਣੋ ਹੁਣ, ਦ ਆਡੀਅੰਸ ਚੀਰਡ, ਐਸੀਮੋ ਵਾਕਡ ਫਾਰਵਰਡ ਐਂਡ ਬੈਕਵਰਡ। ਜਿਹੜਾ ਐਸੀਮੋ ਸੀਗਾ ਉਹ ਫਾਰਵਰਡ ਵੀ ਜਾਂਦਾ ਸੀ, ਬੈਕਵਰਡ ਵੀ ਜਾਂਦਾ ਸੀ, ਅੱਗੇ ਵੀ ਜਾਂਦਾ ਸੀ ਅਤੇ ਪਿੱਛੇ ਵੀ ਜਾਂਦਾ ਸੀ, ਸਾਈਡ ਟੂ ਸਾਈਡ ਐਂਡ ਅਪ ਐਂਡ ਡਾਊਨ ਸਟੇਅਰ, ਇੱਧਰ ਵੀ ਜਾਂਦਾ ਸੀ ਉੱਧਰ ਵੀ ਜਾਂਦਾ ਸੀ ਅਤੇ ਪੌੜੀਆਂ ਚੜ੍ਹਦਾ ਵੀ ਸੀ ਅਤੇ ਪੌੜੀਆਂ ਉੱਤਰਦਾ ਸੀ। ਇਟ ਕੈਨ ਈਵਨ ਡਾਂਸ ਟੂ ਦਾ ਹਵਾਇਨ ਹੁਲਾ, ਕੋਈ ਡਾਂਸ ਦੀ ਜੋ ਵੀ ਟਾਈਪ ਉਹ ਡਾਂਸ ਵੀ ਕਰ ਸਕਦਾ ਸੀ। ਹੁਣ ਆਓ ਮੇਰੇ ਕੋਲ ਸਾਹਮਣੇ ਦੇਖੋ, ਸਿੰਪਲ ਜਿਹਾ ਰੂਲ ਸਮਝਾਉਂਦਾ ਮੈਂ ਤੁਹਾਨੂੰ। ਉਰੇ ਤੱਕ ਆਪਾਂ ਨੇ ਪੜ੍ਹਿਆ ਕਿ ਜਿਹੜਾ ਆਪਾਂ ਪੜ੍ਹ ਕੇ ਆਏ ਹੈਗੇ, 2003 ਦੇ ਵਿੱਚ ਇੱਕ ਐਸੀਮੋ ਨਾਮ ਦਾ ਰੋਬੋਟ ਸੀਗਾ ਉਹ ਬਣਾਇਆ ਗਿਆ, 17 ਸਾਲ ਉਹਨੂੰ ਬਣਾਉਣ ਦੇ ਉੱਤੇ ਲੱਗ ਗਏ, ਠੀਕ ਆ। ਬਣਾਇਆ 4 ਫੁੱਟ ਉੱਚਾ, 115 pounds ਲੰਬਾ, ਜੋ ਮਰਜ਼ੀ ਅੱਖਾਂ 'ਤੇ ਕੈਮਰਾ, ਠੀਕ ਆ। ਪਰ ਇਹਦੀ ਇੱਕ ਖਾਸੀਅਤ ਪਤਾ ਕੀ ਦੱਸਿਆ, ਇਹ ਅੱਗੇ ਵੀ ਜਾ ਸਕਦਾ ਸੀ, ਪਿੱਛੇ ਵੀ ਜਾ ਸਕਦਾ ਸੀ, ਸਾਈਡ ਟੂ ਸਾਈਡ ਵੀ ਜਾ ਸਕਦਾ ਸੀ, ਇਹਦੇ ਆਪਣਾ ਹਵਾਈਨ ਹੂਲਾ ਕੋਈ ਟਾਈਪ ਹੈ ਅਤੇ ਉਹਦੇ ਡਾਂਸ ਵੀ ਕਰ ਸਕਦਾ ਸੀ। ਕੰਮ ਪਤਾ ਕੀ ਕਰਨਾ, ਆਪਾਂ ਉੱਧਰ ਜਾ ਕੇ ਇਹ ਨਹੀਂ ਲੱਭਣਾ ਕਿ ਮੇਰਾ ਐਂਸਰ ਇਹ ਹੈ, ਆਪਾਂ ਪਤਾ ਕੀ ਲੱਭਾਂਗੇ, ਆ ਜਾਓ ਆਪਾਂ ਇਹ ਲੱਭਣਾ ਬੱਚੇ ਮੇਰਾ ਐਂਸਰ ਨਹੀਂ। ਅਤੇ ਬੇਨਤੀ ਇਹ ਆ, ਐਂਸਰ ਤੁਸੀਂ ਫਾਈਂਡ ਆਊਟ ਕਰਕੇ ਦੇਖੋ ਤੁਹਾਨੂੰ ਕਿਹੜਾ ਐਂਸਰ ਲੱਗਦਾ। 6 ਦੇ ਵਿੱਚੋਂ ਤੁਹਾਨੂੰ ਕੋਈ ਐਂਸਰ ਲੱਗਦਾ ਹੋਵੇ ਤਾਂ ਜ਼ਰੂਰ ਤੁਸੀਂ ਆਪਣਾ ਰਿਵਿਊ ਦਿਓ ਅਤੇ ਉਸ ਤੋਂ ਬਾਅਦ ਮੈਂ ਸਮਝਾਊਂਗਾ ਕਿ ਕਿਵੇਂ ਐਂਸਰ ਆਇਆ। 1 2 3 4 5 6 ਕਿਹੜਾ ਲੱਗਦਾ ਤੁਹਾਨੂੰ? ਐਂਸਰ ਚਾਹੀਦਾ ਮੈਨੂੰ ਕਮੈਂਟ ਸੈਕਸ਼ਨ 'ਚ ਤੁਹਾਡਾ, ਦੇਖ ਵੀ ਮੁੰਡੇ ਐਂਸਰ ਚਾਹੀਦਾ ਇਹਨਾਂ ਤੋਂ। ਜੋਤੀ ਹੀਰ, ਲਵ ਯੂ ਡੀਅਰ। ਈ ਨੋ, ਐਕਚੁਲੀ ਆਪਾਂ ਨੇ 1 2 3 4 5 6 'ਚੋਂ ਐਂਸਰ ਕੱਢਣਾ ਹੈਗਾ। ਏ ਦਾ ਐਂਸਰ ਇਹਨਾਂ 'ਚੋਂ ਨਮੈਰੀਕਲ ਨੰਬਰ 'ਚੋਂ ਕਿਹੜਾ? 6 2 ਸੋਹਿਤਾ, ਵੈਰੀ ਗੁੱਡ। ਐਮ ਐਸ ਚੌਧਰੀ, ਵੈਰੀ ਗੁੱਡ। ਕਿਰਨਪ੍ਰੀਤ, ਲਵ ਯੂ ਡੀਅਰ। ਦਲਪ੍ਰੀਤ, ਦੇਖੋ ਗੱਲ ਸੁਣੋ, ਆ ਉਰੇ ਕਨਫਿਊਜ਼ਨ ਹੈ, ਇਹੀ ਕਾਰਨ ਹੈ ਕਿ ਆਪਣੇ ਬੱਚੇ ਆਇਲਸ ਦਾ ਪੇਪਰ ਕਿਤੇ ਕਲੀਅਰ ਕਰ ਲੈਂਦੇ ਨੇ, 100 ਦੇ ਵਿੱਚੋਂ 60 ਕਰਕੇ ਆਉਂਦੇ ਨੇ। ਹੁਣ ਸਮਝਾਉਣਾ ਕਿਉਂ, ਕਮੀ ਕਿੱਥੇ ਹੈ, ਆ ਜਾਓ ਸਮਝਾਉਣਾ। ਜਿਹੜੇ ਬੱਚੇ, ਗੌਰ ਨਾਲ ਸੁਣ ਲਓ, ਬੈਸਟ ਦਿੰਦਾ ਆਫ ਦਾ ਐਕਸਪੀਰੀਅੰਸ, ਆ ਜਾਓ। ਸਭ ਤੋਂ ਪਹਿਲੀ ਚੀਜ਼, ਆ ਰੈਫਰੈਂਸ ਟੂ ਦਾ ਫਸਟ ਯੂਜ਼ ਆਫ ਵਰਡ ਰੋਬੋਟ, ਕੋਈ ਟਾਕ ਨਹੀਂ ਕਰੀ ਆਪਾਂ ਨੇ ਵਰਡ ਰੋਬੋਟ ਦੀ ਗੱਲ ਨਹੀਂ ਕਰੀ, ਠੀਕ ਹੈ। ਕਿੱਥੇ ਕਰਕੇ ਆਇਆ, ਇਹ ਨਹੀਂ ਦੱਸਿਆ ਕਿ ਸਭ ਤੋਂ ਪਹਿਲਾਂ ਜ਼ਿੰਦਗੀ ਦੇ ਵਿੱਚ ਇੱਕ ਰੋਬੋਟ ਨਾਮ ਦਾ ਵਰਡ ਆਇਆ ਸੀ, ਨੋ ਨੈਵਰ। ਕ੍ਰਿਟੀਸਿਜ਼ਮ ਕੋਈ ਨਹੀਂ ਕਰਿਆ, ਕੰਪੈਰੀਜ਼ਨ ਬਿਟਵੀਨ ਟੂ ਡਿਫਰੈਂਟ, ਦੋ ਦਾ ਕੰਪੈਰੀਜ਼ਨ ਵੀ ਨਹੀਂ ਕਰਿਆ, ਕੋਈ ਅਡਲਟ ਵਰਗਾ ਰੋਬੋਟ ਵੀ ਨਹੀਂ ਬਣਾਇਆ, ਸੋਸਾਇਟੀ ਦੇ ਵੀ ਯੂਜ਼ ਨਹੀਂ ਦੱਸੇ, ਅਤੇ ਬੱਚੇ ਇੱਕ ਐਂਸਰ ਰਹਿ ਗਿਆ, ਦੈਟ ਇਜ਼ ਕਾਲਡ ਹਾਓ ਰੋਬੋਟ ਇਜ਼ ਯੂਜ਼ਡ ਇਨ ਦਾ ਆਰਟਿਸਟਿਕ ਵਰਕ। ਹੁਣ ਤੁਸੀਂ ਕਹੋਗੇ ਵੀ ਸਰ ਆਰਟਿਸਟਿਕ ਵਰਕ ਦੱਸੋ ਕਿਹੜਾ ਸੀਗਾ, ਬੱਚੇ ਜਦੋਂ ਉਹਨੇ ਕਿਹਾ ਸੀ ਨਾ ਇਹ ਰੋਬੋਟ ਹੈਗਾ ਜਿਹੜਾ ਅਸੀਂ ਇਹਨੂੰ ਇੱਧਰ ਵੀ ਜਾਂਦੇ ਉੱਧਰ ਵੀ, ਆਰਟਿਸਟਿਕ ਡਾਂਸ ਕਰਦਾ ਹੈਗਾ। ਹੁਣ ਡਾਂਸ ਇੱਕ ਆਰਟ, ਇੱਕ ਕਲਾ, ਅਤੇ ਡੈਫੀਨੇਟਲੀ ਹੋਰ ਕਿਸੇ ਨਾਲ ਮੈਚ ਨਹੀਂ ਹੋਇਆ। ਸਭ ਤੋਂ ਵਧੀਆ ਤਰੀਕਾ ਕੀ ਆਪਾਂ ਨੂੰ ਆਪਣੇ ਐਂਸਰ ਨੂੰ ਲੱਭਣ ਦਾ, ਜਿਹੜਾ ਸੈਕਿੰਡ ਹੈ ਉਹਦਾ ਐਂਸਰ ਆ ਗਿਆ ਏ।
This is God the best. ਹੋਰ ਕਿਸੇ ਨਾਲ ਮੈਚ ਨਹੀਂ ਕਰ ਰਿਹਾ। ਤੇ ਇੱਕ ਗੱਲ ਹੋਰ ਯਾਦ ਰੱਖਿਓ, ਜੇ ਤੁਸੀਂ ਧੱਕੇ ਨਾਲ ਆਨਸਰ ਲਾ ਕੇ ਆਉਂਗੇ, ਜੇ ਕਿਸੇ ਬੱਚੇ ਨੇ ਮੰਨ ਲਓ 6 ਲਾਤਾ, ਮੰਨ ਲਓ 6 ਦਾ ਉਹਨੇ A ਲਾਤਾ ਸੀਗਾ, ਤਾਂ ਮੇਰੇ ਬੱਚੇ ਪ੍ਰੋਬਲਮ ਪਤਾ ਕੀ ਹੈ, ਤੁਹਾਡੇ ਬੈਂਡ ਕਿਉਂ ਨਹੀਂ ਆਉਂਦੇ? ਕਿਉਂਕਿ ਤੁਹਾਡਾ ਇੱਕ ਗਲਤ ਗਿਆ ਤਾਂ ਆਟੋਮੈਟਿਕਲੀ 2 ਗਲਤ ਗਏ, ਤਾਂ ਹੀ ਤਾਂ ਬੈਂਡ ਨਹੀਂ ਆਉਂਦੇ ਹੈਗੇ। ਤਾਂ ਕੰਸੈਂਟਰੇਟ ਕਰਕੇ ਕਰੋ। ਆਪਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜਾ 2 ਹੈ ਉਹਦਾ ਆਨਸਰ A ਹੈ। ਗੱਲ ਖਤਮ। ਆ ਜਾਓ ਆਪਾਂ ਆਪਣਾ B ਪੜ੍ਹਦੇ ਹਾਂ ਅੱਗੇ, ਤੇ ਫਿਰ ਕੰਸੈਂਟਰੇਟ ਕਰੋ। ਤੇ ਐਂਡ ਆਫ ਦਾ ਕਲਾਸ 5 ਸਟੂਡੈਂਟ ਫ੍ਰੀ ਆਫ ਕਾਸਟ ਪੜ੍ਹਾਊਂਗਾ, ਇਹ ਪ੍ਰੋਮਿਸ ਹੈਗਾ 1 ਮਹੀਨੇ ਲਈ। ਆ ਜਾਓ। ਕਹਿੰਦਾ ਕੌਕ, ਇੱਕ ਸ਼ਾਰਟ ਨਾਮ ਦਿੱਤਾ ਕੌਂਗੀਸ਼ਨ ਦਾ, ਇਜ਼ ਅਨਦਰ ਪਾਇਨੀਅਰਿੰਗ ਪ੍ਰੋਜੈਕਟ ਫਰੋਮ ਦਾ MIT ਲੈਬ। ਤੇ ਇੱਕ ਗੱਲ ਹੋਰ ਸੁਣ ਲਓ, ਦੋ ਚੀਜ਼ਾਂ ਦਾ ਡਿਫਰੈਂਸ ਦੱਸ ਦੇਣਾ। ਇੱਕ ਹੁੰਦੇ ਆ ਲਿਸਟ ਆਫ ਹੈਡਿੰਗ। ਲਿਸਟ ਆਫ ਹੈਡਿੰਗ 'ਚ ਪਤਾ ਕੀ ਹੁੰਦਾ, ਤੁਹਾਨੂੰ ਪੂਰਾ ਪੈਰਾਗ੍ਰਾਫ ਪੜ੍ਹਨਾ ਪੈਂਦਾ ਹੈ, ਤੇ ਪੂਰਾ ਪੈਰਾਗ੍ਰਾਫ ਪੜ੍ਹਨ ਤੋਂ ਬਾਅਦ ਤੁਹਾਨੂੰ ਇਹ ਉਹਦਾ ਓਵਰਆਲ ਕੱਢਣਾ ਪੈਂਦਾ ਪੂਰੇ ਪੈਰੇ ਦਾ। ਪਰ ਜਿਹੜਾ ਮੈਚਿੰਗ ਹੁੰਦੀ ਹੈ ਨਾ, ਇਹ ਪੂਰੇ ਪੈਰਾਗ੍ਰਾਫ 'ਚੋਂ ਤੁਹਾਨੂੰ ਜਸਟ ਇੱਕ ਲਾਈਨ ਮਿਲਦੀ ਹੈ ਪੂਰੇ ਪੈਰੇ ਦਾ, ਇਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ, ਇਹ ਰੂਲ ਹੈਗਾ। ਤੇ ਮੈਂ ਵਿੱਚ ਵਿੱਚ ਹਿੰਦੀ ਵੀ ਯੂਜ਼ ਕਰੂੰਗਾ, ਕਿਉਂਕਿ ਬਹੁਤ ਭਾਈ ਬਹਿਣ ਹਮਾਰੇ ਔਰ ਸਟੇਟਸ ਕੇ ਵੀ ਬੈਠੇ ਹੈ, ਤੋ ਆਈ ਜਸਟ ਵਾਂਟ ਦੈਟ ਦੇ ਮਸਟ ਅੰਡਰਸਟੈਂਡ ਵਟ ਐਵਰ ਆਮ ਗੋਇੰਗ ਟੀਚ। ਕਹਿੰਦਾ ਕੌਗ ਹੈਜ਼ ਹੈਡ, ਆਈਜ਼, 2 ਆਰਮਸ ਐਂਡ ਹੈਂਡਸ ਐਂਡ ਟੋਰਸੋ। ਚਲੋ ਇੱਕ ਗੱਲ ਬਤਾਤੀ, ਇੱਕ ਕੌਗ ਹੈ, ਠੀਕ ਹੈ, ਉਹਦੇ ਕੋਲ ਹੈਡ ਹੈ। ਓਕੇ ਜਸਟ ਵੇਟ, ਮੈਨੂੰ ਛੋਟਾ ਕਰਦਾ, ਦੈਟਸ ਫਾਈਨ, ਠੀਕ ਹੈ, ਹੁਣ ਦੈਟਸ ਫਾਈਨ। ਓਕੇ ਕਹਿੰਦਾ ਬੱਚੇ ਇੱਕ ਕੌਗ ਹੈ, MIT ਨੇ ਬਣਾਇਆ, ਉਹਦੇ ਕੋਲ ਕੀ ਹੈ, ਇੱਕ ਹੈਡ ਹੈ, ਇੱਕ ਆਈਜ਼ ਨੇ, 2 ਆਰਮਸ ਨੇ, ਹੈਂਡ ਹੈ ਤੇ ਟੋਰਸੋ ਹੈ। ਟੋਰਸੋ ਕੋਈ ਉਹਦਾ ਬਾਡੀ ਪਾਰਟ ਹੈ, ਠੀਕ ਹੈ। ਐਂਡ ਇਟਸ ਅ ਪ੍ਰੋਪੋਰਸ਼ਨ ਵਰ ਓਰੀਜਨਲੀ ਮੈਜ਼ਰਡ, ਕਿਵੇਂ ਦਾ ਬਣਾਇਆ ਗਿਆ, ਕਿਵੇਂ ਦਾ ਮੈਜ਼ਰਡ ਕੀਤਾ ਗਿਆ, ਫਰੋਮ ਅ ਬਾਡੀ ਆਫ ਅ ਰਿਸਰਚਰ। ਉੱਥੇ ਲੈਬ ਦੇ ਵਿੱਚ ਇੱਕ ਰਿਸਰਚਰ ਸੀਗਾ, ਉਹਦੀ ਬਾਡੀ ਨੂੰ ਲੈ ਕੇ ਹੀ ਉਹਨਾਂ ਨੇ ਸੋਚਿਆ। ਦਾ ਲੈਬ ਦਾ ਵਰਕ ਔਨ ਕੋਗ has been used to test theories and environment and the development robotics, particularly getting a robot to develop intelligence by responding to its environment via sensors and to learn through the types of the interaction. jada robot banaya si ga na oh lokan de kam nu saukha karan de layi. ik gal hor dassda main, gaur naal sun lo, bahut bachchan nu ye lagda hunda ki robot da ik machine hundi hai, jehdi machine jehdi apan normal chalde nahi, ਕਿਸੇ ਵੀ ਬੰਦੇ ਦੇ ਕੰਮ ਨੂੰ ਸੌਖਾ ਕਰਨ ਵਾਲੀ ਮਸ਼ੀਨ ਰੋਬੋਟ ਹੈ। ਆਪਣੇ ਘਰੇ ਵਾਸ਼ਿੰਗ ਮਸ਼ੀਨ ਪਈ ਹੈ, ਉਹ ਵੀ ਰੋਬੋਟ ਹੈ। ਆਪਣੇ ਘਰੇ ਏਅਰ ਕੰਡੀਸ਼ਨ ਲੱਗਿਆ ਹੋਇਆ, ਉਹ ਵੀ ਰੋਬੋਟ ਹੈ। ਗੱਲ ਖਤਮ, ਠੀਕ ਆ। ਇਹ 'ਚ ਆਪਾਂ ਨੂੰ ਇਹ ਦੱਸਤਾ ਕਿ ਇੱਕ ਰੋਬੋਟ ਬਣਾਇਆ ਗਿਆ, ਉੱਥੇ ਕੋਈ ਸਾਇੰਟਿਸਟ ਸੀਗਾ, ਉਹਦੀ ਬਿਲਕੁਲ ਰਿਸਰਚਰ, ਆਹ ਦੇਖੋ ਮੇਨ ਚੀਜ਼ ਕੀ ਆ, ਉੱਥੇ ਇੱਕ ਰਿਸਰਚਰ ਸੀਗਾ, ਉਹਦੀ ਬਾਡੀ ਵਰਗਾ ਉਹਨਾਂ ਨੇ ਇੱਕ ਰੋਬੋਟ ਸੀਗਾ ਤਿਆਰ ਕਰਤਾ, ਅਤੇ ਲੋਕਾਂ ਦੇ ਭਲੇ ਲਈ ਜੋ ਵੀ ਸੀਗਾ। ਐਂਸਰ ਇਹਦੇ 'ਚੋਂ ਪਿਆ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਅਤੇ ਬੇਨਤੀ ਕਰਦਾ, ਗੌਰ ਨਾਲ ਸੁਣ ਲਓ, ਇੱਕ ਆਨਸਰ ਆ ਗਿਆ, ਇਹਦਾ ਆਨਸਰ A ਹੈ, ਠੀਕ ਹੈ, ਡਨ। ਬਾਕੀਆਂ ਦੇ ਆਨਸਰ ਲੱਭੋ, ਮਤਲਬ ਇਹ ਤਾਂ ਆ ਹੀ ਨਹੀਂ ਸਕਦਾ ਹੈਗਾ। ਡਨ, ਯੂ ਹੈਵ 1 ਮਿੰਟ, ਕਮੈਂਟ 'ਚ ਦੱਸੋ ਤੇ ਬਹੁਤ ਸੋਚ ਕੇ। ਦਿਓ ਕਮੈਂਟ 'ਚ 3-3-3। 24 ਕਾ ਐਗਜ਼ਾਮ ਹੋਗਾ, ਸ਼ਾਇਦ ਪੋਸਟਪੋਨ ਹੋਏਗਾ ਐਗਜ਼ਾਮ, ਹੋ ਗਿਆ ਬ੍ਰਿਟਿਸ਼ ਦਾ, ਹੋ ਗਿਆ IDP ਦਾ, ਪਤਾ ਨਹੀਂ। ਸੋ ਆਈ ਰੀਅਲੀ ਲਵ ਯੂ ਐਵਰੀਵਨ। ਐਕੂਰੇਟ ਆਨਸਰ 3 ਹੈ, ਆ ਰਿਹਾ 3, ਤੇ ਇਹਦਾ ਆਨਸਰ ਬਣ ਗਿਆ B, ਕਿਉਂਕਿ ਆਪਾਂ ਨੂੰ ਦੱਸਿਆ ਸੀ ਇੱਕ ਉਹਦਾ ਮਾਡਲਡ ਔਨ ਐਨ ਅਡਲਟ, ਉੱਥੇ ਰਿਸਰਚਰ ਵਰਗਾ ਬਣਾਇਆ ਸੀ, ਤਾਂ ਰਿਸਰਚਰ ਤਾਂ ਅਡਲਟ ਹੀ ਹੋਊਗਾ ਨਾ, ਤਾਂ ਡੈਫੀਨੇਟਲੀ ਜਿਹੜਾ ਉਹਨਾਂ ਨੇ ਪੋਰਸ਼ਨ ਬਣਾਇਆ ਸੀ, ਇੱਕ ਰੋਬੋਟ ਬਣਾਇਆ ਸੀ, ਉਹਦਾ ਮਾਡਲਡ ਔਨ ਐਨ ਅਡਲਟ ਵਰਗਾ ਬਣਾਇਆ ਸੀ, ਤੇ ਐਕੂਰੇਟ ਆਨਸਰ ਹੋ ਗਿਆ C, ਸੋਰੀ ਇਹਦਾ 3। ਲਓ ਜੀ ਨੈਕਸਟ, ਹੁਣ ਇਹ ਗੱਲ ਗੌਰ ਰੱਖੀਓ, ਹੁਣ ਆਪਣੇ 2 ਨੇ ਉਹ ਲੰਘ ਗਏ, ਜਦੋਂ ਜਦੋਂ ਆਪਾਂ ਅੱਗੇ ਆਈ ਚੱਲਾਂਗੇ ਤਾਂ ਆਪਣੇ ਕੋਲ ਫਾਇਦਾ ਪਤਾ ਕੀ ਹੋਊਗਾ, ਆਪਾਂ ਨੂੰ ਜਿਹੜੇ ਡਾਊਟਸ ਵੀ ਤਾਂ ਘੱਟਦੇ ਜਾਣਗੇ ਨਾ, ਕਿਉਂਕਿ ਆਪਣੇ ਕੋਲ ਪੁਆਇੰਟਸ ਵੀ ਘੱਟਦੇ ਨੇ। ਪੈਰਾਗ੍ਰਾਫ ਸੀ, ਤੁਸੀਂ ਇੱਕ ਚੀਜ਼ ਨੋਟ ਕਰੋ, ਮੈਂ ਬਹੁਤ ਫਾਸਟ ਪੜ੍ਹਾ ਰਿਹਾ ਹੈਗਾ, ਇਹਦਾ ਰੀਜ਼ਨ ਇਹ ਹੈ ਕਿ ਮੈਂ ਘੱਟ ਸਮੇਂ 'ਚ ਤੁਹਾਨੂੰ ਬਹੁਤ ਨਵੀਆਂ ਨਵੀਆਂ ਚੀਜ਼ਾਂ ਸਿਖਾਵਾਂ, ਅਤੇ ਪੇਪਰ ਦੇ ਵਿੱਚ ਆਹ ਟਾਈਪ ਆਊਗੀ। ਇਹ ਗੌਰ ਰੱਖੀਓ, ਇਹ 'ਚ ਲਿਸਟ ਆਫ ਹੈਡਿੰਗ ਵਾਂਗੂ ਨਾ ਸੋਚੀਓ, ਕਿਉਂਕਿ ਲਿਸਟ ਆਫ ਹੈਡਿੰਗ ਦੇ ਵਿੱਚ ਪਤਾ ਕੀ ਹੁੰਦਾ ਹੈਗਾ ਕਿ ਤੁਸੀਂ ਸਾਰੇ ਕੀ ਕਰਦੇ ਹੋ, ਪੂਰੇ ਪੈਰੇਗ੍ਰਾਫ ਨੂੰ ਪੜ੍ਹਦੇ ਹੋ, ਉਹਦਾ ਓਵਰਆਲ ਕੱਢਦੇ ਹੋ, ਫਿਰ ਆਨਸਰ ਨਿਕਲਦਾ। ਇਹਦਾ ਪੂਰਾ ਪੈਰਾਗ੍ਰਾਫ 'ਚੋਂ ਆਨਸਰ ਨਹੀਂ ਨਿਕਲਦਾ, ਇਹਦਾ ਆਨਸਰ ਕਿਵੇਂ ਨਿਕਲੂਗਾ? ਪੂਰਾ ਪੈਰਾਗ੍ਰਾਫ ਪੜ੍ਹਿਆ, ਉਹ 'ਚੋਂ ਕੋਈ ਇੱਕ ਲਾਈਨ ਮੈਚ ਕਰੂਗੀ, ਦੈਟਸ ਇਟ। ਅਤੇ ਇੱਕ ਗੱਲ ਹੋਰ ਦੱਸਾਂ ਮੈਂ ਤੁਹਾਨੂੰ,
ਆਇਲਸ ਪੜਾਉਣਾ ਮੇਰਾ ਇੱਕ ਪ੍ਰੋਫੈਸ਼ਨ ਹੈ ਤੇ ਮੈਨੂੰ ਇਸ ਪ੍ਰੋਫੈਸ਼ਨ ਨਾਲ ਬਹੁਤ ਪਿਆਰ ਹੈਗਾ। ਮੈਂ ਇਸ ਨਾਲ ਇੰਨਾ ਕੁ ਲੋਇਲ ਹਾਂ ਤੇ ਮੇਰਾ ਦਿਲ ਕਰਦਾ ਹੁੰਦਾ ਕਿ ਜੇ ਕੋਈ ਬੱਚਾ ਮੇਰੇ ਸਾਹਮਣੇ ਬੈਠਾ ਹੈ ਨਾ ਤਾਂ ਮੈਂ ਉਹਨੂੰ ਇਸ ਲੈਵਲ ਦਾ ਪੜ੍ਹਾ ਦਾਂ ਕਿ ਉਹ ਫਸਟ ਅਟੈਂਪਟ 'ਚ ਆਪਣਾ ਐਗਜ਼ਾਮ ਹੈ ਜਿਹੜਾ ਉਹ ਕਲੀਅਰ ਕਰਕੇ ਜਾਵੇ। ਆਓ ਪੈਰਾਗ੍ਰਾਫ ਸੀ ਪੜ੍ਹਦੇ ਹਾਂਗੇ ਤੇ ਐਂਸਰ ਤੁਸੀਂ ਲੱਭਣਾ ਹੈ। ਇਸ ਤੋਂ ਬਾਅਦ ਜਿਹੜਾ ਨੈਕਸਟ ਚੈਪਟਰ ਹੋਗਾ ਉਹ ਹੋਗਾ ਫਿਲ ਇਨ ਦਾ ਬਲੈਂਕ, ਪਰ ਵਿਦ ਸੁਨੰਨਿਆਂ ਵਾਲੀਆਂ ਫਿਲ ਇਨ ਦਾ ਬਲੈਂਕ। ਸਿੰਪਲ ਨਹੀਂ ਪੜ੍ਹਾਉਂਦਾ, ਸਿੰਪਲ ਸਾਰੇ ਪੜ੍ਹ ਲੈਂਦੇ ਨੇ ਤੇ ਪ੍ਰੋਬਲਮ ਅੱਜ ਸੋਲਵ ਕਰਕੇ ਜਾਊਂਗਾ, ਯਕੀਨ ਕਰਿਓ। ਤੇ ਜੇ 10 ਡੇਜ਼ ਦਾ ਲੋਕਡਾਊਨ ਹੈ ਨਾ, ਪ੍ਰੋਮਿਸ ਤੁਹਾਡੇ ਨਾਲ 10 ਚੋਂ 10 ਡੇਜ਼ ਤੁਹਾਡੇ ਅੱਗੇ ਲਾਈਵ ਆਊਂਗਾ। ਐਵੇਂ ਪਿਆਰ ਕਰਦੇ ਰਹੋ, ਠੀਕ ਹੈ। ਆਓ ਜੀ ਪੈਰਾਗ੍ਰਾਫ ਸੀ ਪੜ੍ਹਦੇ ਹਾਂ। ਕਹਿੰਦਾ ਦਿਸ ਵਰਕ ਐਟ MIT ਇਜ ਗੈਟਿੰਗ ਫਰਦਰੈਸਟ ਡਾਊਨ ਦਾ ਰੋਡ ਕ੍ਰੀਏਟਿੰਗ ਹਿਊਮਨ ਲਾਈਕ ਹੈ ਇੰਟਰੈਕਟਿਵ ਰੋਬੋਟਸ। ਇੰਟਰੈਕਟਿਵ ਰੋਬੋਟ ਬਣਾਇਆ ਜਿਹੜਾ ਬੰਦਿਆਂ ਵਾਂਗੂ ਗੱਲਬਾਤ ਕਰੇ। ਤੇ ਇੱਕ ਹੋਰ ਗੱਲ ਦੱਸਦਾ, ਜੇ ਕੋਈ ਬੱਚਾ ਮੰਨ ਲਓ ਆਰਟਸ ਦਾ ਪੜ੍ਹਿਆ ਹੋਇਆ, ਉਹਨੂੰ ਟੈਨਸ਼ਨ ਹੋ ਗਈ ਵੀ ਸਰ ਮੈਂ ਤਾਂ ਆਰਟਸ ਦਾ ਪੜ੍ਹਿਆ ਹੋਇਆ, ਮੈਂ ਤਾਂ ਇਹ ਟੋਪਿਕ ਕਦੇ ਪੜ੍ਹਿਆ ਵੀ ਨਹੀਂ ਹੈਗਾ, ਤਾਂ ਇੰਨੀ ਬਹੁਤੀ ਟਰਾਂਸਲੇਸ਼ਨ ਦੀ ਲੋੜ ਨਹੀਂ ਹੈਗੀ, ਆਪਣੇ ਆਪ 'ਤੇ ਬਹੁਤਾ ਪ੍ਰੈਸ਼ਰ ਪਾਉਣ ਦੀ ਲੋੜ ਨਹੀਂ ਹੈਗੀ। ਆਪਾਂ ਆਇਲਸ ਦੇ ਵਿੱਚ ਟੋਪਿਕ ਦਾ ਚੇਂਜ ਨਹੀਂ ਕਰ ਸਕਦੇ, ਅਗਰ ਹੀ ਹੈ, ਪਰ ਮੈਂ ਟ੍ਰਿਕ ਸਿਖਾ ਰਿਹਾ, ਜੋ ਸਿਖਾ ਰਿਹਾ ਫੋਲੋ ਕਰ ਲਓ। ਪਹਿਲੀ ਵਾਰ 'ਚ ਮੈਂ ਕਹਿੰਦਾ ਮੇਰੇ ਬਹੁਤ ਬੱਚਿਆਂ ਦਾ ਰੈਕਡ ਹੈ 9 out of 9, ਰੀਡਿੰਗ ਤੇ ਲਿਸਨਿੰਗ ਦੋਨਾਂ ਚੋਂ 9 ਆ ਜਾਂਦੇ ਨੇ ਤੇ ਬਾਕੀਆਂ ਚੋਂ ਬਹੁਤ ਜਿਹੜੇ ਰਾਈਟਿੰਗ ਤੇ ਸਪੀਕਿੰਗ ਹੈ ਚੋਂ ਹਾਰਡਲੀ ਆਉਂਦੇ ਆ। ਤਾਂ ਰਿਕੁਐਸਟ ਕਰਦਾ ਬੜੇ ਇੰਟਰਸਟ ਨਾਲ ਪੈਦਾ ਕਰੋ ਇਹਨੂੰ। ਕਹਿੰਦਾ ਸਮ ਸਾਇੰਟਿਸਟ ਆਰਗਿਊ, ਹੁਣ ਆਰਗਿਊ ਹੋ ਗਈ, ਬਹਿਸ ਹੋ ਗਈ ਕਿ ਐਸੀਮੋ ਇਜ਼ ਦਾ ਗ੍ਰੇਟੈਸਟ ਇੰਜੀਨੀਅਰਿੰਗ ਫੀਟ ਬਟ ਨਾਟ ਅ ਇੰਟੈਲੀਜੈਂਟ ਮਸ਼ੀਨ। ਉਹ ਕਹਿੰਦੇ ਵੀ ਠੀਕ ਹੈ, ਇੱਕ ਵਧੀਆ ਇੰਜੀਨੀਅਰ ਨੇ ਬਹੁਤ ਚੰਗੀ ਚੀਜ਼ ਬਣਾਈ ਹੈ, ਪਰ ਇੰਟੈਲੀਜੈਂਟ ਮਸ਼ੀਨ ਨਹੀਂ ਹੈਗੀ। ਯਾਦ ਆ ਗਿਆ ਹੁਣ ਆਹ ਟੋਪਿਕ ਪੜ੍ਹਦੇ ਹੋਏ, ਇੱਕ ਰੋਬੋਟ ਮੂਵੀ ਚਿੱਟੀ, ਹੈ ਨਾ, ਉਹ ਕੀ ਕਰਦਾ ਸੀ, ਬਸ ਕਮਾਂਡ ਦੇ ਸਹਾਰੇ ਤੇ ਚੱਲਦਾ ਸੀ। ਰੋਬੋਟ ਦਾ ਫਾਇਦਾ ਵੀ ਹੈ ਤਾਂ ਡੈਫੀਨੇਟਲੀ ਰੋਬੋਟ ਦਾ ਕਿਤੇ ਨਾ ਕਿਤੇ ਨੁਕਸਾਨ ਵੀ ਹੈ। ਕਹਿੰਦਾ ਬਿਕੋਜ਼ ਇਟ ਇਜ਼ ਅਨਏਬਲ ਟੂ ਇੰਟਰੈਕਟ ਆਟੋਨੋਮਸਲੀ ਵਿਦ ਅਨਪ੍ਰੈਡਿਕਟੇਬਿਲਿਟੀਜ਼ ਇਨ ਇਟਸ ਐਨਵਾਇਰਮੈਂਟ ਇਨ ਮੀਨਿੰਗਫੁਲ ਵੇਜ਼ ਐਂਡ ਲਰਨ ਫਰੋਮ ਐਕਸਪੀਰੀਅੰਸ। ਕਹਿੰਦਾ ਰੋਬੋਟਸ ਲਾਈਕ ਕੌਗ ਐਂਡ ਕਿਸਮਤ, ਦੋ ਰੋਬੋਟ ਹੋਰ ਗੱਲ ਕਰ ਰਹੇ ਨੇ, ਕੌਣ ਕੌਣ, ਕੌਗ ਤੇ ਕਿਸਮਤ ਐਂਡ ਨਿਊ ਰੋਬੋਟਸ MIT CSAL ਐਂਡ ਮੀਡੀਆ ਲੈਬ ਹਾਊ ਐਵਰ ਆਰ ਬਿਗਿਨਿੰਗ ਟੂ ਡੂ ਦਿਸ। ਹੁਣ ਇਹਨਾਂ ਨੇ ਦੋ ਰੋਬੋਟ ਦੀ ਗੱਲ ਕਰੀ ਹੈ, ਇੱਕ ਤਾਂ ਆਪਾਂ ਨੂੰ ਟੋਕ ਕਰੀਏ ਨੇ ਐਸੀਮੋ ਦੀ ਉੱਪਰ ਕਰਤੀ, ਅਤੇ ਉਸ ਤੋਂ ਬਾਅਦ ਕਹਿੰਦੇ ਵੀ ਇੱਕ ਕੌਗ ਅਤੇ ਕਿਸਮਤ, ਇਹ ਦੋਨੇ ਰੋਬੋਟ ਦੀ ਇੱਥੇ ਆਪਣੇ ਕੋਲ ਗੱਲ ਕਰੇ। ਆ ਜਾਓ ਕੋਈ ਨਾ, ਮਿਲਦੇ ਹਾਂ ਵਧੀਆ ਤਰੀਕੇ ਨਾਲ, ਅਤੇ ਇੰਟਰਸਟ ਜੇ ਤੁਸੀਂ ਪੈਦਾ ਕਰੋਗੇ, ਰਮਨ ਜੀ ਜਾਣ ਲਾ ਕੇ ਪੜ੍ਹਾਊਗਾ। ਆਪਾਂ ਨੂੰ ਇਹ ਪਤਾ ਇਹ ਏ ਸੀਗਾ, ਇਹਦਾ ਬੀ ਸੀਗਾ, ਚਲੋ ਲੱਭੋ ਸੀ, ਲਓ ਜੀ ਆਪਸ਼ਨ ਦਿਓ ਆਨਸਰ। ਹੋਰ ਲਿੰਕ ਕੱਟੋ ਦਾ ਆਪਣੇ ਚੈਨਲ ਦਾ। ਹਾਲੇ ਮੈਂ ਟਾਈਪ ਕਰੀ ਜ਼ਰੂਰ ਕਰਵਾਓ ਤੁਸੀਂ ਹਾਲੇ ਨਾ। ਐਕੂਰੇਟ ਆਨਸਰ 4, ਕਿਉਂਕਿ ਕੰਪੈਰੀਜ਼ਨ ਬਿਟਵੀਨ 2 ਡਿਫਰੈਂਟ ਟਾਈਪ ਆਫ ਰੋਬੋਟ, ਇੱਕ ਐਸੀਮੋ ਦਾ ਇੱਕ ਕਿਸਮਤ ਦਾ, ਕਿਉਂਕਿ ਇਹਨਾਂ ਨੇ ਪ੍ਰੋਪਰਲੀ ਕੀਤਾ ਕੰਪੈਰੀਜ਼ਨ, ਤੇ ਡੈਫੀਨੇਟਲੀ ਸੀ ਇਹਦਾ ਬਣ ਗਿਆ। ਹੁਣ ਆਪਣੇ ਕੋਲੇ 1, 2, 3 ਪੈਰਾਗ੍ਰਾਫ ਨੇ, 3 ਆਪਸ਼ਨਸ ਨੇ, ਬਹੁਤ ਵਧੀਆ ਤਰੀਕੇ ਨਾਲ ਪੜ੍ਹੋ। ਅਤੇ ਤੁਹਾਨੂੰ ਮੈਂ ਇੱਕ ਹੋਰ ਵਧੀਆ ਗੱਲ ਦੱਸਾਂ, ਜੇ 2 ਵਧੀਆ ਤਰੀਕੇ ਨਾਲ ਕਰਦੇ ਲਾਸਟ ਜਿਹੜਾ ਪੈਂਡਿੰਗ ਕਲੀਅਰ ਹੋ ਜਾਊਗਾ। ਬਸ ਰਿਕੁਐਸਟ ਇਹ ਆ, ਬਹੁਤ ਸੋਚ ਸਮਝ ਕੇ ਐਂਸਰ ਲਾਈਓ, ਕਿਉਂਕਿ ਮੈਂ ਨਹੀਂ ਚਾਹੁੰਦਾ ਮੇਰਾ ਬੱਚਾ, ਇੱਕ ਵੀ ਜਿਹੜਾ ਮੇਰਾ ਸਟੂਡੈਂਟ ਹੈ ਮੇਰੇ ਕੋਲ, ਚਾਹੇ ਔਨਲਾਈਨ ਪੜ੍ਹਦਾ ਨਹੀਂ ਪੜ੍ਹਦਾ, ਮੇਰੇ ਚੈਨਲ 'ਤੇ ਜਿਹੜਾ ਸਬਸਕ੍ਰਾਈਬਰ ਹੈ ਉਹ ਵੀ ਮੇਰੀ ਇੱਕ ਫੈਮਿਲੀ ਦਾ ਮੈਂਬਰ ਹੈ। ਮੈਂ ਉਹਦੀ ਇੰਨੀ ਰਿਸਪੈਕਟ ਕਰਦਾ, ਕਿਉਂਕਿ ਸ਼ਾਇਦ ਪਤਾ ਨਹੀਂ ਉਹਨੇ ਕਿਵੇਂ ਕੀ ਸੋਚ ਕੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਮੇਰੀ ਇੱਕ ਸੋਚ ਹੈ ਕਿ ਕੁਆਲਿਟੀ ਦੇਊਂਗਾ ਤਾਂ ਡੈਫੀਨੇਟਲੀ ਬੱਚੇ ਪਿਆਰ ਕਰਨਗੇ, ਅਤੇ ਰਮਨ ਵੀ ਤੁਹਾਨੂੰ ਉਨਾ ਹੀ ਪਿਆਰ ਕਰਦਾ ਹੈਗਾ। ਆਓ ਪੈਰਾਗ੍ਰਾਫ ਡੀ ਨੂੰ ਪੜ੍ਹਾਉਣਾ, ਅਤੇ ਟਾਈਮ ਨਹੀਂ ਵੇਸਟ ਕਰ ਰਿਹਾ, ਕੰਟੀਨਿਊਸਲੀ ਚੱਲ ਰਿਹਾ ਹੈਗਾ। ਕਹਿੰਦਾ ਦੀਜ਼ ਆਰ ਐਕਸਾਈਟਿੰਗ ਡਿਵੈਲਪਮੈਂਟਸ, ਠੀਕ ਹੈ, ਐਕਸਾਈਟਿੰਗ ਡਿਵੈਲਪਮੈਂਟਸ ਨੇ, ਠੀਕ ਹੈ। ਕ੍ਰੀਏਟਿੰਗ ਅ ਮਸ਼ੀਨ ਦੈਟ ਕੈਨ ਵਾਕ, ਇੱਕ ਮਸ਼ੀਨ ਜਿਹੜੀ ਵਾਕ ਕਰ ਸਕਦੀ ਹੈ, ਮੇਕ ਜੈਸਟਰਸ ਐਂਡ ਲਰਨ ਫਰੋਮ ਇਟਸ ਐਨਵਾਇਰਮੈਂਟ, ਇਟਸ ਐਨ ਅਮੇਜ਼ਿੰਗ ਅਚੀਵਮੈਂਟ। ਜਿਹੜੀ ਯਾਰ ਗੱਲਬਾਤ ਕਰ ਸਕਦੀ ਹੈ, ਜੈਸਟਰ ਹੁੰਦੇ ਨੇ ਚਿਹਰੇ ਦੇ ਹਾਵ ਭਾਵ, ਗੁੱਸਾ, ਪਿਆਰ, ਦੇਖਿਆ ਨਾ ਚਿੱਟੀ ਨੂੰ ਵੀ ਪਿਆਰ ਹੋ ਗਿਆ ਸੀਗਾ, ਕਹਿਣ ਦਾ ਮਤਲਬ ਕੀ ਹੈਗਾ ਕਿ ਉਹ 'ਚ ਫੀਲਿੰਗਸ ਐਡ ਕਰਦੇ ਆ। ਐਂਡ ਵਾਚ ਦਿਸ ਸਪੇਸ, ਦੀਜ ਅਚੀਵਮੈਂਟਸ ਆਰ ਲਾਈਕਲੀ ਰੈਪਿਡਲੀ ਟੂ ਬੀ ਇੰਪਰੂਵਡ ਅਪਨ, ਹਿਊਮਨਾਈਡ ਰੋਬੋਟਸ ਕੁਡ ਹੈਵ ਅ ਪਲੇਥੋਰਾ ਆਫ ਯੂਜ਼ਸ ਇਨ ਸੋਸਾਇਟੀ। ਘੰਟੀ ਵੱਜੀ ਹੋਣੀ ਉਰੇ ਕਿਸੇ ਦੇ, ਕਿਉਂਕਿ ਹਿਊਮਨਾਈਡ ਜਿਹੜਾ ਰੋਬੋਟ ਹੈ ਇਹਦੇ ਪਲੇਥੋਰਾ ਹੁੰਦੇ ਨੇ ਬਹੁਤ ਜ਼ਿਆਦਾ ਸੋਸਾਇਟੀ 'ਚ, ਇਹਦੇ ਬਹੁਤ ਜ਼ਿਆਦਾ ਯੂਜ਼ ਨੇ, ਹੈਲਪਿੰਗ ਟੂ ਫਰੀ ਪੀਪਲ ਫਰੋਮ ਐਵਰੀ ਡੇ ਟਾਸਕ, ਲੋਕਾਂ ਨੂੰ ਐਵਰੀ ਡੇ ਟਾਸਕ ਤੋਂ ਵਿਹਲਾ ਕਰਨ 'ਤੇ ਲੱਗਿਆ ਹੋਇਆ। ਇਨ ਜਪਾਨ ਫੋਰ ਐਗਜ਼ਾਮਪਲ ਦੇਅਰ ਇਜ਼ ਐਨ ਏਮ ਟੂ ਕ੍ਰੀਏਟ ਰੋਬੋਟਸ ਦੈਟ ਕੈਨ ਡੂ ਦ ਟਾਸਕ ਸਿਮਲਰ ਟੂ ਐਨ ਐਵਰੇਜ, ਇੱਕ ਐਵਰੇਜ ਜਿਵੇਂ ਬੰਦਾ ਕੰਮ ਕਰਦਾ ਹੈਗਾ ਉਹਦੇ ਵਰਗੇ ਉਹ ਕੰਮ ਕਰਦੇ ਨੇ ਜਿਹੜੇ ਰੋਬੋਟਸ ਨੇ। ਕਿਵੇਂ ਕਿਵੇਂ ਦੇ ਕੰਮ ਕਰਦੇ ਰੋਬੋਟਸ,
ਕਹਿੰਦਾ ਹਿਊਮਨ ਐਂਡ ਆਲਸੋ ਐਕਟ ਇਜ਼ ਮੋਰ ਸਫਿਸਟੀਕੇਟਡ ਸਿਚੁਏਸ਼ਨ ਫਾਇਰ ਫਾਈਟਰ ਦੇ ਕੰਮ ਐਸਟ੍ਰੋਨੋਟ ਦੇ ਕੰਮ ਮੈਡੀਕਲ ਅਸਿਸਟੈਂਟ ਦੇ ਐਡਰਲੀ ਇਨ ਦਾ ਵਰਕ ਪਲੇਸ ਇਨ ਦਾ ਹੋਮਸ ਜਿਹੜੇ ਕੰਮ ਘਰਾਂ 'ਚ ਕਰੇ ਜਾਂਦੇ ਨੇ ਉਹ ਸਾਰੇ ਕੰਮ ਰੋਬੋਟਸ ਨੇ ਜਿਹੜੇ ਉਹ ਕਰਦੇ ਨੇ ਅਤੇ ਮੈਂ ਉਮੀਦ ਵੈਰੀ ਗੁੱਡ ਤੁਸੀਂ ਇੰਨੇ ਹੁਸ਼ਿਆਰ ਹੋਗੇ ਇਹ ਕਿਆ ਬਾਤ ਹੈ ਅਤੇ ਮੈਂ ਤੁਹਾਨੂੰ ਗੱਲ ਦੱਸਾਂ ਐਕੂਰੇਟ ਆਂਸਰ ਬਿਲਕੁਲ ਆ ਗਿਆ ਡਿਫਰੈਂਟ ਯੂਜ ਆਫ ਰੋਬੋਟ ਇਨ ਸੋਸਾਇਟੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਆ ਰਹੇ ਹੋ ਮੇਰੇ ਕੋਲ ਸਕਰੀਨ 'ਤੇ ਆਓ ਪੜ੍ਹ ਰਹੇ ਹੋਗੇ ਵੈਰੀ ਗੁੱਡ ਮੈਨੂੰ ਪਸੀਨਾ ਆ ਰਿਹਾ ਐਕਚੁਅਲੀ ਏਸੀ ਬੰਦ ਹੋ ਗਿਆ ਲਾਈਟ ਚੱਲ ਗਿਆ ਠੀਕ ਹੈ ਪਰ ਮੈਂ ਤੁਹਾਨੂੰ ਇੱਕ ਚੀਜ਼ ਸਮਝਾਵਾਂ ਇੰਗਲਿਸ਼ ਇੱਕ ਲੈਂਗੁਏਜ ਹੈ ਇਸ ਤੋਂ ਬਿਨਾਂ ਬੱਚੇ ਕੁਛ ਵੀ ਨਹੀਂ ਹੈਗਾ ਗੱਲ ਖਤਮ ਇੰਗਲਿਸ਼ ਇੱਕ ਲੈਂਗੁਏਜ ਹਾਂ ਠੀਕ ਹੈ ਵਿੰਡੋ ਆਫ ਦਾ ਵਰਲਡ ਹੈ ਠੀਕ ਹੈ ਲੋਕ ਯੂਜ਼ ਕਰਦੇ ਆ ਵਧੀਆ ਗੱਲ ਹੈ ਕੋਈ ਗੱਲ ਨਹੀਂ ਪਰ ਮੈਂ ਹਮੇਸ਼ਾ ਇੱਕ ਚੀਜ਼ 'ਤੇ ਯਕੀਨ ਕਰਦਾ ਮੈਂ ਪੰਜਾਬੀ ਹਾਂ ਅਤੇ ਮੈਂ ਪੰਜਾਬੀ ਪ੍ਰਮੋਟ ਕਰਕੇ ਖੁਸ਼ ਹਾਂ ਠੀਕ ਆ ਲੈਂਗੁਏਜ ਹੈ ਇੰਗਲਿਸ਼ ਹੈ ਕਮਿਊਨੀਕੇਸ਼ਨ ਲੈਂਗੁਏਜ ਹੈ ਅਤੇ ਉਹੀ ਗੱਲ ਆ ਮੈਂ ਇੱਕ ਚੀਜ਼ ਨੂੰ ਹੋਰ ਬੜਾ ਪਿਆਰ ਕਰਦਾ ਹੁੰਦਾ ਨਾ ਉਹ ਇੱਕ ਮੇਰੇ ਖਿਆਲ 'ਚ ਅਮਰਿੰਦਰ ਗਿੱਲ ਸਾਹਿਬ ਦਾ ਉਹ ਲਾਈਨ ਨਹੀਂ ਹੈਗੀ ਵੀ ਪੰਜਾਬੀ ਵੀ ਪੜ੍ਹਿਓ ਲਿਖਿਓ ਅੰਗਰੇਜ਼ੀ 'ਤੇ ਨਾ ਡੁੱਲ ਜਾਇਓ ਹੈ ਨਾ ਹੈਲੋ ਹੈਲੋ ਕਰਦੇ ਕਿਤੇ ਫਤਿਹ ਬੁਲਾਉਣੀ ਨਾ ਭੁੱਲ ਜਾਇਓ ਤਾਂ ਡੈਫੀਨੇਟਲੀ ਮੇਰਾ ਪਿਆਰ ਜਿੱਥੇ ਆਪਾਂ ਜਿਹੜੀ ਭੂਮੀ 'ਤੇ ਆਪਾਂ ਪੈਦਾ ਹੋਏ ਹਾਂ ਹੈ ਨਾ ਤਾਂ ਠੀਕ ਆ ਆਪਾਂ ਨੂੰ ਸਾਰਿਆਂ ਨੂੰ ਲੋੜ ਹੈ ਯਾਰ ਅੱਜ ਦੇ ਸਮੇਂ ਦੀ ਡਿਮਾਂਡ ਹੈ ਇੰਗਲਿਸ਼ ਅਤੇ ਆਪਾਂ ਉਸ ਨੂੰ ਪੂਰੀ ਕਰ ਰਹੇ ਹਾਂ ਪਰ ਬੇਨਤੀ ਇਹ ਆ ਨਾਲ ਨਾਲ ਆਪਣੀ ਲੈਂਗੁਏਜ ਭੁੱਲਦੀ ਹੈ ਨਾ ਮੇਰੀ ਇੱਕ ਸੋਚ ਹੈ ਮੈਂ ਆਪਣੇ ਜਵਾਕਾਂ ਨੂੰ ਨਾ ਏ ਬੀ ਸੀ ਤੋਂ ਪਹਿਲਾਂ ਕੂੜਾ ਜਿਹੜਾ ਸਿਖਾਉਣ ਦੀ ਪ੍ਰੈਫਰੈਂਸ ਦੇਊਂਗਾ ਕਿਉਂਕਿ ਏ ਬੀ ਸੀ ਤਾਂ ਸਿੱਖਦੇ ਰਹਾਂਗੇ ਅਤੇ ਬੇਨਤੀ ਹੈ ਕਿ ਜੇ ਲੈਂਗੁਏਜ ਨੂੰ ਸਿੱਖਣਾ ਨਾ ਬਹੁਤ ਵਧੀਆ ਤਰੀਕੇ ਨਾਲ ਸਿੱਖਣਾ ਨਾ ਖੁੱਲ੍ਹ ਹੋ ਜਾਓ ਮਾੜਾ ਹਾਂ ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ ਲੈਂਗੁਏਜ ਨੂੰ ਸਿੱਖਣਾ ਹੈ ਇੱਕ ਗੱਲ ਹੋਰ ਦੱਸਦਾ ਤੁਹਾਡੇ 'ਚੋਂ ਬਹੁਤ ਲੋਕ ਸੋਚ ਰਹੇ ਹੋਣਗੇ ਕਿ ਸਰ ਮੇਰਾ ਬੇਸ ਵੀਕ ਹੈ ਸਰ ਮੈਂ ਕੀ ਕਰਾਂ ਇੰਗਲਿਸ਼ ਸਿੱਖਣੀ ਚਾਹੁੰਦਾ ਹਾਂ ਚਾਹੁੰਦੀ ਹਾਂ ਪਰ ਇੰਟਰਸਟ ਨਹੀਂ ਪੈਦਾ ਹੁੰਦਾ ਮੈਂ ਤੁਹਾਨੂੰ ਗੱਲ ਦੱਸਾਂ ਲੋਕ ਬਹੁਤ ਭੈੜੇ ਆ ਭੈੜੇ ਦਾ ਮਤਲਬ ਇਹਦਾ ਸੈਂਸ ਮੈਂ ਸਮਝਾਉਂਦਾ ਕੈਮਰਾ ਕਰੀ ਉੱਤੇ ਸਰ ਮੈਂ ਖੜ ਕੇ ਬੋਲਣਾ ਥੋੜ੍ਹਾ ਠੀਕ ਹੈ ਦੈਟਸ ਫਾਈਨ ਉੱਤੋਂ ਕੈਮਰੇ ਸੈਟਿੰਗ ਕਰ ਦੇਣਾ ਇੱਕ ਮਿੰਟ ਵੈਰੀ ਗੁੱਡ ਵੈਰੀ ਗੁੱਡ ਹਾਂ ਬਿਲਡਿੰਗਾਂ ਹੋਣੀਆਂ ਨੇ ਪਿੱਛੇ ਹਾਂ ਗੱਲ ਸੁਣੋ ਮੇਰੀ ਆਪਾਂ ਇੱਕ ਲੈਂਗੁਏਜ ਸਿੱਖਣ ਆ ਰਹੇ ਹਾਂ ਮੈਂ 8th ਕਲਾਸ 'ਚ ਪੜ੍ਹਦਾ ਹੁੰਦੀ ਵਾਇਲ ਆਈ ਵਾਸ ਜਸਟ ਸਟੱਡੀਇੰਗ ਇਨ 8th ਸਟੈਂਡਰਡ ਠੀਕ ਆ ਮੈਨੀ ਆਫ ਦਾ ਪੀਪਲ ਬਹੁਤ ਲੋਕ ਜਿੱਥੇ ਇੱਕ ਸੁਣ ਇੱਕ ਬੜੀ ਵਧੀਆ ਗੱਲ ਦੱਸਾਂ ਮੈਨੂੰ ਬਹੁਤ ਕੁੱਟ ਪੈਂਦੀ ਸੀ ਸਕੂਲ 'ਚ ਵਨ ਆਈ ਯੂਜ਼ ਟੂ ਸਟੱਡੀ ਇਨ ਸਕੂਲ ਨਾ ਮੈਨੂੰ ਇੰਗਲਿਸ਼ ਦੇ ਪੀਰੀਅਡ 'ਚ ਇੰਨੀ ਕੁੱਟ ਪੈਂਦੀ ਸੀ ਮੈਨੂੰ ਇੰਨਾ ਕੁੱਟਦੇ ਸੀ ਨਾ ਇੰਗਲਿਸ਼ ਵਾਲੀ ਰਹੀ ਰੱਬ ਦਾ ਨਾਂ ਠੀਕ ਆ ਜਿਸ ਦਿਨ ਕੀ ਹੋਇਆ ਰਮਨ ਬਣ ਗਿਆ ਰਮਨ ਅਕੈਡਮੀ ਵਾਲਾ ਠੀਕ ਹੈ ਸਿੰਘ ਪਾਵਰ ਬੈਕ ਬਈ ਬੈਕਗ੍ਰਾਉਂਡ ਵਧੀਆ ਨਹੀਂ ਲੱਗਿਆ ਕੋਈ ਗੱਲ ਨਹੀਂ ਲਵ ਯੂ ਤੇਰੇ ਨਾਲ ਵੀ ਮੈਨੂੰ ਕਹਿੰਦੇ ਮੈਨੂੰ ਬਹੁਤ ਕੁੱਟਦੇ ਹੁੰਦੇ ਇੰਗਲਿਸ਼ ਦੇ ਪੀਰੀਅਡ 'ਚ ਕਿਉਂਕਿ ਆਈ ਵਾਸ ਅਨਏਬਲ ਟੂ ਅੰਡਰਸਟੈਂਡ ਇੰਗਲਿਸ਼ ਮੈਨੂੰ ਜਮੀ ਨਹੀਂ ਸਮਝ ਆਉਂਦੀ ਸੀ ਮੇਰਾ ਬੇਸ ਬਹੁਤ ਵੀਕ ਸੀਗਾ ਹੁਣ ਜੇ ਤੁਸੀਂ ਕਹੋਗੇ ਨਾ ਵੀ ਯਾਰ ਇੰਨੇ ਬੇਸ ਵੀਕ ਵਾਲਾ ਬੰਦਾ ਕਿਵੇਂ ਆਇਲ ਸੁਰਿੰਦਰ ਬਣਿਆ ਫਿਰਦਾ ਤਾਂ ਰੀਜ਼ਨ ਵੀ ਸੁਣ ਦਿਓ ਕਿਉਂਕਿ ਕਹਿਣ ਦਾ ਮਤਲਬ ਪਤਾ ਕੀ ਆ ਬਾਈ ਕਿਉਂ ਇੰਟਰਨੈਟ ਥੋੜ੍ਹਾ ਜਿਹਾ ਨਾ ਦੱਸਣਾ ਕੀ ਦੱਸਦੇ ਵਾਹ ਸਿੰਘ ਪਾਵਰ ਕੋਈ ਗੱਲ ਨਹੀਂ ਬਾਈ ਜੀ ਦੱਸ ਦਿੰਦੇ ਕਿ ਤੁਹਾਨੂੰ ਟੈਨਸ਼ਨ ਕਿਉਂ ਲੈਂਦੇ ਹੋਗੇ ਠੀਕ ਆ ਜਦੋਂ ਇੱਕ ਗੱਲ ਹੋਰ ਦੱਸਾਂ ਸਿੰਘ ਪਾਵਰ ਜੀ ਜੇ ਕੋਈ ਬੈਠਾ ਨਾ ਉਰੇ ਸਾਹਮਣੇ ਸਕਰੀਨ 'ਤੇ ਤਾਂ ਉਹ ਵੈਲਿਊ ਲਈ ਬੈਠਾ ਹੈਗਾ ਬੇਨਤੀ ਹੈ ਭਰਾਵਾ ਮੈਂ ਜਾਣਦਾ ਨਹੀਂ ਤੁਹਾਨੂੰ ਕੌਣ ਬੋਲਦੇ ਹੋ ਠੀਕ ਆ ਪਰ ਵਧੀਆ ਗੱਲ ਆ ਅਤੇ ਹਰੇਕ ਬੰਦੇ ਦਾ ਪੜ੍ਹਾਉਣ ਦਾ ਇੱਕ ਤਰੀਕਾ ਹੁੰਦਾ ਸੋ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਇੰਟਰਨੈਟ ਬੇਕਾਰ ਹੋ ਰਿਹਾ ਤਾਂ ਮੈਂ ਰਿਕੁਐਸਟ ਕਰੂੰਗਾ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਬੰਦ ਕਰ ਦਿਓ ਠੀਕ ਆ ਅਤੇ ਬਾਕੀ ਜਿੰਨੇ ਭੈਣ ਭਰਾ ਹੈਗੇ ਹੈਗੇ ਬੈਠੇ ਹੈਗੇ ਪੜ੍ਹ ਰਹੇ ਹੈਗੇ ਬਹੁਤ ਵਧੀਆ ਗੱਲ ਆ ਠੀਕ ਆ ਪ੍ਰੀਤ ਧਾਮੀ ਕਹਿੰਦੇ ਵੀ ਅਨਲਾਈਕ ਕਰਨ ਵਾਲੇ ਤੋਂ ਪਤਾ ਲੱਗਦਾ ਵੀ ਕਿੰਨੇ ਡਿਸਲਾਈਕ ਕਰਦੇ ਆ ਜੈਲਸ ਕਰਦੇ ਆ ਵੈਰੀ ਗੁੱਡ ਲਵ ਯੂ ਜੀ ਤੁਸੀਂ ਸਾਰੇ ਪਿਆਰ ਕਰਦੇ ਹੋ ਅਤੇ ਮੈਂ ਤੁਹਾਨੂੰ ਇੰਨੀ ਕੁ ਗੱਲ ਦੱਸਣ ਲੱਗੇ ਹਾਂ ਜਦੋਂ ਪੜ੍ਹਦਾ ਹੁੰਦਾ ਸੀ ਨਾ ਕੋਈ ਫੋਲੋ ਨਹੀਂ ਕਰਦਾ ਹੁੰਦਾ ਸੀਗਾ ਸੱਚੀ ਇੰਨੀ ਕੁੱਟ ਪੈਂਦੀ ਹੁੰਦੀ ਸੀ ਔਰ ਜਿੱਦੇ ਆਇਲਸ ਟ੍ਰੇਨਰ ਬਣ ਗਿਆ ਨਾ ਮੈਨੂੰ ਪਤਾ ਕੀ ਕਹਿੰਦੇ ਕਹਿੰਦੇ ਸਾਨੂੰ ਪਤਾ ਸੀ ਤੇਰੀਆਂ ਅੱਖਾਂ 'ਚ ਚਮਕ ਹੈ ਤੂੰ ਕੁਛ ਬਣੇਗਾ ਮੈਂ ਕਿਹਾ ਜੇ ਤੁਹਾਨੂੰ ਉਦੋਂ ਪਤਾ ਲੱਗਦਾ ਸੀ ਵੀ ਮੇਰੀ ਅੱਖਾਂ 'ਚ ਚਮਕ ਹੈ ਫਿਰ ਮੈਨੂੰ ਮੁਰਗਾ ਸਵੇਰੇ ਆਨਸਰ ਕਿਉਂ ਬਣਾਉਂਦੇ ਸੀਗੇ ਕਹਿਣ ਦਾ ਮਤਲਬ ਕੀ ਹੈਗਾ ਕਿ ਜਦੋਂ ਤੁਸੀਂ ਇੱਕ ਪੀਕ 'ਤੇ ਹੁੰਦੇ ਹੋ ਨਾ ਜਾਂ ਤੁਹਾਨੂੰ ਬਹੁਤ ਲੋਕ ਪਿਆਰ ਕਰਦੇ ਹੈਗੇ ਉਦੋਂ ਲੋਕਾਂ ਦੇ ਜਿਹੜੇ ਵਿਊਜ਼ ਨੇ ਨਾ ਉਹ ਚੇਂਜ ਹੋ ਜਾਂਦੇ ਹੁੰਦੇ ਆ ਤਾਂ ਡੈਫੀਨੇਟਲੀ ਲੈਂਗੁਏਜ ਹੈ ਨਾ ਇਹਨੂੰ ਸਿੱਖਣ ਹੈਗਾ ਤਾਂ ਲੈਂਗੁਏਜ ਨੂੰ ਸਿੱਖਣ ਦੇ ਲਈ ਕੋਈ ਰੱਟਾ ਨਹੀਂ ਮਾਰਨਾ ਯੂ ਪੀਪਲ ਆਰ ਨੋਟ ਸਪੋਜ਼ ਕਿ ਸਵੇਰੇ ਡਿਕਸ਼ਨਰੀ ਲੈ ਕੇ ਬਹਿ ਜਾਓ ਅਤੇ ਸੋਚੋ ਕਿ ਪਤਾ ਨਹੀਂ ਅਸੀਂ ਕਿਸ ਤਰੀਕੇ ਨਾਲ ਇੰਗਲਿਸ਼ ਸਿੱਖਾਂਗੇ ਇੰਗਲਿਸ਼ ਸਿੱਖਣ ਦੇ ਲਈ ਆਹ ਪਾਣੀ ਨਹੀਂ ਹੋਣਾ ਚਾਹੀਦਾ ਇਹ ਵਾਟਰ ਹੈਗਾ ਬਸ ਗੱਲ ਖਤਮ ਇਹ ਵਾਲ ਨਹੀਂ ਇਹ ਹੇਅਰ ਨੇ ਸਵੇਰੇ ਨਹਾਉਣਾ ਨਹੀਂ ਬਾਥ ਲੈਣਾ ਚਾਹ ਨਹੀਂ ਪੀਣੀ ਟੀ ਪੀਣੀ ਆ
ਤੇ ਸਵੇਰੇ ਆਪਾਂ ਫਿਰ ਕਹਿੰਦਾ ਤੜਕੇ ਤੜਕੇ ਉੱਠ ਗਿਆ, ਦੈਟ ਇਜ਼ ਕਾਲਡ ਮੈਂ ਮਾਰਨਿੰਗ ਟਾਈਮ ਉੱਠਿਆ। ਤੇ ਡੈਫੀਨੇਟਲੀ ਬੱਚੇ ਜੇ ਸਿੱਖਣਾ ਹੈਗਾ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਮੈਂ ਕਿਵੇਂ ਪੜ੍ਹਾਉਣਾ। ਤੇ ਜੇ ਕਿਸੇ ਭੈਣ ਭਰਾ ਨੂੰ ਇਹ ਲੱਗ ਰਿਹਾ ਨਾ ਕਿ ਉਹਦੀ ਇੰਟਰਨੈਟ ਦੀ ਵੇਸਟੇਜ ਹੋ ਰਹੀ ਹੈ, ਤਾਂ ਮੈਂ ਬਹੁਤ ਖੁਸ਼ੀ ਨਾਲ ਕਹੂੰਗਾ ਕਿ ਉਹ ਚੈਨਲ ਨੂੰ ਅਨਸਬਸਕ੍ਰਾਈਬ ਵੀ ਕਰ ਦੇ। ਜਿਹੜਾ ਉਹ ਮੁੰਡਾ ਸੀਗਾ ਮੈਨੂੰ ਬੜਾ ਬੁਰੀ ਲੱਗੀ ਉਹ ਗੱਲ, ਠੀਕ ਆ ਮੈਂ ਕਹਿੰਦਾ ਨਹੀਂ ਹੁੰਦਾ ਕਦੇ, ਪਰ ਰਿਕੁਐਸਟ ਇਹ ਹੈ ਭਾਈ ਮੈਂ ਜੇ ਪੜ੍ਹਾਊਂਗਾ ਤਾਂ ਦਿਲੋਂ ਪੜ੍ਹਾਊਂਗਾ, ਇਹ ਤੋਂ ਬੰਦਾ ਕੁਛ ਨਹੀਂ ਹੈਗਾ। ਠੀਕ ਆ ਆਪਾਂ ਨੂੰ ਗੁੱਸਾ ਲੱਗਿਆ ਆਪਾਂ ਦੱਸ ਰਹੇ ਹਾਂ ਦਿਲੋਂ, ਠੀਕ ਆ। ਲਓ ਜੀ ਪੈਰਾਗ੍ਰਾਫ ਈ ਤੇ ਆਉਂਦੇ ਹਾਂ, ਕਹਿੰਦਾ ਸੋ ਇਨ ਐਡੀਸ਼ਨ ਆਰਟੀਕਲ ਹੋ ਰਿਹਾ, ਗੁੱਸਾ ਲੱਗਿਆ ਦਿਲੋਂ ਲੱਗਿਆ, ਔਰ ਨਾਲੇ ਸਿੱਖਦੇ ਆ ਨਾਲੇ ਕਮੈਂਟ ਕਰਦੇ ਆ, ਫਿਰ ਨਾ ਸਿੱਖੋ ਯਾਰ, ਜਿੱਥੇ ਪੜ੍ਹਨੇ ਪੜ੍ਹ ਦਿਓ ਫਿਰ ਕਿਆ ਹੋਏਗਾ। ਅਤੇ ਜਿਹੜੇ ਭਰਾ ਪੜ੍ਹ ਰਹੇ ਆ ਨਾ, ਜਿਹੜੀਆਂ ਭੈਣਾਂ ਪੜ੍ਹ ਰਹੇ, ਜਿਹੜੇ ਮੇਰੇ ਮਿੱਤਰ ਪੜ੍ਹ ਰਹੇ, ਉਹਨਾਂ ਨੂੰ ਪੜ੍ਹਨ ਦਿਓ ਗੱਲ ਖਤਮ। ਜਿਹੜੇ ਜਿਹਨਾਂ ਲਈ ਗੋਡ ਗਿਫਟ ਨਾ ਜਾਨ ਹਾਜ਼ਰ ਹੈ, ਚਾਹੇ 3 ਘੰਟੇ ਪੜ੍ਹਾ ਲਓ ਫਰੀ 'ਚ ਪੜ੍ਹਾ ਰਿਹਾ ਹੈਗਾ, ਔਰ ਜਿਹੜੇ ਇਹਦਾ ਇੰਟਰਨੈਟ ਫੁੱਕ ਰਿਹਾ ਉਹ ਟੈਨਸ਼ਨ ਛੱਡ ਦਿਓ ਬਾਈ ਜੀ, ਉਹ ਆਪਦਾ ਚੱਲ ਜਾਓ ਕੋਈ ਨਾ। ਸੋ ਇਨ ਐਡੀਸ਼ਨ ਟੂ ਦੀਜ ਪੋਟੈਂਸ਼ਨਲੀ ਕ੍ਰੀਏਟਿਵ ਪਲਾਨਸ, ਦੇਅਰ ਲਾਈਜ਼ ਅ ਸਰਟਨ ਡੀਹਿਊਮਨਾਈਜੇਸ਼ਨ। ਡੀਹਿਊਮਨਾਈਜੇਸ਼ਨ ਪਤਾ ਕੀ ਹੁੰਦੀ ਆ, ਜਦੋਂ ਇੱਕ ਹਿਊਮਨਾਈਜੇਸ਼ਨ ਨੇ ਇੱਕ ਬੰਦਿਆਂ ਦਾ ਆਪਸ 'ਚ ਮਿਲਣਾ, ਲੋਕਾਂ ਦਾ ਆਪਸ 'ਚ ਮਿਲਣਾ, ਦੈਟਸ ਕਾਲਡ ਅ ਹਿਊਮਨਾਈਜੇਸ਼ਨ। ਅਤੇ ਡੀਹਿਊਮਨਾਈਜੇਸ਼ਨ ਹੁੰਦਾ ਹੈਗਾ ਜਦੋਂ ਲੋਕ ਮਿਲਣਾ ਇੱਕ ਦੂਜੇ ਨੂੰ ਬੰਦ ਕਰ ਦਿੰਦੇ ਆ, ਦੈਟ ਇਜ਼ ਕਾਲਡ ਅ ਡੀਹਿਊਮਨਾਈਜੇਸ਼ਨ। ਠੀਕ ਆ, ਕਹਿੰਦਾ ਦਾ ਆਈਡੀਆ ਦੈਟ ਦ ਕੰਪੈਨੀਅਨ, ਸਨਨੀਅਮ ਲਿਖ ਲਓ ਕੰਪੈਨੀਅਨ ਫਰੈਂਡ ਦਾ, ਕੈਨ ਬੀ ਰੀਪਲੇਸਡ ਵਿਦ ਮਸ਼ੀਨਸ। ਸਾਰਿਆਂ ਨੂੰ ਪਤਾ ਯਾਰ ਅੱਜ ਦੇ ਟਾਈਮ 'ਚ ਜਿਹੜੇ ਦੋਸਤ ਨੇ ਉਹ ਰੀਪਲੇਸ ਹੋ ਗਏ ਮਸ਼ੀਨ ਦੇ ਵਿੱਚ। ਫੋਰ ਐਗਜ਼ਾਮਪਲ ਸਜੈਸਟ ਇਜ਼ ਅ ਮੈਕਨੀਕਲ ਐਜ਼ ਐਂਡ ਡੀਗ੍ਰੇਡਿਡ ਨੋਸ਼ਨ ਆਫ ਅ ਹਿਊਮਨ ਰਿਲੇਸ਼ਨਸ਼ਿਪ। ਬੰਦਿਆਂ ਦੀ ਜਿੰਨੀ ਵੀ ਰਿਲੇਸ਼ਨਸ਼ਿਪ ਹੈ ਉਹ ਸਾਰੀ ਮਸ਼ੀਨ ਨੇ ਲੈ ਲਈ। ਔਨ ਦਾ ਹੈਂਡ these developments express a human creativity or ability to invent, experiment and to extend our control over the world. On the other hand, the aim to create a robot like a human being, ek supna ki hai, ek aim ki hai jehda robot apne taiyar karna hai ga, spurred a dehumanized idea by the sense that human companionship can be substituted by machines, that human lost their humanity when they interact with the technology. Kende je banda jyada technology de touch ch rahuga ta ohde naal ki hoga, humanity khatam ho ju, lokan da lokan naal pyar khatam ho juga. Hun definitely tada answer hai jehda us screen de utte bahut acche tarike naal aona chahide. Haan ji, ਬਿਲਕੁਲ ਰੈਪ ਬੀਸਟ ਲਵ ਯੂ, ਐਂਸਰ ਦਿਓ ਮੈਨੂੰ ਆਪਣਾ। ਠੀਕ ਆ ਕੋਈ ਨਾ, ਇਹ ਵੀ ਕਰਦੇ ਐਕੂਰੇਟ ਐਂਸਰ, ਦੈਟ ਇਜ਼ ਕਾਲਡ ਆ ਫਿਫਥ, ਕਿਉਂਕਿ ਫਿਫਥ ਦੇ ਵਿੱਚ ਆਪਾਂ ਨੂੰ ਕੀ ਦੱਸਿਆ ਸੀਗਾ, ਇੱਕ ਕ੍ਰਿਟੀਸਿਜ਼ਮ ਦੱਸਿਆ ਸੀਗਾ, ਨੈਗੇਟਿਵ ਇਫੈਕਟ ਹਿਊਮਨ ਰੋਬੋਟ ਦੇ ਸੋਸਾਇਟੀ 'ਤੇ, ਸੋਸਾਇਟੀ 'ਤੇ ਨੈਗੇਟਿਵ ਇਫੈਕਟ ਪਤਾ ਕੀ ਨੇ, ਧਿਆਨ ਨਾਲ ਸੁਣ ਲਓ, ਕਿਉਂਕਿ ਜੇ ਨੈਗੇਟਿਵ ਇਫੈਕਟ ਬੰਦੇ ਬੰਦਿਆਂ ਨੂੰ ਨਹੀਂ ਮਿਲਦੇ, ਮਸ਼ੀਨਾਂ ਨਾਲ ਦੋਸਤੀਆਂ ਪੈ ਗਈਆਂ, ਤਾਂ ਡੈਫੀਨੇਟਲੀ ਸੋਸਾਇਟੀ 'ਤੇ ਇਹਦਾ ਬੁਰਾ ਪ੍ਰਭਾਵ ਪਊਗਾ। ਅਤੇ ਜਿਹੜਾ ਲਾਸਟ ਲੈਣਾ ਮੈਂ ਤੁਹਾਨੂੰ ਇਹਦੀ ਮੇਨ ਇੱਕ ਲਾਈਨ ਹੀ ਦੱਸਦਾ ਨਾ, ਪਤਾ ਹੀ ਲੱਗ ਜਾਓ ਤੁਹਾਨੂੰ। ਦੇਖੋ ਕਹਿੰਦਾ 1921 'ਚ ਪਲੇ ਕੀਤਾ ਵਿੱਚ ਟਰਮ ਰੋਬੋਟ ਵਾਜ ਫਸਟ ਕੁਆਇੰਡ, ਪਹਿਲੀ ਵਾਰ ਇਹ ਰੋਬੋਟ ਸੀਗਾ ਜਿਹੜਾ ਇਹ ਫਸਟ ਕੁਆਇੰਡ ਕੀਤਾ ਗਿਆ ਸੀ। ਅਤੇ ਆਪਣੇ ਕੋਲ ਇੱਕੋ ਬੱਚੇ ਹੈਗਾ ਲਾਸਟ 'ਤੇ, ਰੈਫਰੈਂਸ ਟੂ ਦਾ ਫਸਟ ਯੂਜ ਆਫ ਦਾ ਵਰਡ ਰੋਬੋਟ। ਗੱਲ ਖਤਮ, ਆਪਾਂ ਸਾਰੇ ਦੇ ਸਾਰੇ ਆਂਸਰ ਕਰ ਲਏ। ਅਤੇ ਇੱਕ ਵਾਰ ਓਵਰਆਲ ਦੱਸ ਦਿੰਦਾ ਮੈਂ ਤੁਹਾਨੂੰ ਸਾਰਿਆਂ ਨੂੰ, ਜਿਹੜਾ ਆਪਾਂ ਨੇ ਮੇਰੇ ਬੱਚੇ ਆਹ ਐਂਸਰ ਕਰਿਆ, ਪਹਿਲਾ ਐਂਸਰ ਕਰਿਆ, ਡਿਫਰੈਂਟ ਯੂਜ ਆਪਾਂ ਨੂੰ ਦੱਸਿਆ ਸੀਗਾ ਅਲੱਗ ਅਲੱਗ ਸੋਸਾਇਟੀ 'ਚ, ਪਲਥੋਰਾ ਆਫ ਯੂਜਿਸ ਆਪਾਂ ਤਾਂ ਕਰਕੇ ਐਂਸਰ ਕੱਢਿਆ ਸੀ। ਆਰਟਿਸਟਿਕ ਵਰਕ ਆਪਾਂ ਨੂੰ ਦੱਸਿਆ ਸੀ, ਲੁੱਕ ਫੋਰਵਰਡ ਬੈਕਵਰਡ, ਹੈ ਨਾ, ਉਹ ਕਰਕੇ ਆਏ ਸੀ ਆਪਾਂ। ਮਾਡਲਡ ਐਨ ਅਡਲਟ ਉਹਨਾਂ ਨੇ ਦੱਸਿਆ, ਇੱਕ ਰਿਸਰਚਰ ਦੀ ਬਾਡੀ ਵਰਗਾ ਬਣਾਇਆ ਸੀਗਾ। ਕੰਪੈਰੀਜ਼ਨ ਕਿਸਮਤ ਅਤੇ ਕੌਗੋਰਾਂ ਦਾ ਕੀਤਾ ਸੀਗਾ। ਨੈਗੇਟਿਵ ਇਹ ਤਾਂ ਆਪਾਂ ਹੁਣੇ ਪੜ੍ਹ ਕੇ ਆਏ ਹਾਂ ਕਿ ਯਾਰ ਕਿ ਸੋਸਾਇਟੀ 'ਤੇ ਕੀ ਹੈ, ਲੋਕਾਂ ਦੀ ਮਸ਼ੀਨਾਂ ਨਾਲ ਦੋਸਤੀ ਪੈ ਗਈ, ਅਤੇ ਲਾਸਟ ਜਿਹੜਾ ਰੋਬੋਟ ਵਰਡ ਹੈ, ਦੈਟਸ ਇਟ। ਮੈਂ ਉਮੀਦ ਕਰੂੰਗਾ ਕਿ ਤੁਹਾਨੂੰ ਪਤਾ ਲੱਗਿਆ ਹੋਊਗਾ ਕਿ ਮੈਚਿੰਗ ਜਿਹੜੀ ਆਪਾਂ ਉਹ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਸੋ ਦਿਸ ਇਜ਼ ਦਾ ਟਾਈਮ ਟੂ ਟੀਚ। ਬੱਚੇ ਸਾਰੇ ਮੋਡਿਊਲ ਕਰਾਊਂਗਾ, ਪਰ ਸਭ ਤੋਂ ਪਹਿਲਾਂ ਹੁਣ ਰੀਡਿੰਗ ਕਰਾਊਂਗਾ, ਕਿਉਂਕਿ ਬਹੁਤ ਬੱਚਿਆਂ ਨੂੰ ਡਾਊਟ ਰੀਡਿੰਗ 'ਚ ਹੁੰਦਾ ਹੈਗਾ। ਅਤੇ ਇੱਕ ਬੇਨਤੀ ਇਹ ਆ, ਇੱਕ ਮਿੰਟ, ਰੈਫਰੈਂਸ ਅੱਛਾ ਉੱਪਰ ਦਿੱਤਾ ਸੀ, ਉਹ ਤਾਂ ਪਹਿਲੀ ਵਾਰ ਲੈ ਕੇ ਆਏ ਸੀ ਨਾ। ਆਹ ਦੇਖੋ ਫਸਟ ਕੁਆਇੰਟ, ਪਹਿਲੀ ਵਾਰ ਯੂਜ਼ ਕਰਿਆ ਸੀਗਾ, ਉਹਨੂੰ ਫਸਟ ਕੁਆਇੰਟ ਕਹਿੰਦੇ, ਫਸਟ ਟਾਈਮ ਯੂਜ਼ ਕਰਨਾ ਕਿਸੇ ਚੀਜ਼ ਨੂੰ, ਠੀਕ ਆ। ਆਓ ਇੱਕ ਵਾਰ ਤੁਹਾਨੂੰ ਮੈਂ ਇੱਕ ਚੀਜ਼ ਹੋਰ ਵਧੀਆ ਦੱਸਦਾ, ਹੁਣ ਜਿਹੜੀ ਨੈਕਸਟ ਚੀਜ਼ ਪੜ੍ਹਾਊਂਗਾ, ਦੈਟ ਇਜ਼ ਕਾਲਡ ਅ ਫਿਲ ਇਨ ਦਾ ਬਲੈਂਕ, ਅਤੇ ਆਹ ਰਹੀਆਂ ਫਿਲ ਇਨ ਦਾ ਬਲੈਂਕ ਪੜ੍ਹਾਊਂਗਾ, ਠੀਕ ਹੈ। ਕੁਆਇਨ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਫਸਟ ਯੂਜ਼ ਜਦੋਂ ਕਿਸੇ ਚੀਜ਼ ਦਾ ਕਰਨਾ ਉਹਨੂੰ ਕੁਆਇੰਟ ਕਹਿੰਦੇ ਹੈਗੇ, ਠੀਕ ਆ। ਅਰਲੀ ਫਾਇਰ ਲਾਈਟਨਿੰਗ ਮੈਥਡ ਪੜ੍ਹਾ ਰਹੇ ਹਾਂ,
ਫਾਈਵ ਫਿਲ ਇਨ ਦਾ ਬਲੈਂਕ ਪੜ੍ਹਾ ਰਿਹਾ ਤੇ ਇੱਕ ਗੱਲ ਦੀ ਗੌਰ ਕਰ ਲਈਓ, ਜਦੋਂ ਐਗਜ਼ਾਮ ਦੇ ਵਿੱਚ ਇਹ ਵਾਲੀਆਂ ਫਿਲ ਇਨ ਦਾ ਬਲੈਂਕਸ ਆਉਂਦੀਆਂ ਨੇ ਨਾ, ਤਾਂ ਬਿਲੀਵ ਕਰੋ ਮੇਰੇ ਸ਼ਬਦਾਂ ਦੇ ਉੱਤੇ, ਬਹੁਤ ਬੱਚਿਆਂ ਦੀਆਂ ਮਿਸਟੇਕਸ ਜਾਂਦੀਆਂ ਨੇ ਕਿਉਂਕਿ ਉਹਨਾਂ ਨੂੰ ਇਹ 'ਚ ਪਤਾ ਨਹੀਂ, ਕਿਉਂਕਿ ਐਂਸਰ ਲੱਭ ਲੈਂਦੇ ਆ ਪਰ ਸਾਰੀ ਗੇਮ ਸਨਨੇਮ 'ਤੇ ਹੈ। ਜੇ ਮੰਨ ਕੇ ਚਲੋ ਫਾਈਵ ਤੁਹਾਨੂੰ ਫਿਲ ਇਨ ਦਾ ਬਲੈਂਕ ਇਹ ਆਪਸ਼ਨ ਚਾਹ ਰਹੀ ਹੁੰਦੀ ਨਾ ਲਿਸਟ ਆਫ ਵਰਡ ਦੇ ਵਿੱਚ, ਤਾਂ ਥ੍ਰੀ ਜਾਂ ਟੂ ਸਨਨੇਮ 'ਚ ਆਉਣਗੀਆਂ, ਬਾਕੀ ਇੱਕ ਜਾਂ ਦੋ ਤੁਹਾਨੂੰ ਸੇਮ ਦੀਆਂ ਸੇਮ ਮਿਲ ਜਾਣਗੀਆਂ। ਆਓ ਤੁਹਾਨੂੰ ਮੈਂ ਇਹ ਚੀਜ਼ ਕਰਾਉਣਾ, ਪਰ ਰਿਕੁਐਸਟ ਕਰਦਾ ਸਭ ਤੋਂ ਪਹਿਲਾਂ ਮੇਰੇ ਭੈਣ ਭਰਾਵਾਂ ਨੂੰ ਕਿ ਜੇ ਸ਼ੀਰ ਮੈਦਾਨ 'ਚ ਹੁੰਦਾ ਕੁੱਤੇ ਭੌਂਕਦੇ, ਟੈਂਸ਼ਨ ਨਹੀਂ ਲੈਣੀ, ਖਿੱਚ ਕੇ ਰੱਖੇ ਨਾ ਬੋਲ ਬਾਈ। ਦਮਨ ਧਾਲੀਵਾਲ, ਦਮਨ ਤੈਨੂੰ ਇੱਕ ਗੱਲ ਦੱਸਾਂ, ਮੈਂ ਪੰਜ ਬੱਚੇ ਕੱਢਣੇ ਸੀ ਆਪਣੇ ਬੈਸਟ 'ਚੋਂ, ਮੇਰਾ ਨੰਬਰ ਸਕਰੀਨ ਦੇ ਉੱਤੇ ਤੁਹਾਨੂੰ ਮਿਲ ਜੂ ਡਿਸਕ੍ਰਿਪਸ਼ਨ ਦੇ ਵਿੱਚ, ਮੈਨੂੰ ਵਟਸਐਪ 'ਤੇ ਦਮਨ ਧਾਲੀਵਾਲ ਲਿਖ ਕੇ ਟੈਕਸਟ ਕਰ ਦਿਓ, ਤੁਹਾਨੂੰ ਮੈਂ 1 month ਦਾ 5000 ਵਾਲਾ ਕੋਰਸ ਹੈ ਜਿਹੜਾ ਉਹ ਫ੍ਰੀ ਕਰ ਰਿਹਾ। ਆਈ ਲਵ ਯੂ, ਆਈ ਲਵ ਯੂਅਰ ਕਮੈਂਟ, ਠੀਕ ਆ। ਮੈਂ ਪੰਜ ਬੱਚੇ ਕੱਢਣੇ ਨੇ ਫ੍ਰੀ, ਚਾਰ ਨੇ, ਇੱਕ ਮਹੀਨੇ ਦਾ ਪੂਰਾ ਕੋਰਸ, ਇੱਕ ਮਹੀਨਾ ਲਗਾਤਾਰ ਪੜ੍ਹਾਊਂਗਾ ਉਹਨਾਂ ਨੂੰ ਪਰਸਨਲੀ, ਜਿਵੇਂ ਮੇਰੇ ਕੋਲ ਘੱਟੋ ਘੱਟ 300-400 ਬੱਚਾ ਔਨਲਾਈਨ ਪੜ੍ਹਦਾ ਹੈ, ਉਹਨਾਂ 'ਚ ਮੈਂ ਤੁਹਾਨੂੰ ਐਡ ਕਰੂੰਗਾ, ਠੀਕ ਹੈ। ਦਮਨ ਯੂ ਵਿਨ ਫਸਟ। ਆਓ ਜੀ, ਪਰ ਬੇਨਤੀ ਹੈ ਇੱਕ ਵਾਰ, ਜਿਹੜੇ ਜਿਹੜੇ ਬੱਚਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਦੇਖ ਚੈਨਲ ਦੇ ਕਿੰਨੇ ਇਸ ਟਾਈਮ ਆਪਣੇ ਕੋਲ। ਮੈਂ ਫਿਲਮ ਦਾ ਬਲੈਂਕ ਪੜ੍ਹਾਊਂਗਾ, ਸਨਨੇਮ ਟਾਈਪ, ਪੁੱਤਰ ਜੀ ਤੁਹਾਡੇ ਨਾਲ ਬਹੁਤ ਪਿਆਰ, ਰਿਕੁਐਸਟ ਹੈ ਜਿਹੜੇ ਬੱਚਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਕਿ ਪਹਿਲਾਂ ਉਹ ਸਬਸਕ੍ਰਾਈਬ ਚੈਨਲ ਨੂੰ ਕਰ ਲੈਣ। ਆਪਣੇ ਕੋਲ 1,17,460 ਨੇ, ਪੂਰਾ 500 ਕਰ ਦਿਓ, 40 ਸਬਸਕ੍ਰਾਈਬਰ ਤੁਹਾਡੇ ਪਿਆਰ ਨਾਲ। ਜਸਟ ਆਈ ਪਰਸਨਲੀ ਵਾਂਟ 40 ਸਬਸਕ੍ਰਾਈਬਰ ਬਾਈ ਯੋਰ ਸਾਈਡ, ਇਹ ਠੀਕ ਹੈ ਨਾ। ਲਓ ਜੀ, 117460 ਹੈ, 60 ਹੈ, ਪੂਰਾ 500 ਕਰ ਦਿਓ, 40 ਬੰਦੇ ਚਾਹੀਦੇ ਆ, 64 ਹੋ ਗਿਆ, 40 ਬੰਦੇ ਕਰ ਦਿਓ, ਨਾਲ ਦੀ ਨਾਲ ਖੜੇ ਕਰ ਦੂੰਗਾ ਅੱਗੇ ਫਿਲਮ ਦਾ ਬਲੈਂਕ ਚੈਪਟਰ ਨੂੰ, ਠੀਕ ਹੈ। ਵੈਰੀ ਗੁੱਡ, ਬਹੁਤ ਪਿਆਰ ਵਧ ਰਹੇ ਆ, 50 ਬੰਦੇ ਸਬਸਕ੍ਰਾਈਬ ਕਰ ਦਿਓ, ਜਿੰਨੇ ਲਾਈਵ ਬੈਠੇ ਹੋਗੇ ਮੇਰੇ ਭੈਣ ਭਰਾ ਮੇਰੇ ਦੋਸਤ, ਤੁਹਾਡਾ ਬੜਾ ਪਿਆਰ, ਤੁਹਾਡੀ ਬੜੀ ਰਿਸਪੈਕਟ। ਵੈਰੀ ਗੁੱਡ, ਖਿੱਚਦਾ 83 ਖਿੱਚ ਗਏ, ਬਸ 17 ਚਾਹੀਦੇ ਨੇ ਹੋਰ, ਤੇ ਨਾਲ ਦੀ ਨਾਲ ਫਿਲਮ ਦਾ ਬਲੈਂਕ ਦਾ ਚੈਪਟਰ ਤੁਹਾਡੇ ਸਾਹਮਣੇ ਰਮਨ ਲੈ ਕੇ ਆਊਗਾ। ਤੁਹਾਡੇ ਨਾਲ ਬੜਾ ਪਿਆਰ ਹੈ, ਤੁਹਾਡੀ ਬੜੀ ਰਿਸਪੈਕਟ ਹੈ, ਦਿਲੋਂ ਪੜ੍ਹਾਉਂਦਾ, ਅਤੇ ਜਿੰਨੇ ਦਿਨ ਲੋਕਡਾਊਨ ਰਹੂਗਾ ਹਰ ਰੋਜ਼ ਲਾਈਵ ਆਊਂਗਾ ਤੁਹਾਡੇ ਸਾਹਮਣੇ, ਅਤੇ ਹਰ ਰੋਜ਼ ਨਵੀਂ ਚੀਜ਼ ਪੜ੍ਹਾ ਕੇ ਜਾਊਂਗਾ। 83 ਨੇ, ਓ ਵੈਰੀ ਗੁੱਡ, 92 ਹੋ ਗਏ, 8 ਪੈਂਡਿੰਗ, ਨਾਲ ਦੀ ਨਾਲ ਫਿਲ ਇਨ ਦਾ ਬਲੈਂਕ ਵਿਦ ਸਨਨੇਮ, ਜਿਵੇਂ ਦੀ ਸਕਿੱਲ ਸਿਖਾ ਜੂੰਗਾ ਨਾ, ਅੱਜ ਤੱਕ ਨਹੀਂ ਸਿੱਖੀ ਹੋਊਗੀ ਅਤੇ ਪੇਪਰ ਦੇ ਵਿੱਚ ਆਊਗੀ ਨਾ, ਤਾਂ ਬਿਲੀਵ ਕਰੀਓ 9 to 9 ਪੈਂਡ। ਰਮਨ ਸ਼ਰਮਾ ਗੱਲ ਕਰਿਆ, ਡਨ, ਤੁਸੀਂ ਟਾਰਗੇਟ ਬਹੁਤ ਛੇਤੀ ਪੂਰਾ ਕਰਦੇ ਹੋ, ਲਵ ਯੂ ਦਿਲੋਂ, ਆ ਰਮਨ ਦਾ ਬਹੁਤ ਪਿਆਰ ਤੁਹਾਡੇ ਨਾਲ। ਨਵਮ, ਆ ਜਾਓ ਕਰੀਏ ਸਟਾਰਟ ਕਲਾਸ। ਲਓ ਜੀ, ਫਿਲਮ ਦਾ ਬਲੈਂਕ ਪੜ੍ਹਾਵਾਂਗੇ ਹੁਣ ਅਸੀਂ ਇਕੱਠੇ, ਆ ਜਾਓ ਫਸਟ। ਹੈਲੋ, ਗੁੱਡ ਈਵਨਿੰਗ ਕਲਾਸ, ਵੈਰੀ ਗੁੱਡ ਈਵਨਿੰਗ ਸਾਰਿਆਂ ਨੂੰ, ਬਹੁਤ ਪਿਆਰ ਅਤੇ ਤੁਹਾਡੇ ਨਾਲ ਇੰਨੀ ਰਿਸਪੈਕਟ ਹੈ, ਰਹੇ ਰੱਬ ਦਾ ਨਾਂ, ਤੁਹਾਡਾ ਦਿਲੋਂ ਪਿਆਰ, ਦਿਲੋਂ ਥੈਂਕ ਯੂ ਤੁਹਾਡਾ। ਆਓ ਹੁਣ ਸ਼ੁਰੂ ਕਰਦੇ, ਟਾਈਮ ਵੇਸਟ ਨਹੀਂ ਕਰਦੇ। ਇੱਕ ਗੱਲ ਹੋਰ ਦੱਸਾਂ, ਜਿੰਨਾ ਟਾਰਗੇਟ ਤੁਸੀਂ ਪਿੱਕ ਕਰਦੇ ਹੋ ਨਾ, ਮੇਰਾ ਦਿਲ ਕਰਦਾ ਯਾਰ ਸਾਰਾ ਦਿਨ ਲਾਈਵ ਬੈਠਾ ਨਾ ਤੁਹਾਡੇ ਅੱਗੇ। ਆ ਜਾਓ ਹੁਣ ਇੱਕ ਵਾਰ ਆਪਾਂ ਫਿਲ ਇਨ ਦਾ ਬਲੈਂਕਸ ਨੂੰ ਪੜ੍ਹੀਏ ਨਾ, ਬਹੁਤ ਫਾਸਟ ਤੇ ਬੜਾ ਕਲੀਅਰ ਤੇ ਲਾਓ। ਸਰ ਨੇ ਕਿਹਾ ਕਿ ਦੇਖੋ ਫਿਲ ਇਨ ਦੀ ਬਲੈਂਕਸ ਕਰਨਾ ਬਹੁਤ ਸੌਖਾ ਹੁੰਦਾ, ਪਰ ਜਦੋਂ ਵਿੱਚ ਆਪਸ਼ਨਸ ਆ ਜਾਂਦੀਆਂ ਨੇ, ਹੁੰਦੀਆਂ ਤਾਂ ਸਾਡੀ ਹੈਲਪ ਲਈ ਨੇ, ਪਰ ਐਕਚੁਅਲੀ ਉਹ ਸਾਨੂੰ ਕਨਫਿਊਜ਼ ਕਰ ਦਿੰਦੀਆਂ ਨੇ ਬਹੁਤ ਜ਼ਿਆਦਾ, ਠੀਕ ਹੈ। ਸੋ ਸਾਡੀ ਦੇਖੋ ਟ੍ਰਿਕ ਹਮੇਸ਼ਾ ਕੀ ਹੁੰਦੀ ਹੈ, ਇੱਕ ਲਿਸਟ ਆਫ ਅ ਹੈਡਿੰਗ ਅਤੇ ਇੱਕ ਮੈਚਿੰਗ ਨੂੰ ਛੱਡ ਕੇ ਅਸੀਂ ਬਾਕੀ ਸਭ ਨੂੰ ਕਹਿੰਦੇ ਹਾਂ ਕੀਵਰਡਸ ਨੂੰ ਪਿੱਕ ਕਰੋ ਅਤੇ ਆਪਣਾ ਆਨਸਰ ਫਾਈਂਡ ਆਊਟ ਕਰੋ, ਠੀਕ ਹੈ। ਸੋ ਆਪਾਂ ਇੱਥੇ ਫਿਰ ਜਿਹੜੀ ਕੀਵਰਡ ਵਾਲੀ ਗੇਮ ਆ ਉਹਨੂੰ ਸਟਾਰਟ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲੀ ਚੀਜ਼ ਕੀ ਆ, ਕੁਐਸਚਨ ਨੇ ਅਰਲੀ ਫਾਇਰ ਲਾਈਟਿੰਗ ਮੈਥਡ। ਸਭ ਤੋਂ ਪਹਿਲਾਂ ਸ਼ੁਰੂ ਦੇ ਵਿੱਚ ਅੱਗ ਨੂੰ ਕਿਵੇਂ ਲੱਭਿਆ ਗਿਆ, ਆਪਣੇ ਮਾਈਂਡ 'ਚ ਇਮੈਜੀਨੇਸ਼ਨ ਬਣਾ ਲਓ, ਅੱਗ ਨੂੰ ਕਿਵੇਂ ਲੱਭਿਆ ਗਿਆ, ਠੀਕ ਹੈ। ਫਸਟ ਕੁਐਸਚਨ ਕੀ ਹੈ, ਦੇ ਟ੍ਰਾਈਡ ਟੂ, ਫਿਰ ਫਿਲ ਇਨ ਦਾ ਬਲੈਂਕ ਹੈ, ਬਰਨਿੰਗ ਲੌਗਸ ਔਰ ਚਾਰਕੋਲ, ਹੈ ਨਾ। ਉਹਨਾਂ ਨੇ ਟ੍ਰਾਈ ਕੀਤਾ ਡੈਸ਼ ਬਰਨਿੰਗ ਲੌਗਸ ਐਂਡ ਚਾਰਕੋਲ। ਸਭ ਤੋਂ ਇੰਪੋਰਟੈਂਟ ਕੀ ਹੁੰਦਾ, ਆਪਣੇ ਕੀਵਰਡ ਨੂੰ ਪਿੱਕ ਕਰਨਾ। ਹਾਂ, ਤੇ ਇੱਕ ਗੱਲ ਯਾਦ ਰੱਖਿਓ, ਜੇ ਕੀਵਰਡ ਤੁਹਾਨੂੰ ਲੱਭਣਾ ਆ ਗਿਆ, ਕੀਵਰਡ ਦਾ ਮਤਲਬ ਪਤਾ ਕੀ ਹੈ, ਹੁਣ ਇਹ ਨਹੀਂ ਹੈ ਕਿ ਤੁਸੀਂ ਕਹਿੰਦੇ ਸਰ ਟਾਈਮ ਕਿਵੇਂ ਸੇਵ ਕਰੀਏ, ਟਾਈਮ ਸੇਵ ਕਰਨ ਦਾ ਮਤਲਬ ਹੈ ਸਾਰੀ ਰੀਡਿੰਗ ਨਹੀਂ ਪੜ੍ਹਨੀ, ਜਸਟ ਕੀਵਰਡ ਪੜ੍ਹਨਾ, ਤੇ ਕੀਵਰਡ ਜੇ ਸਮਝ ਆ ਗਿਆ ਤੁਹਾਨੂੰ ਸਮਝਾ ਕੇ ਦਿਖਾਉਣਾ ਕੀ ਹੈ। ਕੁਐਸਚਨ ਕੀ ਕਹਿੰਦੇ ਪੁੱਤਰ ਜੀ, ਦੇ ਟ੍ਰਾਈਡ ਟੂ ਡੈਸ਼ ਬਰਨਿੰਗ ਲੌਗਸ ਔਰ ਚਾਰਕੋਲ। ਆਪਣੇ ਕੋਲ ਦੋ ਕੀਵਰਡ ਨੇ, ਇੱਕ ਲੌਗਸ ਤੇ ਇੱਕ ਚਾਰਕੋਲ, ਜਿੱਥੇ ਲੌਗਸ ਤੇ ਚਾਰਕੋਲ ਮਿਲ ਗਿਆ ਲੋਕੇਸ਼ਨ ਉੱਥੇ ਹੈ। ਹਾਂਜੀ, ਕਿਉਂਕਿ ਦੇ ਟ੍ਰਾਈਡ ਟੂ ਲਿਖਿਆ, ਅਸੀਂ ਉਹਨੂੰ ਕਿਵੇਂ ਕੀਵਰਡ ਸਮਝ ਸਕਦੇ ਹਾਂ, ਕਿਉਂਕਿ ਸਾਨੂੰ
ਲੌਗਸ ਤੇ ਚਾਰਕੋਲ ਬਹੁਤ ਈਜ਼ੀਲੀ ਵਿਜ਼ੀਬਲ ਵੀ ਹੋਊਗਾ ਸੀ ਬਹੁਤ ਈਜ਼ੀਲੀ ਦੇਖ ਸਕਦੇ ਆ ਚਲੋ ਆਪਾਂ ਪਿੱਛੇ ਲੋਕੇਸ਼ਨ ਲਓ ਜੀ ਆਪਾਂ ਲੋਕੇਸ਼ਨ ਤੇ ਆਓ ਪੜਨਾ ਸ਼ੁਰੂ ਰਿਹਾ ਹੈ ਤੇ ਆਪਣੇ ਖੁਲੇ ਸਨਨੇਮ ਲੱਭਣੇ ਸਭ ਤੋਂ ਆਸਾਨ ਮੇਰੇ ਬੱਚੇ ਆ ਪਿਆ ਚਾਰਕੋਲ ਤੇ ਆ ਪਿਆ ਲੌਗਸ ਗੱਲ ਖਤਮ ਮਤਲਬ ਦਿਸ ਇਜ਼ ਦਾ ਬੈਸਟ ਵੇ ਕਿ ਤੁਸੀਂ ਕਿਵੇਂ ਸੈਕਿੰਡ ਦੇ ਵਿੱਚ ਆਨਸਰ ਕੱਢ ਕੇ ਆਓਗੇ ਤੇ ਆਪਾਂ ਉਰੋਂ ਸ਼ੁਰੂ ਕਰਦੇ ਠੀਕ ਹੈ ਅਰਲੀਐਸਟ ਪੀਪਲਸ ਉੱਥੇ ਆਪਾਂ ਨੂੰ ਦਿੱਤਾ ਹੋਇਆ ਸੀ ਦੇ ਉਰੇ ਦਿੱਤਾ ਹੋਇਆ ਅਰਲੀਐਸਟ ਪੀਪਲ probably shayad earliest people probably stored fire by keeping slow burning logs alight or by carrying charcoal in pots ਜਿਹੜੇ early people ਨੇ ਉਹ ਸ਼ਾਇਦ ਸਟੋਰ ਕਰਦੇ ਸੀਗੇ ਜਿਹੜੀ fire ਆ ਉਹਨੂੰ ਸਟੋਰ ਕਰਦੇ ਸੀ ਕਿਵੇਂ burning logs ਤੇ charcoal ਨੂੰ ਮਤਲਬ ਜਿਆਦਾ ਉਹਨੂੰ ਹੌਲੀ ਹੌਲੀ logs ਕੀ ਹੋ ਗਏ ਲੱਕੜੀ ਦੇ ਛੋਟੇ ਛੋਟੇ ਟੁਕੜੇ ਉਹਨਾਂ ਨੂੰ ਬਲਨ ਦਿੰਦੇ ਸੀ ਜਾਂ ਫਿਰ charcoal ਨੂੰ pot ਵਿੱਚ ਪਾ ਕੇ ਉਹਨੂੰ ਜਲਨ ਦਿੰਦੇ ਸੀ ਹਾਂ ਹੁਣ ਆਪਣੇ ਕੋਲੇ ਇੰਨੇ ਦੇ ਵਿੱਚ ਦੇਖੋ ਇੱਕ ਗੱਲ ਸੁਣੋ ਧਿਆਨ ਨਾਲ ਜੇ ਕੋਈ ਬੰਦਾ ਕਹਿੰਦਾ ਨਾ ਕਿ ਸਰ ਐਕੂਰੇਟ ਆਨਸਰ ਲੱਭਣਾ ਸਿਖਾ ਦਿਓ ਤਾਂ ਸਿੱਖ ਲਓ ਮੇਰੇ ਕੋਲੋਂ ਅਰਲੀਸਟ ਪੀਪਲ ਨੂੰ ਕਹਿਤਾ ਉਹਨੇ ਦੇ ਲੌਗਸ ਮਿਲ ਗਿਆ ਆ ਚਾਰਕੋਲ ਮਿਲ ਗਿਆ ਆ ਤਾਂ ਉਹ ਕੀ ਕਰਦੇ ਸੀ ਉਹ ਸਟੋਰ ਕਰਦੇ ਸੀਗੇ ਹਾਂਜੀ ਠੀਕ ਹੈ ਹੁਣ ਡੈਫੀਨਿਟਲੀ ਇਹ ਸਟੋਰ ਕਰਦੇ ਸੀ ਆਪਾਂ ਨੂੰ ਪੁੱਤਰ ਜੀ ਬਣਿਆ ਬਣਾਇਆ ਇਹ ਫਿਲਮ ਦਾ ਬਲੈਂਕ ਚ ਨਹੀਂ ਮਿਲਦਾ ਉਰੇ ਸਟੋਰ ਦਾ ਸਨਨੇਮ ਤਾਂ ਹੈ ਹੀ ਨਹੀਂ ਮਤਲਬ ਆਪਾਂ ਨੂੰ ਸਟੋਰ ਵਰਡ ਦਾ ਮਿਲ ਨਹੀਂ ਰਿਹਾ ਤਾਂ ਡੈਫੀਨਿਟਲੀ ਕੀ ਕਰੋ ਐਲੀਮੀਨੇਸ਼ਨ ਕਰੋ ਸਟੋਰ ਹੁਣ ਮੰਨ ਕੇ ਚਲੋ ਸਟੋਰ ਦਾ ਡਿਸਪਾਈਟ ਨਾਲ ਕੋਈ ਸੰਬੰਧ ਨਹੀਂ ਹੈਗਾ ਨਾ ਸਟੋਰ ਦਾ ਅਨਅਵੇਅਰ ਨਾਲ ਨੋ ਅਨਟਿਲ ਨਾਲ ਨੋ ਰੈਂਡਮ ਨਾਲ ਨੋ ਰੋਟੇਟਿੰਗ ਨੋ ਫ੍ਰਿਕਸ਼ਨ ਨੋ ਸਰਪ੍ਰਾਈਜ਼ ਨੋ ਚਾਂਸ ਨੋ ਮੇਕ ਨਾ ਇੱਕ ਬਚਿਆ ਪ੍ਰੀਜ਼ਰਵ ਪ੍ਰੀਜ਼ਰਵ ਇਜ਼ ਅ ਸਿਨੋਨਿਮ ਆਫ ਸਟੋਰਡ ਦੇਖੋ ਸਟੋਰ ਕੀ ਹੋ ਗਿਆ ਇਕੱਠਾ ਕਰਕੇ ਰੱਖਣਾ ਐਂਡ ਪ੍ਰੀਜ਼ਰਵ ਵੀ ਕੀ ਹੁੰਦਾ ਬਚਾ ਕੇ ਰੱਖਣਾ ਬਚਾ ਕੇ ਰੱਖਣਾ ਮਤਲਬ ਸਟੋਰ ਕਰਕੇ ਵੱਖਰਾ ਰੱਖਣਾ ਕਿਸੇ ਚੀਜ਼ ਨੂੰ ਤੁਸੀਂ ਇੱਕ ਸਿੰਪਲ ਜਿਹਾ ਰੂਲ ਹੈਗਾ ਆਪਾਂ ਨੂੰ ਉੱਥੇ ਜਦੋਂ ਲੋਕੇਸ਼ਨ ਤੇ ਜਾ ਕੇ ਆਨਸਰ ਲੱਭਣ ਲੱਗੇ ਦੇ ਟ੍ਰਾਈ ਟੂ ਦਾ ਮਿਲ ਗਿਆ ਅਰਲੀਐਸਟ ਪੀਪਲ ਮਿਲ ਗਿਆ ਉਹ ਸਟੋਰ ਕਰਕੇ ਰੱਖਦੇ ਸੀ ਹੁਣ ਸਟੋਰ ਕਰਕੇ ਤਾਂ ਸਿਨੋਨਿਮ ਹੈ ਉਰੇ ਆ ਮਿਲ ਗਿਆ ਸਟੋਰ ਕਰਕੇ ਪ੍ਰੀਜ਼ਰਵ ਤਾਂ ਡੈਫੀਨਿਟਲੀ ਦੇ ਟ੍ਰਾਈਡ ਟੂ ਪ੍ਰੀਜ਼ਰਵ ਬਰਨਿੰਗ ਲੌਗਸ ਔਰ ਚਾਰਕੋਲ ਹੁਣ ਡੈਫੀਨਿਟ ਉਰੇ ਕੋਈ ਫੁੱਲ ਸਟਾਪ ਨਹੀਂ ਹੈਗਾ ਤੇ ਆਪਣਾ ਜਿਹੜਾ ਅਗਲਾ ਆਨਸਰ ਹੋਊਗਾ ਉਹ ਵੀ ਇਹਦੇ ਨਾਲ ਹੀ ਹੋਊਗਾ ਡੈਸ਼ ਦੈਟ ਦੇ ਕੁਡ ਕ੍ਰੀਏਟ ਫਾਇਰ ਥੈਮਸੈਲਫ ਡੈਸ਼ ਦੈਟ ਉਹ ਕਿਸੇ ਦੇ ਕੁਡ ਕ੍ਰੀਏਟ ਫਾਇਰ ਥੈਮਸੈਲਫ ਮਤਲਬ ਕਿ ਉਹ ਆਪਣੇ ਆਪ ਫਾਇਰ ਬਣਾ ਸਕਣ ਹਨਾ ਉਹ ਕੀ ਕਰਦੇ ਸੀ ਕਿ ਉਹ ਆਪਣੇ ਆਪ ਫਾਇਰ ਨੂੰ ਬਣਾ ਸਕਣ ਲਓ ਜੀ ਦੇਖੋ ਜਿਹੜੀਆਂ ਨਾ ਬਹੁਤ ਜਿਹੜੀਆਂ ਸਮਰੀ ਵਾਲੀਆਂ ਫਿਲਮਸ ਹੁੰਦੀਆਂ ਨੇ ਉਹਦੇ ਚ ਨਾ ਕਾਫੀ ਕੁਝ ਲਿਖਿਆ ਹੁੰਦਾ ਆਪਾਂ ਲੰਬੀ ਛੋਟੀ ਟ੍ਰਾਂਸਲੇਸ਼ਨ ਕਰ ਸਕਦੇ ਆ ਇਹਦੇ ਚ ਨਾ ਟ੍ਰਾਂਸਲੇਸ਼ਨ ਬਹੁਤ ਘੱਟ ਹੁੰਦੀ ਆ ਨਾ ਕੱਢ ਲਓ ਹਾਂਜੀ ਜੇ ਉਹਨਾਂ ਨੇ ਕਿਹਾ ਫਾਇਰ ਥੈਮਸੈਲਫ ਇੱਥੇ ਵੀ ਕਿਹਾ ਹੋਇਆ ਫਲੇਮ ਫਾਰ ਥੈਮਸੈਲਫਸ ਆਰੇ ਫਾਇਰ ਥੈਮਸੈਲਫ ਉਰੇ ਦਿੱਤਾ ਹੋਇਆ ਫਲੇਮ ਫਾਰ ਥੈਮਸੈਲਫ ਹੁਣ ਜੇ ਕੋਈ ਬੱਚਾ ਆਇਲਸ ਕਰਦਾ ਨਾ ਉਹਨੂੰ ਇਹ ਪਤਾ ਹੋਵੇ ਕਿ ਜਿਹੜਾ ਫਲੇਮ ਹੈ ਉਹ ਫਾਇਰ ਦਾ ਹੀ ਸਿਨੋਨਿਮ ਹੈਗਾ ਠੀਕ ਹੈ ਹੁਣ ਆਪਾਂ ਦੇਖੋ ਕੀ ਕਹਿੰਦੇ ਹੈਗੇ ਕਹਿੰਦਾ ਅਨੇਬਲ ਅਨੇਬਲ ਟੂ ਮੇਕ ਫਲੇਮਸ ਫਾਰ ਥੈਮਸੈਲਫਸ ਉਹ ਅਨੇਬਲ ਸੀਗੇ ਆਪਦੇ ਵਾਸਤੇ ਫਲੇਮ ਬਣਾਉਣ ਲਈ ਤਾਂ ਹੀ ਉਹ ਸਟੋਰ ਕਰਕੇ ਕਿਉਂ ਰੱਖਦੇ ਸੀ ਕਿਉਂਕਿ ਉਹ ਅਨੇਬਲ ਸੀ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਹਾਂ ਆਪਾਂ ਇਹਨੂੰ ਆਪਣੇ ਆਪ ਦੁਬਾਰਾ ਵੀ ਚਲਾ ਸਕਦੇ ਹਾਂ ਹੁਣ ਡੈਫੀਨਿਟਲੀ ਆ ਉਹਰੇ ਆਪਣੇ ਕੋਲੇ ਕੀ ਹੈਗਾ ਕੁਐਸਚਨ ਦੇ ਵਿੱਚ ਫਲੇਮ ਫਾਰ ਅਨਏਬਲ ਉਹ ਅਨਏਬਲ ਸੀਗੇ ਮਤਲਬ ਕੀ ਹੈ ਅਨਏਬਲ ਉਹਨਾਂ ਤੋਂ ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਫਾਇਰ ਨੂੰ ਕਿਵੇਂ ਬਣਾਇਆ ਜਾਂਦਾ ਹੈ ਅਨਏਬਲ ਟੂ ਮੇਕ ਫਲੇਮ ਫਾਰ ਥੈਮਸੈਲਫ ਆ ਜੋ ਸਿਨੋਨਿਮ ਚ ਮਿਲੂਗਾ ਆਨਸਰ ਐਵੇਂ ਤਾਂ ਮਿਲਦਾ ਨਹੀਂ ਤੇ ਇੱਕ ਬੋਲੀ ਉਹਨਾਂ ਦਾ ਹੁਣ ਇੱਕ ਅਨਏਬਲ ਹੈ ਅਨਏਬਲ ਦਾ ਸਿਨੋਨਿਮ ਚਾਹੀਦਾ ਆ ਆਨਸਰ ਹੋ ਗਿਆ ਕਮੈਂਟ ਸੈਕਸ਼ਨ ਓਕੇ ਹੈ ਤੁਹਾਨੂੰ ਕੀ ਲੱਗਦਾ ਵੀ ਅਨਏਬਲ ਦਾ ਇੱਥੇ ਕੀ ਆਨਸਰ ਹੋ ਸਕਦਾ ਹੈਗਾ ਅਨਏਬਲ ਲੈ ਵੀ ਮੁੰਡੇ ਕਮੈਂਟ ਦਿਖਾ ਮੈਨੂੰ ਅਨਏਬਲ ਦਾ ਕੀ ਹੋ ਸਕਦਾ ਹੈ ਅਨਏਬਲ ਦਾ ਸਿਨੋਨਿਮ ਚਾਹੀਦਾ ਮੈਨੂੰ ਹੁਣ ਸਕਰੀਨ ਸ਼ੋ ਹੋ ਰਹੀ ਹੈ ਨਾ ਨਹੀਂ ਸਕਰੀਨ ਸ਼ੋ ਹੋ ਰਹੀ ਹੈ ਨਾ ਤਾਂ ਅੱਛਾ ਅਨਏਬਲ ਦਾ ਜਿੰਨੇ ਬੱਚਿਆਂ ਨੇ ਲਾਇਆ ਅਨਅਵੇਅਰ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਇੱਕ ਮਿੰਟ ਮੈਂ ਇਹ ਇੱਕ ਬੰਦਾ ਚੱਕਣਾ ਵਿੱਚੋਂ ਇਹ ਰੁਕ ਜਾ ਜਿੱਥੇ ਰੁਕ ਗਿਆ ਇਹ ਰੁਕ ਜਾ ਰੁਕ ਲਈ ਹਾਂ ਇੱਕ ਬੱਚਾ ਕੋਈ ਮੈਨੂੰ ਨਾਮ ਨਹੀਂ ਪਤਾ ਕੀ ਹੈ ਗਗਨਦੀਪ ਸਿੰਘ ਮੁੰਡੇ ਨੇ ਪੱਗ ਬੰਨੀ ਹੋਈ ਆ ਮੇਰਾ ਨੰਬਰ ਨੋਟ ਕਰ ਲਈ 9988 ਇੱਧਰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਠੀਕ ਆ ਆਹ ਨੀਚੇ ਸਕਰੀਨ 'ਤੇ ਚੱਲ ਰਹੇਗਾ
गगनदीप यू आर द सेकंड चाइल्ड जिन्हों मैं पढ़ाऊंगा अपना 1 मंथ का कोर्स बिल्कुल फ्री। एक पहला मुंडा सी धारीवाल सी कोई दमन धारीवाल तुसी पहले बच्चे सीगे ते डेफिनेटली दूजा बच्चा गुरदीप सिंह बहुत प्यार टर्बन ब्लैक टर्बन हां ब्लैक टर्बन गुरदीप सिंह ताडे बन्नी हुई है एक्यूरेट आंसर ताडा हैगा तुसी दूजे फ्री बच्चे हो मेरे लिए 1 मंथ दे कोर्स दे विच ठीक है। आओ आपा क्वेश्चन नंबर अगला देखदे हां ते बहुत मजा आ रहा तुहानू पढ़ाउण दा ते डेफिनेटली एक्यूरेट देखो ओ ते अनएबल सी ते आरे अनअवेयर है बच्चे अनअवेयर हुंदा है कि किसी चीज बारे अवेयर पता ही ना होना ता अनएबल होना खैर मैं काम कर ही नहीं सकता पता ही नहीं मैं क्या करा उन्होंने यही सी ओ अवेयर नहीं हैगे सी कि हां उन ताइयो स्टोर करके रख दे सी उन्होंने इसी जी एक बारी बुझ के दोबारा किवें चलावांगे है ना ओ अनअवेयर सी कि असि इनु दोबारा भी क्रिएट कर सके इट इज सस्पेक्टेड ते कल हो सुनियो फिफ्थ क्वेश्चन ते भी एक स्टूडेंट और कटूंगा इट इज सस्पेक्टेड दैट द फर्स्ट मैन मेड फ्लेम्स वर प्रोड्यूस्ड बाय डैश ਕਹਿੰਦੇ ਇਹ ਸਸਪੈਕਟ ਕੀਤਾ ਗਿਆ ਕਿ ਜਿਹੜੀ ਫਸਟ ਮੈਨ ਮੇਡ ਫਲੇਮ ਸੀ ਵਰ ਪ੍ਰੋਡਿਊਸਡ ਬਾਈ ਡੈਸ਼ ਕਿਰ ਕਾਦੇ ਨਾਲ ਉਹ ਪ੍ਰੋਡਿਊਸ ਹੋਈ ਸੀ ਆਪਾਂ ਨੇ ਦੇਖਣਾ ਕਿ ਫਸਟ ਮੈਨ ਮੇਡ ਜਾਂ ਫਿਰ ਫਸਟ ਜਿਹੜੀ ਫਲੇਮ ਆ ਉਹਦੀ ਗੱਲ ਕਿੱਥੇ ਹੋ ਰਹੀ ਆ ਹੁਣ ਤੁਸੀਂ ਇੱਕ ਚੀਜ਼ ਦੇਖੋ ਫਸਟ ਫਲੇਮ ਠੀਕ ਆ ਫਸਟ ਲਾਈਨ ਤੋਂ ਹਾਊ ਐਂਡ ਵੇਅਰ ਕਹਿੰਦਾ ਹਾਊ ਐਂਡ ਵੇਅਰ ਮੈਨ ਲਰਨਡ ਹਾਊ ਟੂ ਪ੍ਰੋਡਿਊਸ ਅ ਫਲੇਮ ਸਮਝ ਗਏ ਨਾ ਸੋ ਕਹਿੰਦੇ ਕਿ ਬੰਦਾ ਕਿਵੇਂ ਤੇ ਕਿੱਥੇ ਸਿੱਖਿਆ ਕਿ ਅੱਗ ਨੂੰ ਕਿਵੇਂ ਬਣਾਉਣਾ ਐਟ ਵਿਲ ਇਜ਼ ਅਨਨੋਨ ਇਹ ਗੱਲ ਹੱਲੇ ਵੀ ਅਨਨੋਨ ਆ ਉਹਨਾਂ ਨੇ ਆਪਾਂ ਨੂੰ ਫਸਟ ਮੈਨਮੇਡ ਫਲੇਮ ਦੀ ਗੱਲ ਕਰਦੇ ਸੀ ਆਪਾਂ ਨੂੰ ਉਹਦੀ ਪ੍ਰੋਡਕਸ਼ਨ ਦੀ ਗੱਲ ਆ ਗਈ ਕਹਿੰਦਾ ਇਟ ਵਾਸ ਪ੍ਰੋਬੇਬਲੀ ਅ ਸੈਕੰਡਰੀ ਇਨਵੈਂਸ਼ਨ ਐਕਸੀਡੈਂਟਲੀ ਮੇਡ ਡਿਊਰਿੰਗ ਅ ਟੂਲ ਮੇਕਿੰਗ ਆਪਰੇਸ਼ਨ ਵਿਦ ਵੁੱਡ ਔਰ ਸਟੋਨ ਕਹਿੰਦੇ ਕਿ ਸ਼ਾਇਦ ਇਹ ਇੱਕ ਸੈਕੰਡਰੀ ਇਨਵੈਂਸ਼ਨ ਸੀ ਜਿਹੜੀ ਐਕਸੀਡੈਂਟਲੀ ਹੋ ਗਈ ਸੀਗੀ ਔਰ ਕਦੋਂ ਹੋਈ ਸੀ ਜਦੋਂ ਕਿ ਵੁੱਡ ਤੇ ਸਟੋਨ ਦੇ ਨਾਲ ਕੋਈ ਕੰਮ ਕੀਤਾ ਜਾ ਰਿਹਾ ਸੀ ਹਾਂ ਮਤਲਬ ਐਕਸੀਡੈਂਟਲੀ ਕਿਸੇ ਕੰਮ ਦਾ ਹੋਣਾ ਜਿਹੜੀ ਅੱਗ ਹੈ ਉਹ ਫਸਟ ਮੈਨ ਮੇਡ ਜਿਹੜੀ ਫਾਇਰ ਹੈ ਉਹ ਪਤਾ ਨਹੀਂ ਸੀਗਾ ਵੀ ਕਿਵੇਂ ਬਣੀ ਹੈ ਕਦੋਂ ਬਣੀ ਹੈ ਉਹ ਤਾਂ ਐਕਸੀਡੈਂਟਲੀ ਹੋ ਗਈ ਹੁਣ ਡੈਫੀਨੇਟਲੀ ਕਿਉਂਕਿ ਇੱਕੋ ਲਖਤ ਪਤਾ ਹੀ ਨਹੀਂ ਕਿਵੇਂ ਹੋ ਗਈ ਤਾਂ ਆਪਣੇ ਕੋਲੇ ਦੋ ਆਨਸਰ ਅਨਅਵੇਅਰ ਵੀ ਗਿਆ ਪ੍ਰਿਜ਼ਰਵ ਵੀ ਗਿਆ ਹੁਣ ਬਾਏ ਬਾਏ ਤੋਂ ਅੱਗੇ ਆਨਸਰ ਕਿਹੜਾ ਹੋਊਗਾ ਦਿਓ ਮੈਨੂੰ ਚੈਟ ਦੇ ਵਿੱਚ ਬਾਏ ਤੋਂ ਬਾਅਦ ਕਿਹੜਾ ਆਨਸਰ ਹੈ ਆਮ ਵੇਟਿੰਗ ਬਾਏ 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 ਦੇਖ ਲਓ ਐਂਡ ਪਲੀਜ਼ ਐਲੀਮੀਨੇਸ਼ਨ ਜ਼ਰੂਰ ਕਰਿਆ ਕਰੋ ਉਹ ਫੈਕਟ ਵੀ ਬੈਠਣਾ ਚਾਹੀਦਾ ਤੁਹਾਡੇ ਹਾਂ ਐਲੀਮੀਨੇਸ਼ਨ ਕਰਕੇ ਹੁਣ ਬਾਏ ਰੋਟੇਟਿੰਗ ਬਾਏ ਫਿਕਸ਼ਨ ਬਾਏ ਸਰਪ੍ਰਾਈਜ਼ ਬਾਏ ਚਾਂਸ ਬਾਏ ਰੈਂਡਮ ਬਾਏ ਅੰਟਿਲ ਬਾਏ ਮੇਕ ਜਿਹੜਾ ਲੱਗਦਾ ਆਨਸਰ ਦਿਓ ਬਾਏ ਥੋੜੀ ਜੀ ਕਮੀ ਰਹੇਗੀ ਡਾਰਲਿੰਗ ਜੀ ਥੋੜੀ ਜੀ ਕਮੀ ਰਹੇਗੀ ਸਾਰਿਆਂ ਨੂੰ ਐਕੂਰੇਟ ਆਨਸਰ ਫ੍ਰਿਕਸ਼ਨ ਨਹੀਂ ਹੈਗਾ ਤੁਸੀਂ ਇਹ ਸੋਚੋ ਫ੍ਰਿਕਸ਼ਨ ਦੀ ਗੱਲ ਕਿੱਥੇ ਜਦੋਂ ਜੇ ਫ੍ਰਿਕਸ਼ਨ ਜਾਂ ਰਬਿੰਗ ਹੋਇਆ ਹੋਵੇ ਫ੍ਰਿਕਸ਼ਨ ਦੱਸਣਾ ਨਹੀਂ ਹੁੰਦਾ ਨਾ ਰਬ ਕਰਨਾ ਰਗੜਨਾ ਸੋ ਉਹ ਵੀ ਨਹੀਂ ਹੈਗਾ ਤਾਂ ਕਿਵੇਂ ਕਹਿ ਸਕਦੇ ਆਪਦੇ ਕੋਲੋਂ ਨਾ ਕ੍ਰੀਏਟ ਕਰੋ ਹਿਤੇਸ਼ ਲਵ ਯੂ ਗੇਮਿੰਗ ਬੁਆਏ ਐਕੂਰੇਟ ਆਨਸਰ ਹੈ ਬਾਏ ਚਾਂਸ ਆਪਾਂ ਨੂੰ ਉਧਰ ਕੀ ਦਿੱਤਾ ਸੀਗਾ ਕਿ ਜਿਹੜੀ ਧਿਆਨ ਸੁਣ ਲਓ ਜਿਹੜੀ ਅੱਗ ਹੈ ਨਾ ਅੱਗ ਦੀ ਜਿਹੜੀ ਖੋਜ ਹੈ ਮੈਨ ਮੇਡ ਹੈ ਉਹ ਐਕਸੀਡੈਂਟਲੀ ਹੋ ਗਈ ਕਿਸੇ ਨੂੰ ਪਤਾ ਨਹੀਂ ਸੀ ਵੀ ਹੋਊਗੀ ਕਿ ਨਾ ਹੋਊਗੀ ਮਤਲਬ ਐਕਸੀਡੈਂਟ ਹੈ ਬਾਈ ਚਾਂਸ ਹੋ ਜਾਣਾ ਕਿਸੇ ਕੰਮ ਦਾ ਤੇ ਸਨਨਿਅਮ ਚ ਆ ਉਹਰੇ ਬਾਈ ਤਾਂ ਹੈਗਾ ਸੀ ਐਕੂਰੇਟ ਚਾਂਸ ਹੋ ਗਿਆ ਲੱਗਿਆ ਤੇ ਐਵੇਂ ਇਹ ਸਨਨਿਅਮ ਟਾਈਪ ਹੁੰਦੀਆਂ ਨੇ ਕਿਉਂਕਿ ਬੋਬ ਜੇ ਪਤਾ ਕੀ ਕਈ ਵਾਰ ਨਾ ਆਪਾਂ ਚਾਂਸ ਨਹੀਂ ਦੇਖਦੇ ਜੇ ਬਾਈ ਨਾਲ ਚਾਂਸ ਜੋੜ ਕੇ ਲਾਉਂਗੇ ਨਾ ਤਾਂ ਬਾਈ ਚਾਂਸ ਹੋ ਗਿਆ ਐਕਸੀਡੈਂਟਲੀ ਹੋ ਗਿਆ ਪਤਾ ਹੀ ਨਹੀਂ ਲੱਗਿਆ ਕਿਵੇਂ ਹੋ ਗਿਆ ਦਿਸ ਇਜ਼ ਦ ਵੇ ਕਿ ਥਰਡ ਆਨਸਰ ਇੱਥੇ ਹੋਇਆ ਐਂਡ ਬਾਈ ਚਾਂਸ ਇੱਕ ਇੰਗਲਿਸ਼ ਦਾ ਵਰਡ ਆ ਔਰ ਜਿਹਨੂੰ ਕਿਸੇ ਨੂੰ ਕੁਝ ਵੀ ਇੰਗਲਿਸ਼ ਦਾ ਨਹੀਂ ਆਉਂਦਾ ਉਹ ਵੀ ਇਹ ਮਤਲਬ ਯੂਜ਼ ਕਰਦਾ ਹੈ ਕਿ ਬਾਈ ਚਾਂਸ ਇਹ ਹੋ ਗਿਆ ਅਸੀਂ ਪੰਜਾਬੀ 'ਚ ਵੀ ਇਹਨੂੰ ਬਹੁਤ ਯੂਜ਼ ਕਰਦੇ ਆ ਚਾਂਸ ਦੇ ਨਾਲ ਬਾਈ ਆਉਂਦਾ ਲਓ ਜੀ ਆਪਾਂ ਲੱਭਦੇ ਹੁਣ ਅਗਲਾ ਆ ਜਾਓ ਨੈਕਸਟ ਕਿਹੜਾ ਦ ਵੈਰੀ ਫਸਟ ਫਾਇਰ ਲਾਈਟਿੰਗ ਸਭ ਤੋਂ ਪਹਿਲੀ ਫਾਇਰ ਫਸਟ ਲਾਈਟਿੰਗ ਮੈਥਡਸ ਇਨਵੋਲਵਡ ਦ ਕ੍ਰੀਏਸ਼ਨ ਆਫ ਹਾਂਜੀ ਜਿਹੜੀ ਫਸਟ ਫਾਇਰ ਲਾਈਟਿੰਗ ਮੈਥਡ ਸੀ ਉਹ ਕਿਹੜੀ ਚੀਜ਼ ਦੇ ਵਿੱਚ ਉਹਦੇ ਵਿੱਚ ਜਿਹੜੀ ਕ੍ਰੀਏਸ਼ਨ ਦੇ ਵਿੱਚ ਕਿਹੜੀ ਚੀਜ਼ ਇਨਵੋਲਵ ਸੀ ਉਹ ਨੂੰ ਬਣਨ ਨੂੰ ਕਿਹੜੀ ਚੀਜ਼ ਦੇ ਵਿੱਚ ਇਨਵੋਲਵਮੈਂਟ ਦੀ ਜ਼ਰੂਰਤ ਸੀ ਮਤਲਬ ਫਸਟ ਆਪਾਂ ਨੂੰ ਚਾਹੀਦਾਗਾ ਧਿਆਨ ਨਾਲ ਦੇਖੋ ਫਸਟ ਫਾਇਰ ਲਾਈਟਿੰਗ ਮੈਥਡ ਠੀਕ ਹੈ ਫਾਇਰ ਲਾਈਟਿੰਗ ਮੈਥਡ ਦੇਖੋ ਕਿੱਥੇ ਆ ਸਨਨਿਅਮ ਚ ਦੇਖੋ ਆਪਾਂ ਆ ਦੇਖੋ ਲਿਖਿਆ ਹੋਇਆ ਅਰਲੀਐਸਟ ਮੈਥਡ ਆਫ ਮੇਕਿੰਗ ਫਾਇਰ ਦੇਖੋ ਫਰਸਟ ਫਾਇਰ ਲਾਈਟਿੰਗ ਮੈਥਡ ਅਰਲੀਅਰ ਅਰਲੀਐਸਟ ਮੈਥਡ ਆਫ ਮੇਕਿੰਗ ਫਾਇਰ ਦੋਨੋਂ ਸੇਮ ਗੱਲਾਂ ਹੋ
ਸਰਨਾਮ ਚ ਦੇਖੋ ਸੇਮ ਉਧਰ ਆਪਾਂ ਨੂੰ ਦਿੱਤਾ ਹੋਇਆ ਹੈਗਾ ਧਿਆਨ ਨਾਲ ਦੇਖੋ ਆਪਾਂ ਨੂੰ ਕੀ ਕਹਿੰਦੇ ਹੈਗੇ ਬੱਚੇ ਫਸਟ ਫਾਇਰ ਲਾਈਟਿੰਗ ਮੈਥਡ ਇਹ ਫਸਟ ਕੀ ਹੋ ਗਿਆ ਅਰਲੀਐਸਟ ਮੈਥਡ ਆਫ ਮੇਕਿੰਗ ਫਾਇਰ ਆ ਜੋ ਕੀ ਕਹਿੰਦਾ ਵਾਸ ਥਰੂ ਫ੍ਰਿਕਸ਼ਨ ਜਿਹੜੀ ਫਸਟ ਮੈਥਡ ਸੀਗਾ ਮੇਕਿੰਗ ਫਾਇਰ ਦਾ ਉਹ ਕਾਦੇ ਥਰੂ ਹੋਇਆ ਸੀ ਫ੍ਰਿਕਸ਼ਨ ਦੇ ਨਾਲ ਫ੍ਰਿਕਸ਼ਨ ਕੀ ਹੋ ਗਿਆ ਰਗੜਨਾ ਤੇ ਡੈਫੀਨਿਟਲੀ ਫ੍ਰਿਕਸ਼ਨ ਦਾ ਆਪਾਂ ਨੂੰ ਸ਼ਰਿਆਮ ਮਿਲ ਗਿਆ ਐਕੂਰੇਟ ਆਨਸਰ ਆ ਗਿਆ ਕ੍ਰੀਏਸ਼ਨ ਆਫ ਫ੍ਰਿਕਸ਼ਨ ਜਦੋਂ ਆਪਾਂ ਸੁਣਦੇ ਨਾ ਵੀ ਯਾਰ ਰਗੜ ਕੇ ਅੱਗੋਂ ਨਿਕਲੀ ਸੀਗੀ ਉਹ ਚੀਜ਼ ਲਾਸਟ ਕੁਐਸਚਨ ਹੈ ਤੇ ਇਹ ਕੁਐਸਚਨ ਤੇ ਇੱਕ ਐਡਮਿਸ਼ਨ ਹੈ ਤੇ ਕਨਸੈਂਟਰੇਟ ਆਪਣਾ ਗੱਡ ਦੋ ਆ ਜਾਓ ਕਹਿੰਦਾ ਬਾਏ ਫੋਰ ਐਗਜ਼ਾਮਪਲ rapidly dash a wooden stick in a round hole for example de rahe ho rapidly dash hoyi wooden stick round hole cha sada keyword ki a wooden stick in a round hole ha wooden stick de round hole di gal jithe mil gi ta rapidly apnu pata lagdu kehdi cheez hai yes apa round hole dekho kithe round hole di gal ho rahi a wooden stick round hole chahida apan nu aa lo dekho us tarika dekho labban da aa pe wooden ਉਤੇ ਸਟਿੱਕ ਔਰ ਡ੍ਰਿਲ ਰਾਉਂਡ ਹੋਲ ਲੋਕੇਸ਼ਨ ਤੇ ਸੌਖਾ ਤਰੀਕਾ ਸਿਖਾਤਾ ਤੁਹਾਨੂੰ ਪੇਪਰ 'ਚ ਜਦੋਂ ਬੈਠੋਗੇ ਨਾ ਤਾਂ ਸਭ ਤੋਂ ਵਧੀਆ ਤਰੀਕੇ ਨਾਲ ਤੁਹਾਨੂੰ ਪੇਪਰ ਕਲੀਅਰ ਹੋ ਜਾਊਗਾ ਇਹ ਪ੍ਰੋਮਿਸ ਹੈ ਸਾਡਾ ਠੀਕ ਹੈ ਆਓ ਇਹਨੂੰ ਉਰੋਂ ਪੜ੍ਹੀਏ ਯੂਰੋਪੀਅਨ ਪੀਜ਼ੈਂਟ ਦੇ ਇੱਕ ਬੜੀ ਨੌਲੇਜ ਵਾਲੀ ਗੱਲ ਦੱਸਾਂ ਆਹ ਵਰਡ ਹੈ ਪੀਜ਼ੈਂਟ ਰਿਕੁਐਸਟ ਹੈ ਜ਼ਿੰਦਗੀ 'ਚ ਬੜੀ ਵਧੀਆ ਗੱਲ ਸਮਝਾਉਣਾ ਐਗਰੀਕਲਚਰਿਸਟ ਜਿੰਨਾਂ ਕੋਲ ਹੁੰਦੇ ਨੇ 40-50 ਕਿੱਲੇ ਉਹ ਐਗਰੀਕਲਚਰਿਸਟ ਨੇ ਠੀਕ ਹੈ ਫਾਰਮਰ ਜਿਹਦੇ ਕੋਲ 5 to 10 ਕਿੱਲੇ ਹੁੰਦੇ ਨੇ ਉਹ ਫਾਰਮਰ ਹੈ ਜਿਹੜਾ ਪੀਜ਼ੈਂਟ ਹੁੰਦੇ ਨੇ ਨਾ ਇਹਨਾਂ ਕੋਲ ਆਪਣੀ ਜ਼ਮੀਨ ਨਹੀਂ ਹੁੰਦੀ ਇਹ ਠੇਕੇ ਤੇ ਲੈ ਕੇ ਵਾਉਂਦੇ ਨੇ ਉਹ ਪੀਜ਼ੈਂਟ ਹੁੰਦੇ ਨੇ ਆਹ ਨੌਲੇਜ ਸਿੱਖ ਲਓ ਠੀਕ ਹੈ ਕਹਿੰਦਾ ਯੂਰੋਪੀਅਨ ਪੀਜ਼ੈਂਟਸ ਵੁੱਡ ਇਨਸਰਟ ਅ ਵੁਡਨ ਡ੍ਰਿਲ ਇਨ ਅ ਰਾਊਂਡ ਹੋਲ ਐਂਡ ਰੋਟੇਟ ਇਟ ਬ੍ਰਿਸਕਲੀ ਤੇ ਰੋਟੇਟ ਕਰਦੇ ਸੀ ਘੁਮਾਉਂਦੇ ਸੀਗੇ ਬ੍ਰਿਸਕਲੀ ਹੁੰਦਾ ਹੈ ਹੌਲੀ ਹੌਲੀ ਹਾਂਜੀ ਬਿਟਵੀਨ ਦੇ ਪਾਮਸ ਹਥੇਲੀਆਂ ਦੇ ਵਿੱਚ ਆ ਪਾਮਸ ਹੁੰਦੇ ਨੇ ਹਥੇਲੀਆਂ ਤੁਸੀਂ ਇੰਨੀ ਵੋਕੈਬਲਰੀ ਗੈਟ ਕਰ ਰਹੇ ਹੋ ਤੁਹਾਨੂੰ ਆਪ ਨੂੰ ਫੀਲ ਹੋਗਾ ਵੀ ਹਾਂ ਸਰ ਇਹਨੂੰ ਸਿਖਾਉਣਾ ਕਹਿੰਦੇ ਨੇ ਜਿਹੜੇ ਯੂਰੋਪੀਅਨ ਪੀਜ਼ੈਂਟ ਨੇ ਉਹ ਇਨਸਰਟ ਕਰਦੇ ਸੀ ਵੁਡਨ ਡ੍ਰਿਲ ਦੇ ਵਿੱਚ ਰਾਊਂਡ ਹੋਲ ਉਹਨੂੰ ਘੁਮਾਉਂਦੇ ਸੀ ਰੋਟੇਟ ਕਰਦੇ ਸੀ ਹੁਣ ਰੋਟੇਟ ਘੁਮਾਉਣਾ ਲੋਕੀ ਸਨਨਿਅਮ ਚਾਹੀਦਾ ਤੇ ਇੱਕ ਬੰਦਾ ਚੱਕਣੇਗਾ ਰੋਟੇਟ ਪਰ ਇਹ ਤਾਂ ਯਾਰ ਸ਼ਰੇਆਮੇ ਪਏਗਾ ਇਹ ਤਾਂ ਐ ਵੀ ਮਿਲ ਜੂਗਾ ਹਾਂਜੀ ਉਧਰ ਰੋਟੇਟ ਸੀਗਾ ਇਧਰ ਰੋਟੇਟਿੰਗ ਇਧਰ ਰੋਟੇਟਿੰਗ ਲਿਖਿਆ ਹੋਇਆ ਤੁਸੀਂ ਬੰਨ ਕੇ ਬੈਠੇ ਰਹੋ ਲੋਕਡਾਊਨ ਲੱਗਿਆ ਨਾ ਲੱਗਿਆ ਤੁਹਾਨੂੰ ਇਹ ਫੀਲ ਨਹੀਂ ਹੋਣ ਦਿੰਦਾ ਕਿ ਸਰ ਪੜ੍ਹਾਈ ਨਹੀਂ ਹੋ ਰਹੀ ਘਰੇ ਬੈਠਿਆਂ ਨੂੰ ਤੇ ਇੱਕ ਗੱਲ ਹੋਰ ਸੁਣ ਲਓ ਜਿਹੜਾ ਜਵਾਕ ਮੇਰੇ ਕੋਲ ਪੜ੍ਹਿਆ ਅਕੈਡਮੀ 'ਚ ਮੇਰਾ ਰੈਕਡ ਚੈੱਕ ਕਰ ਲਿਓ ਮੇਰਾ ਸ਼ਹਿਰ ਪਾਤੜਾਂ ਡਿਸਟ੍ਰਿਕਟ ਪਟਿਆਲਾ ਪੰਜਾਬ ਜਿੰਨੇ ਬੱਚੇ ਪੜ੍ਹੇ ਆ ਸਾਰੇ ਬਾਹਰ ਬੈਠੇ ਹੈਗੇ ਅਤੇ ਅੱਜ ਵੀ ਮੈਨੂੰ ਇੰਨੀਆਂ ਉੱਥੋਂ ਸਨੈਪਚੈਟਸ ਭੇਜਦੇ ਆ ਵੀਡੀਓਸ ਭੇਜਦੇ ਆ ਅਤੇ ਇੰਨਾ ਖੁਸ਼ੀ ਹੁੰਦੀ ਆ ਵੀ ਯਾਰ ਅਤੇ ਇੱਕ ਗੱਲ ਹੋਰ ਦੱਸਾਂ ਜਿਹੜਾ ਬੰਦਾ ਆਪਣੇ ਉਸਤਾਦ ਦਾ ਹੈ ਨਾ ਮੈਂ ਇਹ ਨਹੀਂ ਕਹਿੰਦਾ ਕਿ ਯਾਰ ਧੱਕੇ ਨਾਲ ਕਦੇ ਕਿਸੇ ਤੋਂ ਰਿਸਪੈਕਟ ਨਹੀਂ ਲਈ ਜਾਂਦੀ ਪਰ ਜੀ ਤੋਂ ਵੀ ਸਿੱਖੋ ਉਹਦੀ ਰਿਸਪੈਕਟ ਕਰੋ ਗੱਲ ਖਤਮ ਤੁਹਾਡੇ ਕਮੈਂਟਸ ਨੇ ਨਾ ਸਾਡੀ ਜਾਨ ਹੁੰਦੇ ਨੇ ਅਤੇ ਇਹਨਾਂ ਨੂੰ ਪੜ੍ਹ ਕੇ ਸਾਨੂੰ ਐਨਰਜੀ ਮਿਲੇ ਤੁਸੀਂ ਇਹ ਦੇਖੋ ਪਿਛਲੇ 1 ਘੰਟੇ ਤੋਂ ਲਗਾਤਾਰ ਬੋਲ ਰਿਹਾ ਮੈਂ ਅਤੇ ਫਿਰ ਵੀ ਇੱਕ ਵਾਰ ਵੀ ਨਹੀਂ ਫੀਲ ਆਉਣ ਦਿੱਤਾ ਵੀ ਆ ਏ ਸੀ ਨਹੀਂ ਚੱਲ ਰਿਹਾ ਜਿਵੇਂ ਗਰਮੀ ਨਾਲ ਭੇਜਿਆ ਪਿਆ ਬਟ ਫਿਰ ਵੀ ਆਮ ਗੋਇੰਗ ਟੂ ਟੀਚ ਯੂ ਪੀਪਲ ਬਿਕਾਜ਼ ਆਈ ਲਵ ਯੂ ਆਈ ਰਿਸਪੈਕਟ ਯੂ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਚਲੋ ਆ ਜਾਓ ਸ਼ੁਰੂ ਕਰਦੇ ਹਾਂ ਇੱਕ ਸਬਸਕ੍ਰਾਈਬਰ ਦਾ ਟਾਈਪ ਦੇਵਾਂ ਟਾਰਗੇਟ ਲਓ ਜੀ ਥਰਡ ਟਾਈਪ ਇੱਕ ਵਾਰ ਪਹਿਲਾਂ ਸੁਣ ਲਓ ਕਿਹੜੀ ਆ ਜੇ ਵਧੀਆ ਲੱਗੀ ਫਿਰ ਤੁਹਾਨੂੰ ਟਾਰਗੇਟ ਦੇਊਂਗਾ ਨਹੀਂ ਦਿੰਦਾ ਨਹੀਂ ਠੀਕ ਆ ਟਾਈਪ ਹੈ ਟਾਈਪ ਹੈ ਟਾਈਪ ਹੈ ਟਾਈਪ ਹੈ ਟਾਈਪ ਹੈ ਟਾਈਪ ਹੈ ਟਰੂ ਫਾਲਸ ਇੰਨੇ ਆ ਇੰਨੀ ਇੰਟਰਸਟਿੰਗ ਟਾਈਪ ਹੈ ਨਾ ਤੁਸੀਂ ਫੀਲ ਕਰੋਗੇ ਆਹ ਪਏ ਨੇ ਟਰੂ ਫਾਲਸ ਤੇ ਜਿਸ ਤਰੀਕੇ ਨਾਲ ਪੜ੍ਹਾ ਦੂੰਗਾ ਨਾ ਜੇ ਪੇਪਰ 'ਚ ਇੱਕ ਵੀ ਮਿਸਟੇਕ ਕਰਕੇ ਆਏ ਰਮਨ ਰਿਸਪੋਂਸੀਬਲ ਹੈ ਪਰ ਉਸ ਤੋਂ ਪਹਿਲਾਂ ਇੱਕ ਆਪਣਾ ਲਵ ਯੂ ਵਾਲਾ ਟਾਰਗੇਟ ਤੇ ਟਾਰਗੇਟ ਕੀ ਹੈ ਇਸ ਟਾਈਮ ਕਿੰਨੇ ਆਪਣੇ 76 ਚਲੋ ਜੀ 1,17,000,626 ਨੇ ਪੂਰੇ 1,07,00 ਕਰ ਦੋ ਪਿਛਲੇ ਵਾਰ 70 ਬੰਦੇ ਸਬਸਕ੍ਰਾਈਬ ਕੱਲਾ 70 ਜਦੋਂ 70 ਬੰਦਿਆਂ ਨੇ ਸਬਸਕ੍ਰਾਈਬ ਕਰਤਾ ਇਮੀਡੀਏਟਲੀ ਰਮਨ ਤੁਹਾਨੂੰ ਪੜਾਊਗਾ ਟ੍ਰੂ ਫਾਲਸ ਤੇ ਐਵੇਂ ਦੀ ਟ੍ਰਿਕ ਪੜਾਊਗਾ ਤੁਹਾਨੂੰ ਫੀਲ ਕਰਾ ਦੂਗਾ ਕਿ ਸਾਰੇ ਇਹਨੂੰ ਪੜਾਉਣਾ ਕਹਿੰਦੇ ਆ ਇੰਨੇ ਮੈਂ ਪੀਵਾਂ ਪਾਣੀ ਤੇ ਮੈਂ ਵਾਪਸ ਆ ਕੇ ਦੇਖਦਾ ਕੀ ਬਦਲੀਏ ਕਹਾਣੀ ਹੈ ਨਾ ਆ ਜਾਓ
700 ਦਾ ਟਾਰਗੇਟ ਹੈ ਮੁੰਡਿਓ ਚੁੱਪ ਰਹੋ ਚੱਲੋ ਇਹ ਤਾਂ ਵਾਧੇ ਨਹੀਂ ਘਟਦੇ ਜਾ ਰਹੇ ਹੋ ਤੁਸੀਂ ਤਿੰਨ ਘਟ ਗਏ ਵੈਰੀ ਗੁੱਡ ਖਿੱਚ ਦਿਓ 656 57 58 60 40 ਰਹਿੰਦੇ ਆ 40 40 ਕਰ ਦਿਓ ਟਰੂ ਫਾਲਸ ਨਾਲ ਦੀ ਨਾਲ ਪੜਾਉਂਗਾ ਪੁੱਤਰ ਤੁਹਾਡਾ ਇੰਨਾ ਪਿਆਰ ਹੈ ਵੈਰੀ ਗੁੱਡ 70 30 ਰਹਿ ਗਏ ਯੋ ਮੈਨ ਲਵ ਯੂ ਐਵਰੀਵਨ ਵੈਰੀ ਗੁੱਡ 25 ਰਹਿ ਗਏ ਕੱਲੇ ਟਾਰਗੇਟ ਯੂ ਪੀਪਲ ਆਰ ਗੋਨਾ ਅਚੀਵ ਐਂਡ ਆ ਲਵ ਦਿਸ ਤੁਹਾਨੂੰ ਪੜਾਉਣ ਦਾ ਇਹੀ ਕਰੇਜ਼ ਹੈ ਮੈਨੂੰ ਕਿ ਯੂ ਪੀਪਲ ਫਾਲੋ ਦਿਸ 83 17 ਲੈਫਟ ਕੱਲੇ 17 17 17 ਚਾਹੀਦੇ ਆ 17 17 ਸਬਸਕ੍ਰਾਈਬਰ ਨਾਲ ਦੀ ਨਾਲ ਰਮਨ ਦੀ ਕਲਾਸ ਸਿਰਫ 16 15 14 ਮਾਈ ਗੁੱਡਨੈਸ 13 ਓ ਮਾਈ ਗੁੱਡਨੈਸ ਇੱਕ ਘਟ ਗਿਆ ਦੋ ਵੈਰੀ ਗੁੱਡ ਓਨਲੀ 14 ਸਬਸਕ੍ਰਾਈਬਰ ਆਈ ਵਾਂਟ ਤੇ ਇਮੀਡੀਏਟਲੀ ਆਈ ਐਮ ਗੋਇੰ ਟੂ ਟੀਚ ਯੂ ਦ ਨਿਊ ਮੈਥਡ ਗਾਇਜ਼ ਆਫ ਦ ਟਰੂ ਫਾਲਸ ਲਵ ਯੂ ਮੈਂ ਆਪਣਾ ਮੋਬਾਈਲ ਨੰਬਰ ਮੇਰਾ ਨੀਚੇ ਸਕਰੀਨ ਤੇ ਮੈਂ ਤੁਹਾਨੂੰ ਸ਼ੋਅ ਕਰ ਦੂੰਗਾ ਜਸਟ ਵੇਟ ਮੈਨੂੰ ਚਾਹੀਦੇ ਆ ਇਕੱਲੇ 14 ਬੱਚੇ ਚੈਨਲ ਸਬਸਕ੍ਰਾਈਬ ਕਰ ਦਿਓ 13 ਵੈਰੀ ਗੁੱਡ 9 ਰਹਿ ਗਏ ਓ ਮਾਈ ਗੁੱਡਨੈਸ 6 ਬਹੁਤ ਪਿਆਰ ਤੁਹਾਡੇ ਨਾਲ ਤੇ ਮੈਂ ਟਰੂ ਫਾਲਸ ਨੂੰ ਪੜ੍ਹਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜਿੰਨੇ ਆਪਣੇ ਮੈਨੂੰ ਮੇਰੀ ਕਲਾਸ ਨੂੰ ਲਾ ਰਹੇ ਆ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਸਪੋਰਟ ਕਰੋ ਜਿਹੜੇ ਦਿੱਲੀ ਬੈਠੇ ਆ ਮੈਂ ਕਹਿੰਦਾ ਮੀਂਹ ਪੈਂਦਾ ਬਾਰਿਸ਼ ਪੈਂਦੀ ਆ ਕਿੰਨਾ ਕੁਛ ਹੋ ਰਿਹਾ ਹੈਗਾ ਹੈ ਨਾ ਆਪਣੇ ਹੱਕਾਂ ਲਈ ਬੈਠੇ ਆ ਤਾਂ ਮੈਂ ਰਿਕੁਐਸਟ ਕਰਦਾ ਮੇਰੇ ਸਾਰੇ ਭੈਣ ਭਰਾਓ ਤੁਹਾਡਾ ਇੰਨਾ ਪਿਆਰ ਹੈਗਾ ਤਾਂ ਹਮੇਸ਼ਾ ਟਰਾਈ ਕਰਿਆ ਕਰੋ ਉਹਨਾਂ ਨੂੰ ਸਪੋਰਟ ਕਰਨ ਦੀ ਜ਼ਿਆਦਾ ਨਹੀਂ ਤਾਂ ਮੈਂ 15 ਦਿਨਾਂ 'ਚ 2 ਵਾਰ ਗੇੜਾ ਮਾਰ ਕੇ ਉਹਨਾਂ 'ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਤਾਂ ਰਿਕੁਐਸਟ ਹੈ ਤੁਹਾਡੇ ਨਾਲ ਦਿਲੋਂ ਪਿਆਰ ਠੀਕ ਆ ਹਾਂਜੀ ਠੀਕ ਹੈ ਜਸਪ੍ਰੀਤ ਕੋਈ ਨਾ ਪੁੱਤ ਗਰਲ ਵੀ ਸਿਲੈਕਟ ਕਰਦੇ ਤੁਸੀਂ ਸਾਰੇ ਮੇਰੇ ਛੋਟੇ ਭੈਣ ਭਰਾ ਹੋਗੇ ਪਲਵਿੰਦਰ ਕੌਰ ਲਵ ਯੂ ਡੀਅਰ ਲਵ ਯੂ ਆ ਜਾਓ ਜੀ ਹੁਣ ਪੜਾਉਂਦੇ ਹਾਂ ਟਾਈਪ ਮਜ਼ਾ ਇਹ ਹੈ ਜਦੋਂ ਮੈਂ ਪੜਾਉਣਾ ਮੈਂ ਆਪਣਾ ਟਾਰਗੇਟ ਕਲੀਅਰ ਕਰਦਾ ਫਿਰ ਤੁਹਾਡੇ ਵੇਲੇ ਤੁਹਾਡਾ ਟਾਰਗੇਟ ਲਓ ਜੀ ਆਓ ਹੁਣ ਕਲਾਸ ਦਿੰਦੇ ਹਾਂ ਆ ਜਾਓ ਟਰੂ ਫਾਲਸ ਜਿਸ ਲੈਵਲ ਦੇ ਪੜਾ ਦੂੰਗਾ ਅੱਜ ਤੱਕ ਜ਼ਿੰਦਗੀ 'ਚ ਕਦੇ ਪੜੇ ਨਹੀਂ ਹੋਣਗੇ ਤੇ ਜਿਵੇਂ ਪੜਾ ਦੂੰਗਾ ਪੇਪਰ 'ਚ ਕਰੇ ਹੋ 9 'ਚੋਂ 9 ਬੈਂਡ ਲੈ ਕੇ ਆਉਂਗੇ ਇਹ ਪ੍ਰੋਮਿਸ ਰਿਹਾ ਰਮਨ ਸ਼ਰਮੇ ਦਾ ਬਸ ਡੇਲੀ ਕਲਾਸ ਅਟੈਂਡ ਕਰਨੀ ਸ਼ੁਰੂ ਕਰ ਦਿਓ ਫਿਰ ਟ੍ਰਿਕ ਸਿਖਾਊਂਗਾ ਵੀ ਪੜਾਉਣਾ ਕਿਹਨੂੰ ਕਹਿੰਦੇ ਆ ਲਓ ਜੀ ਫਸਟ ਕੁਐਸਚਨ ਹੈ ਤੇ ਇੱਕ ਵਾਰ ਜੇ ਕੋਈ ਬੱਚੇ ਨੂੰ ਥੋੜ੍ਹਾ ਡਾਊਟ ਇੱਕ ਵਾਰ ਕਲੀਅਰ ਕਰਦਾ ਸਟੇਟਮੈਂਟ ਸੇਮ ਮਿਲ ਗਈ ਟਰੂ ਹੈ ਉਲਟ ਮਿਲ ਗਈ ਫਾਲਸ ਹੈ ਜੇ ਸਟੇਟਮੈਂਟ ਗੌਰ ਨਾਲ ਸੁਣੋ ਮੇਰੀ ਗੱਲ ਹਾਫ ਹਾਫ ਸਟੇਟਮੈਂਟ ਮਿਲ ਗਈ ਤਾਂ ਨੋਟ ਗਿਵਨ ਹੈ ਜਾਂ ਬਿਲਕੁਲ ਜ਼ੀਰੋ ਸਟੇਟਮੈਂਟ ਮਿਲ ਗਈ ਤਾਂ ਵੀ ਨੋਟ ਗਿਵਨ ਹੈ ਕਿਉਂਕਿ ਮੇਰੇ ਬਹੁਤ ਬੱਚੇ ਮੇਰੇ ਬਹੁਤ ਭੈਣ ਭਰਾ ਐਵੇਂ ਦੇ ਨੇ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਕਿ ਸਰ ਸਟੇਟਮੈਂਟ ਤਾਂ ਮਿਲ ਗਈ ਸੀ ਫਿਰ ਵੀ ਨੋਟ ਗਿਵਨ ਆ ਗਿਆ ਤਾਂ ਨੋਟ ਗਿਵਨ ਕਿਉਂ ਆਉਂਦਾ ਕਿਉਂਕਿ ਉਹ ਹਾਫ ਸਟੇਟਮੈਂਟ ਹੁੰਦੀ ਹੈ ਲਓ ਜੀ ਪੜਾਉਣਾ ਸ਼ੁਰੂ ਕਰਦਾ ਜ਼ੀਰੋ ਸਟੇਟਮੈਂਟ ਵਾਲੇ ਕੁਐਸਚਨਸ ਨਾ ਬਹੁਤ ਰੇਅਰ ਹੁੰਦੇ ਆ ਜ਼ਿਆਦਾਤਰ ਕੀ ਹੁੰਦਾ ਕੁਝ ਵਰਡਸ ਮਿਲਦੇ ਅਸੀਂ ਉਹਨੂੰ ਸੋਚ ਲੈਂਦੇ ਆ ਵੀ ਟਰੂ ਹੋਊਗਾ ਜਾਂ ਫਾਲਸ ਹੋਊਗਾ ਨੋਟ ਗਿਵਨ ਵੱਲ ਸਾਡਾ ਧਿਆਨ ਨਹੀਂ ਜਾਂਦਾ ਪਰ ਆਪਾਂ ਇੱਥੇ ਤੁਹਾਨੂੰ ਕਰਕੇ ਦਿਖਾਵਾਂਗੇ ਲਓ ਜੀ ਮਿੱਤਰ ਪਿਆਰਿਓ ਕਰੰਟ ਵੀ ਆ ਗਿਆ ਤੇ ਰਮਨ 'ਚ ਐਨਰਜੀ ਵੀ ਆ ਜਾਊ ਕਿਉਂਕਿ ਹੁਣ ਏਸੀ ਲੱਗ ਗਿਆ ਬਹੁਤ ਗਰਮੀ ਹੋ ਰਹੀ ਆ ਲਓ ਜੀ ਸ਼ੁਰੂ ਕਰਦਾ ਕਲਾਸ ਤੇ ਇੱਕ ਗੱਲ ਸੁਣ ਲਓ ਨਾਲ ਨਾਲ ਤੁਹਾਡੀ ਪਾਰਟਿਸਪੇਸ਼ਨ ਬਹੁਤ ਜ਼ਰੂਰੀ ਹੈ ਠੀਕ ਹੈ ਮੈਂ ਪੜਾਉਂਗਾ ਪ੍ਰੋਪਰਲੀ ਐਨਸਰ ਤੁਸੀਂ ਲਾਓਗੇ ਕਹਿੰਦਾ ਸ਼ਿਰੇਸ਼ ਹਾਂਜੀ ਵੈਰੀ ਗੁੱਡ ਜੀ ਬਹੁਤ ਵਧੀਆ ਲਵ ਯੂ ਸਾਰਿਆਂ ਨੂੰ ਇੱਕ ਬੰਦਾ ਸ਼ਿਰੇਸ਼ ਦਾ ਟ੍ਰਿਪ ਹੈ ਟੂ ਦਾ ਸਾਊਥ ਪੋਲ ਇਜ਼ ਵੈਲ ਨੋਨ ਟੂ ਅਦਰ ਐਕਸਪਲੋਰਰਸ ਕਹਿੰਦਾ ਜਿਹੜਾ ਸ਼ਿਰੇਜ਼ ਹੈ ਉਹਦਾ ਟ੍ਰਿਪ ਸੀਗਾ ਸਾਊਥ ਪੋਲ ਦਾ ਟ੍ਰਿਪ ਸੀ ਵੈਲ ਨੋਨ ਹੁੰਦਾ ਪੂਰਾ ਫੇਮਸ ਉਹਦਾ ਟ੍ਰਿਪ ਪੂਰਾ ਫੇਮਸ ਸੀਗਾ ਦੂਜੇ ਐਕਸਪਲੋਰਰ ਦੇ ਵਿੱਚ ਤਾਂ ਡੈਫੀਨੇਟਲੀ ਆਪਣਾ ਹੁਣ ਜਿਹੜਾ ਕੀਵਰਡ ਹੈ ਹੁਣ ਧਿਆਨ ਨਾਲ ਸੁਣੋ ਜੇ ਆਪਾਂ ਕਹਾਂਗੇ ਸਰ ਸ਼ਿਰੇਜ਼ ਸ਼ਿਰੇਜ਼ ਤਾਂ ਬੱਚੇ ਆ ਉਰੇ ਵੀ ਹੈ ਸ਼ਿਰੇਜ਼ ਤਾਂ ਉਰੇ ਵੀ ਹੈ ਸ਼ਿਰੇਜ਼ ਇਜ਼ ਨੋਟ ਅ ਕੀਵਰਡ ਕੀਵਰਡ ਕੀ ਹੈ ਸਾਊਥ ਪੋਲ ਐਮ ਰਾਈਟ ਨਾਓ ਹਾਂਜੀ ਸਾਊਥ ਪੋਲ ਹੋ ਗਿਆ ਜਾਂ ਫਿਰ ਅਦਰ ਐਕਸਪਲੋਰਰਸ ਦੀ ਗੱਲ ਦੇਖ ਲਓ ਠੀਕ ਹੈ ਹੁਣ ਆਪਣਾ ਪਹਿਲਾ ਕੁਐਸਚਨ ਇਹ ਆ ਵੀ ਜਿਹੜਾ ਸ਼ਿਰੇਜ਼ ਦਾ ਟ੍ਰਿਪ ਸੀਗਾ ਉਹ ਪੂਰਾ ਚੰਗੀ ਤਰ੍ਹਾਂ ਮਸ਼ਹੂਰ ਸੀਗਾ ਪੂਰੀਆਂ ਦੁਨੀਆਂ ਦੇ ਵਿੱਚ ਮਸ਼ਹੂਰ ਸੀਗਾ ਉਹ ਠੀਕ ਆ ਤੇ ਦੂਜੇ ਐਕਸਪਲੋਰਰ ਦੇ ਵਿੱਚ ਵੀ ਉਹ ਮਸ਼ਹੂਰ ਸੀਗਾ ਲੋਕੇਸ਼ਨ ਤੇ ਜਾਣਾ ਸਭ ਤੋਂ ਸੌਖਾ ਤਰੀਕਾ ਆਪਾਂ ਨੂੰ ਚਾਹੀਦਾ ਸਾਊਥ ਪੋਲ ਹਾਂਜੀ ਯਾ ਸ਼ਿਰੇਜ਼ ਚੱਕ ਲਓ ਕਿਉਂਕਿ ਸਭ ਤੋਂ
ਪਹਿਲਾ ਕੁਐਸਚਨ ਹੈ ਨਾ ਇਹ ਯੈਸ ਇਹ ਹੋ ਗਿਆ ਸ਼ਿਰੇਜ਼ ਮਿਲ ਗਿਆ ਫੈਲੋ ਐਕਸਪਲੋਰਰਸ ਐਕਸਪਲੋਰਰਸ ਕਿੱਥੇ ਨੇ ਆਪਣੇ ਆ ਰਹੇ ਫੈਲੋ ਐਕਸਪਲੋਰਰਸ ਮਿਲ ਗਏ ਠੀਕ ਆ ਆਓ ਆਪਾਂ ਪੜ੍ਹਦੇ ਹਾਂ ਹੁਣ ਪੂਰਾ ਕੀ ਹੈ ਕਹਿੰਦਾ ਆਓ ਨਾ ਪੜ੍ਹਦੇ ਹਾਂ ਕਹਿੰਦਾ ਜੈਪਨੀਜ਼ ਐਕਸਪਲੋਰ ਐਂਸਰ ਤੁਸੀਂ ਲਾਓਗੇ ਮੈਂ ਨਹੀਂ ਲਾਉਂਦਾ ਉਧਰ ਕੁਐਸਚਨ ਇਹ ਸੀ ਵੀ ਸ਼ਿਰੇਜ਼ ਦਾ ਜਿਹੜਾ ਟ੍ਰਿਪ ਸੀਗਾ ਉਹ ਪੂਰਾ ਫੇਮਸ ਸੀਗਾ ਪੂਰਾ ਵੈਲ ਨੋਨ ਸੀਗਾ ਦੁਨੀਆ ਜਾਣਦੀ ਸੀ ਉਹਨੂੰ ਇਧਰ ਕੀ ਕਹਿੰਦਾ ਕਹਿੰਦਾ ਜੈਪਨੀਜ਼ ਐਕਸਪਲੋਰਰ ਹੈ ਨੋਬੂ ਸ਼ਿਰੇਜ਼ ਉਹਦਾ ਪੂਰਾ ਨਾਮ ਹੈ ਹਾਊਐਵਰ ਹਿਸ ਪਾਰਟ ਇਨ ਵਨ ਆਫ ਦਾ ਗ੍ਰੇਟੈਸਟ ਐਡਵੈਂਚਰ ਸਟੋਰੀ ਆਫ ਦਾ 20th ਸੈਂਚਰੀ ਇਜ਼ ਹਾਰਡਲੀ ਨੋਨ ਹੁੰਦਾ ਜਿਹਨੂੰ ਕੋਈ ਜਾਣਦਾ ਹੈ ਵੈਲ ਨੋਨ ਜਿਹਨੂੰ ਸਾਰੇ ਜਾਣਦੇ ਨੇ ਉਹ ਕਹਿੰਦਾ ਵੀ ਜਿਹੜਾ ਸ਼ਿਰੇਜ਼ ਦਾ ਟ੍ਰਿਪ ਸੀਗਾ ਉਹ ਹਾਰਡਲੀ ਨੋਨ ਸੀਗਾ ਆਊਟਸਾਈਡ ਹਿਸ ਓਨ ਕੰਟਰੀ ਈਵਨ ਬਾਏ ਫੈਲੋ ਐਕਸਪਲੋਰਰਸ ਹਾਂਜੀ ਕਹਿੰਦੇ ਕਿ ਉਹਦਾ ਜਿਹੜਾ ਟ੍ਰਿਪ ਸੀ ਉਹ ਗ੍ਰੇਟੈਸਟ ਐਡਵੈਂਚਰ ਸੀਗਾ ਹਾਰਡਲੀ ਹੀ ਜਾਣਿਆ ਜਾਂਦਾ ਸੀ ਦੂਸਰੇ ਜਿਹੜੇ ਐਕਸਪਲੋਰਰਸ ਆ ਉਹਨਾਂ ਦੁਆਰਾ ਜਾਂ ਉਹਦੀ ਆਪਣੀ ਕੰਟਰੀ ਤੋਂ ਬਾਹਰ ਐਕੂਰੇਟ ਆਨਸਰ ਬਿਲਕੁਲ ਲਾਇਆ ਫਾਲਸ ਕਿਉਂਕਿ ਕੰਟਰਾਡਿਕਟ ਕਰ ਗਿਆ ਕੰਟਰਾਡਿਕਟ ਕਿਉਂ ਕਰ ਗਿਆ ਕਿਉਂਕਿ ਬੱਚੇ ਇੱਧਰ ਦਿੱਤਾ ਸੀ ਕਿ ਉਹ ਵੈਲ ਨੋਨ ਸੀਗਾ ਦੁਨੀਆ ਜਾਣਦੀ ਸੀ ਉਧਰ ਕਹਿੰਦੇ ਭਰਾਵਾ ਇਹ ਤਾਂ ਹਾਰਡਲੀ ਨੋਨ ਸੀਗਾ ਹਾਰਡਲੀ ਨੋਨ ਹੁੰਦਾ ਜਿਹਨੂੰ ਕੋਈ ਨਾ ਜਾਣਦਾ ਹੋਵੇ ਤਾਂ ਡੈਫੀਨੇਟਲੀ ਕੀ ਹੋਇਆ ਆਪਣਾ ਆਨਸਰ ਫਾਲਸ ਹੋ ਗਿਆ ਤੇ ਜਿੰਨਿਆਂ ਨੂੰ ਜਿਸ ਤਰੀਕੇ ਨਾਲ ਸਿਖਾ ਰਿਹਾ ਨਾ ਜ਼ਿੰਦਗੀ ਬਣਾ ਦੂੰਗਾ ਇਹ ਗੱਲ ਯਾਦ ਰੱਖੀਓ ਨੈਕਸਟ ਕੁਐਸਚਨ ਹੈ ਬੜਾ ਟਿਪੀਕਲ ਹੈ ਪਰ ਦੇਖਿਓ ਬੈਸਟ ਐਕਸਪੀਰੀਅੰਸ ਰਮਨ ਦਾ ਸ਼ਰਮਾ ਜੀ ਚਾਹ ਪਿਆ ਦਿਓ ਵਧੀਆ ਜੀ ਲਿਆਓ ਚਾਹ ਵਧੀਆ ਜੀ लो जी नैक्सट क्वेश्चन से आने जी थोड़ा प्यार क्वेश्चन देखो ध्यान सब तो वधिया चीज दसा रीडिंग वो बच्चे की बहुत सौखी हो जूगी जिन्हों ट्रांसलेशन सब तो वधिया आती है पर मैं ये भी कहना हूँ बहुत बच्चे ने बहुत भैन भरा यह जी ने जिन्हों ट्रांसलेशन नहीं आती जे 100 दे विचों तुसी 20-30% भी ट्रांसलेट कर सकते हो तो तुसी याद रखियो कि ताड़ी रीडिंग बहुत आसान हो जूगी क्वेश्चन समझाउना कहना सिंस शिरेज अराइव इन अंटार्कटिका ਜਦੋਂ ਸ਼ਿਰੇਜ਼ ਅੰਟਾਰਕਟਿਕਾ ਦੇ ਵਿੱਚ ਪਹੁੰਚਿਆ ਸਮਾਲਰ ਸ਼ਿਪਸ ਛੋਟੀਆਂ ਜਿਹੜੀਆਂ ਸ਼ਿਪਸ ਨੇ ਹੈਵ ਆਲਸੋ ਮੇਡ ਦਾ ਜਰਨੀ ਉਹਨਾਂ ਨੇ ਵੀ ਆਪਣੀ ਜਿਹੜੀ ਜਰਨੀ ਹੈ ਉਹ ਬਣਾਉਣੀ ਸ਼ੁਰੂ ਕਰਤੀ ਤੇ ਇੱਕ ਬੜੀ ਵਧੀਆ ਚੀਜ਼ ਸਿਖਾਉਣਾ ਤੁਹਾਨੂੰ ਸਾਰਿਆਂ ਨੂੰ ਨੋਟਬੁੱਕ ਲਿਖ ਲਓ ਆਪਣੀ ਇੱਕ ਹੁੰਦਾ SAIL ਸੇਲ ਪਾਣੀ ਦੇ ਵਿੱਚ ਛੋਟੀ ਯਾਤਰਾ ਕਰਨ ਨੂੰ ਸੇਲ ਕਹਿੰਦੇ ਨੇ ਪਾਣੀ ਦੇ ਵਿੱਚ ਛੋਟੀ ਯਾਤਰਾ ਕਰਨ ਨੂੰ ਸੇਲ ਕਹਿੰਦੇ ਆ VOYAGE ਵੋਇਜ ਪਾਣੀ ਦੇ ਵਿੱਚ ਇੱਕ ਦੇਸ਼ ਚੋਂ ਦੂਜੇ ਦੇਸ਼ ਤੱਕ ਜਾਣਾ ਵੱਡੀਆਂ ਵੱਡੀਆਂ ਯਾਤਰਾ ਨੂੰ ਵੋਇਜ ਕਹਿੰਦੇ ਨੇ ਇਹ ਵੀ ਯਾਦ ਰੱਖਿਓ ਦੋਨੋਂ ਵਾਟਰ ਟ੍ਰਾਂਸਪੋਰਟੇਸ਼ਨ ਦੀ ਇੱਕ ਤਰੀਕੇ ਹੈਗੇ ਸੇਲ ਛੋਟੀ ਯਾਤਰਾ ਵੋਇਜ ਵੱਡੀ ਯਾਤਰਾ ਕੁਐਸਚਨ ਦੀ ਡਿਮਾਂਡ ਕੀ ਹੈ ਕੁਐਸਚਨ ਇਹ ਕਹਿੰਦੇ ਵੀ ਜਦੋਂ ਸ਼ਿਰੇਜ਼ ਪਹੁੰਚਿਆ ਅੰਟਾਰਕਟਿਕਾ ਦੇ ਵਿੱਚ ਜਿਹੜੀਆਂ ਸਮਾਲਰ ਸ਼ਾਪ ਸ਼ਿਪਸ ਸੀਗੀਆਂ ਉਹਨਾਂ ਨੇ ਜਰਨੀ ਕਰਨੀ ਸ਼ੁਰੂ ਕਰਤੀ ਉਹ ਵੀ ਆਪਣੀ ਜਰਨੀ ਕਰ ਚੁੱਕੀਆਂ ਸਰ ਡੈਫੀਨਿਟਲੀ ਆਪਣੇ ਕੋਲ ਕੀਵਰਡ ਕੀ ਬਣ ਗਿਆ ਅੰਟਾਰਕਟਿਕਾ ਅੰਟਾਰਕਟਿਕਾ ਆਪਣਾ ਮੇਨ ਕੀਵਰਡ ਹੈ ਆਓ ਦੇਖਦੇ ਹਾਂ ਉਧਰ ਲਓ ਜੀ ਤੇ ਇੱਕ ਗੱਲ ਹੋਰ ਯਾਦ ਰੱਖਿਓ ਇਹ ਕੁਐਸਚਨ ਹਮੇਸ਼ਾ ਸੀਕੁਐਂਸ ਹੁੰਦੇ ਨੇ ਜਿੱਥੇ ਇੱਕ ਆਨਸਰ ਲੱਭ ਗਿਆ ਅਗਲਾ ਆਨਸਰ ਉਹ ਤੋਂ ਨੀਚੇ ਹੋਊਗਾ ਇਹ ਰੂਲ ਹੈਗਾ ਤੇ ਕਦੇ ਵੀ ਇੱਕ ਗੱਲ ਹੋਰ ਦੇਖ ਲਿਓ ਕਈ ਵਾਰ ਕੀ ਹੁੰਦਾ ਹੈ ਟਾਈਮ ਸੇਵ ਕਿਵੇਂ ਕਰੀਏ ਹੁਣ ਦੇਖੋ ਧਿਆਨ ਨਾਲ ਆਪਾਂ ਕੀ ਕਰਿਆ ਮੇਰੇ ਪੁੱਤਰ ਜੀ ਮੇਰੇ ਬੱਚੇ ਆਪਾਂ ਉਰੋ ਤੋਂ ਪੜ੍ਹਨਾ ਸ਼ੁਰੂ ਕਰਿਆ ਸੀ ਹਾਊਐਵਰ ਤੇ ਆ ਕੇ ਆਪਾਂ ਹਾਰਡਲੀ ਨੋਨ ਉਰੇ ਤੱਕ ਪੜ੍ਹ ਲਿਆ ਮਤਲਬ ਆਪਾਂ ਪੜ੍ਹਨਾ ਨਹੀਂ ਵੀ ਆਰ ਨੋਟ ਗੋਇੰਗ ਟੂ ਵੇਸਟ ਅ ਟਾਈਮ ਆਪਾਂ ਨੀਚੇ ਤੋਂ ਪੜ੍ਹਾਂਗੇ ਆਓ ਪੜ੍ਹ ਕੇ ਦੇਖਦੇ ਹਾਂ ਕੀ ਬਣਦਾ ਹੈਗਾ ਠੀਕ ਆ ਕੁਐਸਚਨ ਸੀਗਾ ਆਪਣਾ ਕੀਵਰਡ ਸੀਗਾ ਆਪਣੇ ਕੋਲੇ ਅੰਟਾਰਕਟਿਕਾ ਤੇ ਆ ਪਿਆ ਅੰਟਾਰਕਟਿਕਾ ਕਲੀਅਰ ਹੈ ਲੱਗ ਗਿਆ ਪਤਾ ਕੀਵਰਡ ਤੇ ਕਿਵੇਂ ਜਾਣਾ ਕਿਉਂਕਿ ਉਹ ਤੋਂ ਨੀਚੇ ਹੋਣਾ ਸੀਗਾ ਤਾਂ ਜਿੱਥੋਂ ਲਾਈਨ ਸ਼ੁਰੂ ਹੁੰਦੀ ਇੱਥੋਂ ਠੀਕ ਹੈ ਕਹਿੰਦਾ ਸ਼ਿਰੇਜ਼ ਐਂਡ ਹਿਸ ਟੀਮ ਸੇਲਡ ਇਨਟੂ ਅੰਟਾਰਕਟਿਕਾ ਸਰ ਹਾਂਜੀ ਸ਼ਿਰੇਜ਼ ਤੇ ਉਹਦੀ ਟੀਮ ਨੇ ਸੇਲਿੰਗ ਕੀਤੀ ਅੰਟਾਰਕਟਿਕਾ ਵਿੱਚ ਮਤਲਬ ਆਪਾਂ ਨੂੰ ਪਤਾ ਲੱਗਿਆ ਵੀ ਸ਼ਿਰੇਜ਼ ਵੀ ਮਿਲ ਗਿਆ ਅੰਟਾਰਕਟਿਕਾ ਵੀ ਉਹ ਪਹੁੰਚ ਗਏ ਬੇ ਆਫ ਵੇਲਜ਼ ਇਨ ਦਾ ਸਮਾਲੈਸਟ ਸ਼ਿਪ ਸਭ ਤੋਂ ਛੋਟੀ ਸ਼ਿਪ ਦੇ ਵਿੱਚੋਂ ਪਹੁੰਚੇ ਉੱਥੇ ਐਵਰ ਟੂ ਟਰਾਈ ਇਟਸ ਲੱਕ ਇਨ ਦੀਸ ਡੇਂਜਰਸ ਵਾਟਰਸ ਜਰਨੀ ਦੀ ਗੱਲ ਕਿੱਥੇ ਗਈ ਸਮਝ ਰਹੇ ਹੋ ਕੀ ਹੋ ਰਿਹਾ ਹੈਗਾ ਦਿਸ ਇਜ਼ ਦਾ ਵੇ ਕਿ ਤੁਹਾਨੂੰ ਰੀਡਿੰਗ ਕਿਵੇਂ ਕਨਫਿਊਜ਼ ਕਰ ਦੇਗਾ ਗੌਰ ਨਾਲ ਦੇਖੋ ਬੱਚੇ ਆਪਾਂ ਨੂੰ ਸ਼ਿਰੇਜ਼ ਮਿਲ ਗਿਆ ਆਪਾਂ ਨੂੰ ਅੰਟਾਰਕਟਿਕਾ ਮਿਲ ਗਿਆ ਆਪਾਂ ਨੂੰ ਸਮਾਲ ਸ਼ਿਪ ਵੀ ਮਿਲ ਗਿਆ ਪਰ ਇਹਨਾਂ ਨੇ ਸਮਾਲ ਸ਼ਿਪ ਨੂੰ ਤਾਂ ਹੋਰ ਕਿਸੇ ਨਾਲ ਕੋਈ ਲੱਕ ਤੇ ਕੋਈ ਡੇਂਜਰਸ ਵਾਟਰ ਨਾਲ ਲਾ ਲਿਆ ਆਪਣੀ ਜਰਨੀ ਦੀ ਗੱਲ ਕਿੱਥੇ ਗਈ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਦਿਓ ਐਕੂਰੇਟ ਆਨਸਰ ਕੀ ਹੈਗਾ ਆਈਏ ਬਾਤ ਯਹੀ ਤੋਂ ਪਿਆਰ ਹੈ ਆਪਕੇ ਸਾਥ ਯੈਸ
एक्यूरेट आंसर नॉट गिवन है ते मैं क्लैप बहुत रेयर करना पर जे मैं ताडे लिए कर रहा ना ताडे नाल इन्ना प्यार है मेनू खुशी हो रही है कि मेरे बच्चे इन्ने बच्चे मेरे को घट्टो घट एक क्लास दे विच 2100 तो उपर बच्चा बैठा पढ़ रहा है तो ये तो वध प्राउड की गल कोई भी नहीं हैगी ठीक है ते आपा एक गल होर ताडे नाल शेयर करा ताडे प्यार नाल यूएसए तो ट्रॉफी चली हुई सी चाइना हो गए मैं कहना दुबई हो गए कल दिल्ली पहुंच गई within 2 or 3 days ਤੁਹਾਡੇ ਇੰਨੇ ਜਿੰਨੇ ਮੇਰੇ ਪਿਆਰ ਕਰਦੇ ਆ ਮੇਰੇ ਸਬਸਕ੍ਰਾਈਬਰ ਨੇ ਜਿਹੜੇ ਮੇਰੀ ਫੈਮਿਲੀ ਆ ਤੁਹਾਡੇ ਪਿਆਰ ਨਾਲ ਉਹ ਟਰੋਫੀ ਹੈ ਜਿਹੜੀ ਹੁਣ 2-3 ਦਿਨ ਤੱਕ ਆਪਣੇ ਕੋਲ ਆਊਗੀ ਫਿਰ ਹੋਏਗੀ ਗ੍ਰੈਂਡ ਪਾਰਟੀ ਅਤੇ ਤੁਸੀਂ ਯਾਦ ਰੱਖੋਗੇ ਵੀ ਰਮਨ ਯਾਰ ਆਹ ਵੀ ਪਾਰਟੀ ਹੁੰਦੀ ਹੈ ਕੋਈ ਇਸ ਤਰੀਕੇ ਦੀ ਵੀ ਪਾਰਟੀ ਹੁੰਦੀ ਹੈ ਮੈਂ ਜਿੰਨੀ ਮੇਰੀ ਟੀਮ ਹੈ ਸਾਰੇ ਨੂੰ ਬੁਲਾਊਂਗਾ ਅਤੇ ਜਿੰਨੇ ਬੰਦਿਆਂ ਨੇ ਯੂਟਿਊਬ ਚੈਨਲ ਮੇਰਾ ਸ਼ੁਰੂ ਕਰਵਾਇਆ ਸਾਰਿਆਂ ਨੂੰ ਬੁਲਾ ਕੇ ਪ੍ਰੋਪਰ ਸਨਮਾਨਿਤ ਕਰਾਂਗੇ ਅਤੇ ਤੁਹਾਡੇ ਨਾਲ ਬੜਾ ਪਿਆਰ ਲਵ ਯੂ ਤੁਹਾਡੇ ਨਾਲ ਦਿਲੋਂ ਆਓ ਜੀ ਕੁਸਚਨ ਅਗਲਾ ਦੇਖਦੇ ਹਾਂ ਐਕੂਰੇਟ ਆਂਸਰ ਪੁੱਤਰ ਜੀ ਨੋਟ ਗਿਵਨ ਹੈ ਸੋ ਕੁਸਚਨ ਨੰਬਰ 3 ਇੰਜੋਏ ਕਰ ਰਹੇ ਹਾਂ ਲਵ ਯੂ ਸਾਰਿਆਂ ਨਾਲ ਆਜੋ ਪੁੱਤਰ ਜੀ ਅੱਗੇ ਕੁਸਚਨ ਨੰਬਰ 3 ਬਹੁਤ ਇੱਕ ਹੋ ਗਿਆ ਰੀਡਿੰਗ ਕਰਦੇ ਹੋਏ ਇੱਕ ਕੁਸਚਨ ਤੇ 1.5 ਮਿੰਟ ਦਾ ਟਾਈਮ ਦੇਣਾ ਗੱਲ ਖਤਮ ਜੇ 1.5 ਮਿੰਟ ਤੱਕ ਤੁਹਾਨੂੰ ਆਂਸਰ ਨਹੀਂ ਲੱਭਿਆ ਕੁਸਚਨ ਨੂੰ ਛੱਡ ਦਿਓ ਅਗਲੇ ਕੁਸਚਨ ਤੇ ਆਜੋ ਬਿਕਾਜ਼ ਦੈਟ ਵੀ ਪੀਪਲ ਆਰ ਨੋਟ ਗੋਇੰਗ ਟੂ ਵੇਸਟ ਟਾਈਮ ਕਿਉਂਕਿ ਉਹਦੇ ਫਿਰ ਲਾਸਟ ਇੱਕ ਦਾ ਫਿਰ ਸੰਦੀ ਜੀ ਗੱਲ ਤੁੱਕਾ ਹੀ ਮਾਰਨਾ ਪਊਗਾ ਪਰ ਮੈਂ ਤੁਹਾਨੂੰ ਇਹ ਨਹੀਂ ਸਿਖਾ ਰਿਹਾ ਕਿ ਤੁੱਕਾ ਮਾਰਨਾ ਸਿਖਾ ਰਿਹਾ ਪਰ ਮੈਂ ਤੁਹਾਨੂੰ ਇਹ ਸਿਖਾ ਰਿਹਾਗਾ ਕਿ ਆਪਾਂ ਖਾਲੀ ਇੱਕ ਵੀ ਨਹੀਂ ਛੱਡ ਕੇ ਆਉਣਾ ਇਹ ਰੂਲ ਹੈ ਜੇ ਤੁਸੀਂ ਟ੍ਰਿਕ ਨੂੰ ਫੋਲੋ ਕਰੋਗੇ ਤਾਂ 1.5 ਮਿੰਟ ਵੀ ਨਹੀਂ ਲੱਗਦਾ ਤੁਸੀਂ ਦੇਖੋ ਕਿ ਅਸੀਂ ਜਦੋਂ ਕੁਐਸਚਨਸ ਕਰ ਰਹੇ ਹਾਂ 1.5 ਮਿੰਟ ਵੀ ਨਹੀਂ ਲੈ ਰਹੇ ਇੱਕ ਕੁਐਸਚਨ ਨੂੰ ਕਰਨ ਦੇ ਲਈ ਤੁਹਾਨੂੰ 30 ਸਕਿੰਟ ਤੋਂ 50 ਸਕਿੰਟ ਬਹੁਤ ਨੇ ਕਰਨਾ ਕੀ ਹੈ ਦੇਖੋ ਕਰਨਾ ਐਵੇਂ ਹੈ ਸ਼ਿਰੇਜ਼ ਦਾ ਓਰੀਜਨਲ ਐਂਬੀਸ਼ਨ ਸੀਗਾ ਵਾਸ ਟ੍ਰੈਵਲ ਟੂ ਨਾਰਥ ਪੋਲ ਆਪਣੇ ਕੋਲੇ ਕੀਵਰਡ ਪਤਾ ਕੀ ਹੋ ਗਿਆ ਜਿਹੜਾ ਨਾਰਥ ਪੋਲ ਕੀਵਰਡ ਹੋ ਗਿਆ ਆਪਣਾ ਸਾਊਥ ਪੋਲ ਕੀਵਰਡ ਤਾਂ ਨਹੀਂ ਸੀਗਾ ਕਿਉਂਕਿ ਸਾਊਥ ਪੋਲ ਤਾਂ ਸਾਰੇ ਪੈਰੇ 'ਚ ਗੱਲ ਕਰੀ ਹੋਈ ਹੈ ਤਾਂ ਨਾਰਥ ਪੋਲ ਦੀ ਤਾਂ ਇੱਕ ਜਗ੍ਹਾ 'ਤੇ ਗੱਲ ਹੋ ਗਈ ਜਿਹੜਾ ਸ਼ਿਰੇਜ਼ ਸੀ ਉਹਦਾ ਜਿਹੜਾ ਗੋਲ ਸੀ ਜਿਹੜਾ ਉਹਦਾ ਡ੍ਰੀਮ ਸੀ ਸ਼ੁਰੂ ਤੋਂ ਉਹ ਟਰੈਵਲ ਕਰਨ ਦਾ ਸੀ ਕਿੱਥੇ ਨਾਰਥ ਪੋਲ 'ਤੇ ਮੈਂ ਪੜ੍ਹਾ ਰਿਹਾ ਅਤੇ ਐਕੂਰੇਟ ਆਂਸਰ ਲੋਕੇਸ਼ਨ 'ਤੇ ਦੇਖੋ ਮੈਂ ਕਿਵੇਂ ਜਾਊਂਗਾ ਆਇਆ ਅਤੇ ਮੈਨੂੰ ਆਹ ਚੀਜ਼ ਪਤਾ ਹੈ ਗੌਰ ਨਾਲ ਦੇਖੋ ਵੀ ਮੇਰਾ ਆਹ ਤੱਕ ਐਂਟੈਟਿਕ ਤੱਕ ਪੂਰੇ ਤੱਕ ਹੋ ਗਿਆ ਉਹ ਮੈਂ ਪੜ੍ਹਦਾ ਹੀ ਨਹੀਂ ਹੈਗਾ ਠੀਕ ਹੈ ਲਓ ਜੀ ਨਾਰਥ ਪੋਲ ਮੈਨੂੰ ਆਹ ਮਿਲ ਗਿਆ ਕਿੰਨੀ ਫਾਸਟ ਲੱਭਿਆ ਤੁਸੀਂ ਇਹਦੇ ਕੋਲ ਲੋਕੇਸ਼ਨ ਤੇ 1 ਸੈਕਿੰਡ ਜਾ ਗਿਆ ਦਿਸ ਇਜ਼ ਅ ਵੇ ਕਿ ਤੁਸੀਂ ਕਿੰਨੀ ਫਾਸਟ ਰੀਡਿੰਗ ਕਰੋਗੇ ਆਓ ਪੜਾਉਣਾ ਮੈਂ ਤੇ ਆਨਸਰ ਲਈ ਤਿਆਰ ਹੋ ਜਾਓ ਕਹਿੰਦਾ ਸਿੰਸ ਬੁਆਏਹੁੱਡ ਸ਼ੁਰੂ ਤੋਂ ਜਦੋਂ ਬੱਚਾ ਸੀ ਉਹ ਸ਼ਿਰੇਜ਼ ਹੈਡ ਡ੍ਰੀਮਡ ਆਫ ਬਿਕਮਿੰਗ ਅ ਪੋਲਰ ਐਕਸਪਲੋਰਰ ਹਾਂਜੀ ਜਦੋਂ ਬੱਚਾ ਸੀ ਉਦੋਂ ਤੋਂ ਹੀ ਉਹਦਾ ਡ੍ਰੀਮ ਕੀ ਸੀ ਸੁਪਨਾ ਕੀ ਸੀ ਕਿ ਉਹ ਇੱਕ ਪੋਲਰ ਐਕਸਪਲੋਰਰ ਬਣਨਾ ਚਾਹੁੰਦਾ ਹੈ ਉਹ ਕਿਸੇ ਪੋਲਰ ਤੇ ਜਾਣਾ ਚਾਹੁੰਦਾ ਸੀਗਾ ਠੀਕ ਹੈ ਲਾਈਕ ਅਮੰਡਰਸਨ ਕੋਈ ਬੰਦਾ ਹੈ ਉਹਦੇ ਵਾਂਗੂ ਹੀ ਇਨੀਸ਼ੀਅਲੀ ਸੈਟ ਹਿਸ ਸਾਈਟਸ ਔਨ ਦਾ ਨਾਰਥ ਪੋਲ ਸ਼ੁਰੂ ਤੋਂ ਹੀ ਅਮੰਡਰਸਨ ਦੇ ਵਾਂਗੂ ਉਹਦੀ ਨਿਗਾਹ ਸੀ ਵੀ ਮੇਰਾ ਸੁਪਨਾ ਹੈ ਨਾਰਥ ਪੋਲ ਤੇ ਜਾਣ ਦਾ ਤੇ ਆਨਸਰ ਤਾਂ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਪਤਾ ਲੱਗਿਆ ਹੋਊਗਾ ਉਧਰ ਵੀ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਉਹਦਾ ਓਰੀਜਿਨਲੀ ਜੋ ਉਹ ਚਾਹੁੰਦਾ ਕਿ ਸੀ ਨਾਰਥ ਪੋਲ ਦੇ ਉੱਤੇ ਪਹੁੰਚਣਾ ਮਜ਼ਾ ਆ ਰਿਹਾ ਨਾ ਤੁਸੀਂ ਇਹ ਦੇਖੋ ਆਨਸਰ ਇਸ ਟਰੂ ਹਾਂ ਦਿਸ ਇਜ਼ ਦਾ ਬੈਸਟ ਵੇ ਤੇ ਆਪਾਂ ਇਹ ਕੰਮ ਕਰਦੇ ਹਾਂ ਜਿਹੜਾ ਅਗਲਾ ਕੁਐਸਚਨ ਹੈ ਇੱਕ ਸਟੂਡੈਂਟ ਕੱਢੂਗਾ ਹੁਣ ਤੱਕ 2 ਹੋ ਗਏ ਥਰਡ ਸਟੂਡੈਂਟ ਕੱਢੂਗਾ ਤੇ ਮੈਂ ਬੇਨਤੀ ਕਰਦਾ ਮੈਨੂੰ ਤਾਂ ਕਮੈਂਟ ਇੰਨੀ ਤੇਜ਼ ਚੱਲ ਰਹੇ ਨੇ ਪਤਾ ਵੀ ਲੱਗ ਰਿਹਾ ਠੀਕ ਹੈ ਰਿਕੁਐਸਟ ਕਰ ਰਹੇ ਹਾਂਗਾ ਕਿ ਇੰਨੀ ਫਾਸਟ ਕਰੂੰਗਾ ਤੇ ਕਿਸੇ ਇੱਕ ਦਾ ਨਾਮ ਪਿੱਕ ਕਰੂੰਗਾ ਤੇ ਥਰਡ ਲੱਕੀ ਸਟੂਡੈਂਟ ਮੇਰਾ ਹੁਣ ਆਉਣ ਲੱਗਿਆ ਹੈਗਾ ਤੇ ਦੇਖਦੇ ਹਾਂ ਆਹ ਕੁਐਸਚਨ ਤੇ ਪਰ ਉਹਦਾ ਨੰਬਰ 1 ਇਹ ਬੰਦ ਕਰ ਯਾਰ ਸਰ ਸੌਰੀ ਸੁਣੀ ਫਾਸਟ ਕਰ ਬਹੁਤ ਤੇਜ਼ ਚੱਲ ਠੀਕ ਹੈ ਓਕੇ ਤੇਜ਼ ਚੱਲਿਆ ਕਰੋ ਪੂਰੀ ਮਸ਼ੀਨ ਬਣ ਜਾਓ ਇਹ ਵੀ ਡਨ ਓਕੇ ਚਲੋ ਜੀ ਆਓ ਤੇ ਕੁਐਸਚਨ ਜਿਹੜਾ ਨੈਕਸਟ ਹੈਗਾ ਫੋਰਥ ਕੁਐਸਚਨ ਹੈ ਉਹ ਡਿਮਾਂਡ ਪਤਾ ਕੀ ਕਰਦਾ ਮੈਂ ਪੜਾਉਂਗਾ ਲੋਕੇਸ਼ਨ ਤੇ ਲੈ ਕੇ ਜਾਊਂਗਾ ਉਸ ਤੋਂ ਬਾਅਦ ਜਿਹਦਾ ਆਨਸਰ ਜਿਹੜਾ ਸਹੀ ਹੋਇਆ ਤੇ ਡੈਫੀਨੇਟਲੀ ਇੱਕ ਸਟੂਡੈਂਟ ਇਹਨਾਂ ਚੋਂ ਕੱਢੂੰਗਾ ਠੀਕ ਆ ਸਰ ਮੈਨੂੰ ਨਹੀਂ ਪਤਾ ਤੁਸੀਂ ਕੌਣ ਹੋ ਪਰ ਲਾਈਵ ਰਿਕੁਐਸਟ ਆਇਆ ਵੀਡੀਓ ਅਪਲੋਡ ਕਰ ਦਿਆ ਕਰੋ ਠੀਕ ਹੈ ਜੀ ਕਰ ਦੂੰਗਾ ਸਾਹਿਲ ਪਾਵਰ ਜ਼ਰੂਰ ਵੀਡੀਓ ਅਪਲੋਡ ਕਰਦਾ ਰਹੂੰਗਾ ਤੁਹਾਡੇ ਨਾਲ ਇੰਨਾ ਪਿਆਰ ਹੈ ਬੜੀ ਰਿਸਪੈਕਟ ਹੈ ਤੁਹਾਡੀ ਠੀਕ ਆ ਲਓ ਜੀ ਕੁਐਸਚਨ ਨੰਬਰ ਦੇਖਦੇ ਹਾਂ ਆਪਾਂ ਸ਼ਮੀ ਰੱਖ ਲਓ ਚਲੋ ਜੀ ਆਓ
ਕਰਦੇ ਆ ਤੇ ਹੁਣ ਰਿਕੁਐਸਟ ਹੈ ਕਿਸੇ ਇੱਕ ਦਾ ਨਾਮ ਤੇ ਮੈਂ ਪਤਾ ਇੱਕ ਚੀਜ਼ ਹੋਰ ਚਾਹੁੰਦਾ ਬੇਨਤੀ ਮੈਂ ਰੱਬ ਕਰੇ ਇਹ ਆ ਕਿ ਜਿਹਦਾ ਵੀ ਨਾਮ ਲਵੇ ਉਹ ਬੰਦਾ ਨੀਡੀ ਹੋਵੇ ਉਹ ਜ਼ਰੂਰਤ ਹੋਵੇ ਉਹਨੂੰ ਬੰਦੇ ਨੂੰ ਤੇ ਸ਼ਾਇਦ ਉਹਦਾ ਸੁਪਨਾ ਪੂਰਾ ਹੋ ਜਾਵੇ ਜੇ ਉਹਨੇ ਆਇਲਸ ਕਰਨੀ ਹੈ ਕਈ ਵਾਰ ਕਈ ਬੱਚੇ ਐਵੇਂ ਦੇ ਹੁੰਦੇ ਆ ਜਿਹੜੇ ਵਿਚਾਰੇ ਪੇ ਨਹੀਂ ਕਰ ਸਕਦੇ ਤਾਂ ਇਹ ਅਗਲਾ ਕੁਐਸਚਨ ਮੈਂ ਰਿਕੁਐਸਟ ਕਰਦਾ ਉਹਨਾਂ ਲਈ ਹੋਵੇ ਉਹਦਾ ਆਨਸਰ ਵੀ ਸਹੀ ਹੋਵੇ ਤੇ ਉਹ ਇੱਕ ਵਧੀਆ ਤਰੀਕੇ ਨਾਲ ਮੇਰਾ ਇੱਕ ਕੋਰਸ ਹੈ ਜਿਹੜਾ ਉਹ ਮੁਫਤ ਜੁਆਇਨ ਕਰੇ ਤੇ ਇੰਜੋਏ ਕਰੇ ਯਾਰ ਸਹੀ ਗੱਲ ਦੱਸਾਂ ਮੈਂ ਤੁਹਾਨੂੰ ਮੈਂ ਪੜ੍ਹਾਉਣਾ ਠੀਕ ਆ ਪਰ ਉਹਦੇ ਨਾਲ ਨਾਲ ਨਾ ਇੱਕ ਮੈਨੂੰ ਇਹ ਪਤਾ ਕਿ ਇਨਸਾਨੀਅਤ ਜਿਉਂਦੀ ਹੈ ਹਾਲੇ ਇਨਸਾਨੀਅਤ ਜਾਗਦੀ ਹੈ ਤੇ ਆਪਾਂ ਇਹਨੂੰ ਮਰਨ ਨਹੀਂ ਦੇਣਾ ਜੇ ਕੋਈ ਵੀ ਨੀਡੀ ਬੰਦਾ ਹੋਊਗਾ ਨਾ ਤੇ ਮੈਂ ਇੱਕ ਬੈਚ ਐਵੇਂ ਦਾ ਵੀ ਸ਼ੁਰੂ ਕਰਨਾ ਚਾਹੁੰਦਾ ਇੱਕ ਬੈਚ ਤਾਂ ਛੱਡੋ ਮੈਂ ਆਨਲਾਈਨ ਲਾਈਵ ਇਹ ਹੋ ਗਿਆ ਸਾਰਿਆਂ ਲਈ ਇੱਕੋ ਹੋ ਗਿਆ ਹੈ ਨਾ ਤੇ ਜਿਹਦੇ 'ਚ ਉਹ ਬੱਚੇ ਦੀ ਮਦਦ ਹੋ ਜੇ ਕਈਆਂ ਦੀ ਫੈਮਿਲੀ ਪ੍ਰੋਬਲਮ ਬਹੁਤ ਹੁੰਦੀ ਆ ਹੈ ਨਾ ਤਾਂ ਮੈਂ ਚਾਹੁੰਦਾ ਯਾਰ ਕਿ ਕੋਈ ਵੀ ਵਿਚਾਰਾ ਪੜ੍ਹਾਈ ਤੋਂ ਵਾਂਝਾ ਨਾ ਰਹੇ ਜਦ ਤੱਕ ਪੜ੍ਹਾ ਰਿਹਾ ਉਹ ਤੱਕ ਜੇ ਅੱਗੇ ਪਤਾ ਨਹੀਂ ਕੀ ਬਣਦਾ ਪਰਮਾਤਮਾ ਕੀ ਕਹਿੰਦਾ ਤੇ ਟਮਾਰੋ ਯੂਰ ਬਰਥਡੇ ਗੁਰਦੀਪ ਚੰਦ ਹੈਪੀ ਬਰਥਡੇ ਲਵ ਯੂ ਇਨ ਐਡਵਾਂਸ ਤੇ ਪਰਮਾਤਮਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ ਆਓ ਕੁਐਸਚਨ ਨੰਬਰ 4th ਦੇਖਦੇ ਹਾਂ ਲਓ ਜੀ ਕਹਿੰਦਾ ਸਮ ਜੈਪਨੀਜ਼ ਬੜਾ ਟਿਪੀਕਲ ਹੈ ਬੜਾ ਇੰਟਰਸਟਿੰਗ ਹੈ ਤੇ ਬੇਨਤੀ ਹੈ ਲੱਭ ਲਓ ਆਨਸਰ ਦੇ ਦਿਓ ਐਡਮਿਸ਼ਨ ਫਰੀ ਪਾਓ ਸਮ ਜੈਪਨੀਜ਼ ਆਫੀਸ਼ੀਅਲਸ ਥੋਟ ਸੋਚਦੇ ਸੀ ਸ਼ਿਰੇਜ਼ ਇੰਟੈਂਸ਼ਨ ਟੂ ਟ੍ਰੈਵਲ ਟੂ ਸਾਊਥ ਪੋਲ ਵਾਸ ਪੁਆਇੰਟਲੈਸ ਕਹਿੰਦੇ ਕਿ ਕੁਝ ਜੈਪਨੀਜ਼ ਆਫੀਸ਼ੀਅਲਸ ਸੋਚਦੇ ਸੀ ਕਿ ਜਿਹੜਾ ਸ਼ਿਰੇਜ਼ ਦਾ ਇੰਟੈਂਸ਼ਨ ਆ ਨਾ ਸਾਊਥ ਪੋਲ ਤੇ ਟ੍ਰੈਵਲ ਕਰਨਾ ਉਹ ਪੁਆਇੰਟਲੈਸ ਆ ਪੁਆਇੰਟਲੈਸ ਹੁੰਦਾ ਕਿ ਜਿਹਦਾ ਕੋਈ ਮੋਟਿਵ ਨਹੀਂ ਹੁੰਦਾ ਯੂਜ਼ਲੈਸ ਚੀਜ਼ ਹਾਂ ਤੁਸੀਂ ਨਾਲ ਨਾਲ ਸਿਨੋਨਿਮ ਲਿਖਦੇ ਰਿਹਾ ਕਰੋ ਜਿਹੜਾ ਪੁਆਇੰਟਲੈਸ ਹੁੰਦਾ ਪੁੱਤ ਇਹਦਾ ਮਤਲਬ ਇਹ ਹੁੰਦਾ ਹੈ ਕਿ ਜਿਹੜੇ ਜਿਵੇਂ ਕਿ ਆਪਾਂ ਤੁੱਕ ਨਹੀਂ ਮੰਨਦੇ ਹਾਂ ਕਿਸੇ ਚੀਜ਼ ਦਾ ਤੁੱਕ ਨਹੀਂ ਬਣਦਾ ਲਾ ਹੁਣ ਦੇਖੋ ਕੁਐਸਚਨ ਨੂੰ ਤੋੜ ਲਿਆ ਕਰੋ ਸਮ ਜੈਪਨੀਜ਼ ਕੁਝ ਕੁ ਜੈਪਨੀਜ਼ ਜਿਹੜੇ ਆਫੀਸ਼ੀਅਲ ਸੀ ਉਹ ਸੋਚਦੇ ਸੀ ਵੀ ਜਿਹੜਾ ਸ਼ਿਰੇਜ਼ ਦਾ ਇੰਟੈਂਸ਼ਨ ਟ੍ਰੈਵਲ ਕਰ ਰਿਹਾ ਉਹਨੂੰ ਸਾਊਥ ਪੋਲ ਤੇ ਜਿਹੜਾ ਸ਼ਿਰੇਜ਼ ਸਾਊਥ ਪੋਲ ਤੇ ਟ੍ਰੈਵਲ ਕਰਨਾ ਚਾਹੁੰਦਾ ਹੈ ਉਹ ਪੁਆਇੰਟਲੈਸ ਹੈ ਉਹਦਾ ਕੋਈ ਫਾਇਦਾ ਨਹੀਂ ਹੈਗਾ ਠੀਕ ਹੈ ਆਓ ਹੁਣ ਲੋਕੇਸ਼ਨ ਤੇ ਜਾਣ ਦੇ ਲਈ ਸਭ ਤੋਂ ਵਧੀਆ ਕੀ ਹੈ ਜੈਪਨੀਜ਼ ਜੈਪਨੀਜ਼ ਆਪਣਾ ਕੀਵਰਡ ਹੈ ਠੀਕ ਹੈ ਆਓ ਜੈਪਨੀਜ਼ ਨੂੰ ਦੇਖੀਏ ਅਸੀਂ ਨੇਮਸ ਨੂੰ ਕਿਉਂ ਚੱਕਦੇ ਆ ਕਿਉਂਕਿ ਉਹਨਾਂ ਦੇ ਸਿਨੋਨਿਮਸ ਨਹੀਂ ਹੁੰਦੇ ਠੀਕ ਹੈ ਐਂਡ ਇੱਥੇ ਬੈਠ ਦੇਖੋ ਤੁਹਾਨੂੰ ਮਿਲ ਰਿਹਾ ਜੈਪਨੀਜ਼ ਯੈਸ ਠੀਕ ਹੈ ਨਾ ਕਿਉਂਕਿ ਆਪਾਂ ਨਾਰਥ ਪੋਲ ਵਗੈਰਾ ਉੱਪਰ ਪੜ੍ਹੇ ਹੈ ਨਾ ਤਾਂ ਡੈਫੀਨਿਟਲੀ ਉਹ ਤੋਂ ਨੀਚੇ ਹੀ ਆਨਸਰ ਹੋਊਗਾ ਲਓ ਜੀ ਆ ਆਨਸਰ ਤੇ ਕਨਸੈਂਟ੍ਰੇਟ ਕਰ ਲਓ ਕਿਉਂਕਿ ਐਡਮਿਸ਼ਨ ਵਾਲਾ ਆਨਸਰ ਨਿਕਲ ਰਹੇਗਾ ਇਨ ਜਨਵਰੀ ਕਹਿੰਦਾ ਇਨ ਜਨਵਰੀ ਖੁਸ਼ ਹੈ ਸੋਨੀ ਵੀ ਅੱਜ ਪੂਰਾ 1910 ਚ ਸ਼ਿਰੇਜ਼ ਪੁੱਟ ਹਿਸ ਪਲਾਨਸ ਬਿਫੋਰ ਜੈਪਨੀਜ਼ ਗਵਰਨਮੈਂਟ ਆਫੀਸ਼ੀਅਲ ਆ ਗਿਆ ਨਾ ਉਧਰ ਜੈਪਨੀਜ਼ ਆਫੀਸ਼ੀਅਲ ਹਾਂਜੀ ਜਨਵਰੀ ਦੇ ਵਿੱਚ ਸ਼ਿਰੇਜ਼ ਨੇ ਆਪਦਾ ਪਲਾਨ ਜੈਪਨੀਜ਼ ਗਵਰਨਮੈਂਟ ਆਫੀਸ਼ੀਅਲਸ ਦੇ ਮੂਰੇ ਰੱਖਿਆ ਪ੍ਰੋਮਿਸਿੰਗ ਟੂ ਰੇਜ਼ ਦਾ ਫਲੈਗ ਐਟ ਦਾ ਸਾਊਥ ਪੋਲ ਵਿਦ ਇਨ 3 ਇਅਰਸ ਤੇ ਉਹਨਾਂ ਨੂੰ ਕਿਹਾ ਕਿ ਦੇਖਿਓ ਮੈਂ 3 ਸਾਲ ਦੇ ਵਿੱਚ ਵਿੱਚ ਆਪਣਾ ਜਿਹੜਾ ਫਲੈਗ ਹੈ ਨਾ ਸਾਊਥ ਪੋਲ ਤੇ ਲਹਿਰਾ ਦੂੰ ਮਤਲਬ ਕੀ ਹੈਗਾ ਜਿਹੜਾ ਸ਼ਿਰੇਜ਼ ਹੈ ਉਹਨੇ ਜੈਪਨੀਜ਼ ਦੇ ਅੱਗੇ ਜੈਪਨੀਜ਼ ਦੀ ਜਿਹੜੀ ਸਰਕਾਰ ਦੇ ਬੰਦਿਆਂ ਦੇ ਅੱਗੇ ਕਿਹਾ ਵੀ ਮੈਨੂੰ 3 ਸਾਲ ਦੇ ਦਿਓ ਮੈਂ 3 ਸਾਲ ਦੇ ਅੰਦਰ ਅੰਦਰ ਜਿਹੜਾ ਆਪਣਾ ਝੰਡਾ ਹੈਗਾ ਆਪਣਾ ਫਲੈਗ ਹੈ ਨਾ ਉਹ ਸਾਊਥ ਪੋਲ ਤੇ ਟੰਗਿਆਉਂਗਾ ਉੱਥੇ ਜਾ ਕੇ ਲਾਇਆਉਂਗਾ ਕਹਿੰਦਾ ਕਹਿੰਦਾ ਫੋਰ ਮੈਨੀ ਆਫ ਦੈਮ ਬਹੁਤ ਜ਼ਿਆਦੇ ਦਾ ਕੁਐਸਚਨ ਵਾਸ ਨਾਟ ਕੁਡ ਹੀ ਡੂ ਇਟ ਕਹਿੰਦੇ ਕਿ ਬਹੁਤ ਸਾਰੇ ਲੋਕਾਂ ਦਾ ਸਵਾਲ ਇਹ ਵੀ ਸੀਗਾ ਵੀ ਇਹ ਕਰ ਸਕਦਾ ਹੈ ਵੀ ਹਾਂ ਬਟ ਵਾਈ ਵੁੱਡ ਇਟ ਬੀ ਵਰਥ ਡੂਇੰਗ ਉਹ ਤਾਂ ਇਸ ਵਰਸ ਦੇ ਵਿੱਚ ਝੰਡਾ ਲਾ ਕੇ ਹੋ ਕੀ ਜਾਊਗਾ ਮਤਲਬ ਕੀ ਹੈ ਕਹਿਣਾ ਸੁਣੋ ਕੁਐਸਚਨ ਇਹ ਸੀ ਉਧਰ ਕਹਿੰਦੇ ਵੀ ਕੁਸ਼ਕ ਜੈਪਨੀ ਜਿਹੜੇ ਆਫੀਸ਼ੀਅਲ ਸੀ ਉਹ ਕਹਿੰਦੇ ਪੁਆਇੰਟਲੈਸ ਹੈਗਾ ਸਾਊਥ ਪੋਲ ਤੇ ਜਾਣਾ ਠੀਕ ਹੈ ਇਧਰ ਕਹਿੰਦੇ ਵੀ ਜਿਹੜੇ ਜੈਪਨੀਜ਼ ਦੀ ਗਵਰਨਮੈਂਟ ਸੀ ਨਾ ਉਹਨੇ ਜਿਹੜਾ ਸ਼ਿਰੇ ਸੀ ਉਹਨੇ ਜਾ ਕੇ ਕਿਹਾ ਵੀ ਮੈਂ ਆਪਣਾ ਝੰਡਾ ਸਾਊਥ ਪੋਲ ਤੇ ਜਾ ਕੇ ਲਾ ਕੇ ਆਊਂਗਾ 3 ਸਾਲ ਦੇ ਅੰਦਰ ਅੰਦਰ ਉਹਨਾਂ ਨੂੰ ਇਹ ਡਾਊਟ ਨਹੀਂ ਸੀ ਵੀ ਲਾਊਗਾ ਕਿ ਨਹੀਂ ਲਾਊਗਾ ਉਹਨੂੰ ਪਤਾ ਕੀ ਕਹਿੰਦੇ ਕਹਿੰਦੇ ਯਾਰ ਉੱਥੇ ਲਾਏਗਾ ਉਹਦਾ ਫਾਇਦਾ ਕੀ ਹੈ ਤਾਂ ਡੈਫੀਨਿਟਲੀ ਕਿਉਂਕਿ ਕਿ ਪੁਆਇੰਟਲੈਸ ਤਾਂ ਉਧਰ ਆਪਣੇ ਕੋਲੇ ਪੁਆਇੰਟਲੈਸ ਸੀਗਾ ਤੇ ਇਧਰ ਆਪਣੇ ਕੋਲੇ ਇਹਦਾ ਸਿਨੋਨਿਮ ਮਿਲ ਗਿਆ ਵਰਥ ਡੂਇੰਗ ਵੁੱਡ ਨਾਟ ਇਟ ਵੁੱਡ ਇਟ ਬੀ ਵਰਥ ਡੂਇੰਗ ਕਹਿੰਦਾ ਵਾਏ ਕਿਉਂ ਕਰਨਾ ਯਾਰ ਆਹ ਚੀਜ਼ ਨੂੰ ਆਓ ਤੇ ਇਧਰ ਆਨਸਰ ਤੁਹਾਨੂੰ ਪਤਾ ਹੀ ਹੋਊਗਾ ਹੁਣ ਤਾਂ ਲੱਗੇ ਗਿਆ ਹੁਣ ਕਾਫੀ ਕੁਝ ਐਕਸਪਲੇਨ ਕਰਤਾ ਤੁਹਾਨੂੰ ਆਨਸਰ ਇਸ ਪਲੀਜ਼ ਯੈਸ ਨਾ ਕੋ ਯੈਸ ਨਹੀਂ ਕਹਿਣਾ ਜੇ ਕੋਈ ਬੱਚਾ ਟਰੂ ਦੀ ਜਗ੍ਹਾ ਤੇ ਯੈਸ ਲਾਇਆ ਪੇਪਰ 'ਚ ਗਲਤ ਹੈ ਰੋਂਗ ਹੋ ਤੁਸੀਂ ਜੇ ਟਰੂ ਪੁੱਛਿਆ ਤਾਂ ਟਰੂ ਹੀ ਆਨਸਰ ਦਿਓ ਐਂਡ ਬਹੁਤ ਸਾਰੇ ਸਟੂਡੈਂਟਸ ਆ ਰਹੇ ਟਰੂ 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 ਐਕੂਰੇਟਰੋ ਵੈਰੀ ਗੁੱਡ ਤੇ ਹੁਣ ਚਾਹੀਦਾ ਇੱਕ ਬੱਚਾ ਇਥੋਂ ਤੇ ਮੈਂ ਰਿਕੁਐਸਟ ਕਰਨਾ ਸੋਨੀ ਨੂੰ ਕਿ ਸੋਨੀ ਕੋਈ ਮਰਜ਼ੀ ਇੱਕ ਨਾਮ ਪਿੱਕ ਕਰ ਦੇ ਮੈਨੂੰ ਦੱਸ ਦੇ ਜਿਹੜਾ ਮਰਜ਼ੀ ਹੋਵੇ ਬਸ ਉਹਦਾ ਨਾਮ ਚਾਹੀਦਾ ਤੇ ਮੈਨੂੰ ਕੋਈ ਪਾਰਸ਼ੈਲਿਟੀ ਨਹੀਂ ਮੈਂ ਕਿਸੇ ਨੂੰ ਨਹੀਂ ਜਾਣਦਾ ਲਾਟਰੀ ਬੰਪਰ ਲਾਟਰੀ ਬੰਪਰ ਕੱਢ ਇੱਕ ਬੱਚੇ ਦਾ ਥਰਡ ਦਾ ਜਿਹੜਾ ਮਰਜ਼ੀ ਬੋਲ ਇੱਕ ਨਾਮ ਕਾਜਲ ਸ਼ਰਮਾ
काजल शर्मा, मैनू नहीं पता काजल शर्मा कौन है, ठीक है, पर ताड़ा थर्ड नेम आ गया क्लास दे विच, यू आर गोइंग टू गेट माय 1 month कंप्लीट आइल्स कोर्स। ते मैं थोड़ी गल दसदा ना, ये ना सोचियो कि ऐ भी कोई कोई रद्दी जी चीज पढ़ाऊगा मास्टर, मेरे को ऑनलाइन जी एडमिशन है ना, मैं थोड़ा एक मिनट दिखा दा, एक मिनट पहले एक चीज है ना, मैं पहला थोड़ा ये दिखा दा भी तुसी ऐड किन्ना च करूंगा मैं, फिर थोड़ा लगू भी यार कितने ऐड होने लगे हैं। लैट मी शो यू वन थिंग, रमन ऑनलाइन क्लास है ना जी, ऑनलाइन क्लास वो स्टूडेंट की लिस्ट दिखावा मैं तुम्हें, जे आजो आजो जिदे नाम ऐड होएगा। तो मैं थोड़ा एक चीज़ होर दसदा, आ देख लो जी, आ सारे बच्चों मैं 5000 फीस लैंना गा, तो प्रॉपर GST सब टैक्स पे करदा मैं। आ कोई देखो कोई कैनेडा तो, इटली, चंडीगढ़ है ना, कोई चंपौर कितों कितों है, ये जर्नल दे ने, आ एकेडमिक दी सब तो 5000 फीस है सब तो, आ देख लो 5000। You people are going to get a chance to be a part of this class in a free of cost, and I congratulate again. ਕਿਹੜੇ ਤਿੰਨ ਬੱਚੇ ਸੀ ਪਹਿਲਾ, ਕਿਹੜਾ ਸੀ ਦਮਨ ਸੀ ਪਹਿਲਾ ਮੁੰਡਾ, ਦਮਨ ਢਿੱਲੋਂ ਪਹਿਲਾ, ਦਮਨ ਧਾਲੀਵਾਲ, ਗੁਰਦੀਪ ਸਿੰਘ ਬਲੈਕ ਟਰਬਨ ਵਾਲਾ ਮੁੰਡਾ, ਤੇ ਇੱਕ ਕਾਜਲ ਸ਼ਰਮਾ ਜਿਹਨੇ ਪੰਜਾਬੀ ਚ ਕੋਈ ਕਮੈਂਟ ਕੀਤਾ ਸੀਗਾ। ਤਾਂ ਡੈਫੀਨੇਟਲੀ ਤੁਸੀਂ ਤਿੰਨ ਲੱਕੀ ਹੋਗੇ ਜਿਨ੍ਹਾਂ ਨੂੰ ਮੇਰੀ ਕਲਾਸ 1 ਮਹੀਨੇ ਦੇ ਲਈ ਪੂਰੀ ਫ੍ਰੀ ਮਿਲੂਗੀ। ਹੁਣ ਗੱਲ ਆ ਗਈ ਆਪਣੀ ਫੋਰਥ, ਹੁਣ ਫੋਰਥ ਬੰਦਾ ਵੀ ਚਾਹੀਦਾ ਕਿਉਂਕਿ ਟਿਲ 5 ਬੰਦੇ ਚਾਹੀਦੇ ਨੇ ਬਸ। ਤੇ ਮੈਂ ਉਮੀਦ ਕਰੂੰਗਾ ਕਿ ਹਰ ਅੱਜ 5 ਪੜ੍ਹਾ ਰਿਹਾ, ਕਿ ਕੱਲ੍ਹ ਦੇ ਲਾਈਵ ਕਿਤੇ ਮੈਂ ਆਵਾਂ ਤੁਸੀਂ ਕਹੋ ਵੀ ਸਰ ਅੱਜ ਵੀ 5 5 ਦਾ ਮਤਲਬ 25,000 ਰੁਪਇਆ, ਜੇ ਮੈਂ 10 ਦਿਨ ਪੜ੍ਹਾ ਤਾਂ 2.5 ਲੱਖ ਰੁਪਇਆ ਗੁੰਜੇ ਲੱਗ ਗਿਆ। सब कुछ दे के गए मैं ऑफिस पेज था, कहण का मतलब है कि IDP का मैं हूँ मैंबर बन गया। हूँ यही है कि मैं ब्रिटिश कौंसल आया, मैं ब्रिटिश भी भेज दागा, ठीक है, मेरी दोनों नाल बहुत वधी हैगी। तो वधिया तरीके नाल चलो, रमन ताडे नाल खड़े हमेशा। तो एक कमेंट वधिया जिहा पढ़ा कोई, गुरजीत गल है सर, तुसीं नंबर वन टीचर हो, परमात्मा तुहानूं तरक्की बख्शे। गुरजीत ताडे प्यार नाल बड़ा वधिया चल रहा, ताडे परिवार दे उत्ते बहुत मेहर रहे। I want to be the fourth one. Ranjit Maan, रो ना यार, मेरे नहीं पता मुंडे का कुड़ी है, पर चिंता ना करो, इंटरेस्ट ना पढ़ो। लो जी लास्ट क्वेश्चन है, इन्हों फिनिश करिए, उस तो बाद अगली चीज देखांगे, फिर एक काम करांगे, एक ट्रिक दे आवांगे, बस आप उस तो पढ़ाना इस बार ट्रिक। एक मिनट पेन ड्राइव च पा के दे, एक और नॉलेज वाली है जी पेन ड्राइव च ना, मैं तुम दसूंगा एक चीज, इस तो बाद एक ट्रिक खड़ाऊंगा बहुत इंटरेस्टिंग, बस एक लास्ट क्वेश्चन फिनिश कर दो, एक सेकंड बस मैं जो कॉपी करवा दा, मेरी डी खोल के आयल्स का फोल्डर, नॉलेज का फोल्डर है, नॉलेज का आयल्स के विच, आयल्स उरे, आयल्स का फोल्डर होगा एक ऊपर, चलो ये च नहीं, ये तो पेन ड्राइव है ना डियर, आ चल आयल्स का फोल्डर देखो, आयल्स आ नॉलेज का फोल्डर पैक कर दे, आ रहा नॉलेज, आ कॉपी कर दे, ठीक है, सारा कॉपी कर दे। लाओ जी लास्ट क्वेश्चन फिनिश करिए, फिर उस तो बाद मैं थोड़ी एक नॉलेज दी चीज़ें पढ़ाऊंगा, ठीक है। कहना द ब्रिटिश टीम अनाउंस्ड देयर डिसीजन टू कैरी आउट साइंटिफिक रिसर्च इन अंटार्कटिका बिफोर सीरीज, कहंदे ब्रिटिश टीम ने अनाउंस किया अब द डिसीजन के वो साइंटिफिक रिसर्च करने गए अंटार्कटिका विच सीरीज तो पहला बिफोर सीरीज। हां वो कहंदे, ध्यान सुनो, ब्रिटिश टीम ने यह अनाउंस किया है कि वह सब तो पहला साइंटिफिक रिसर्च आप करेंगे, उस तो बाद शिरेज नूं भेजेंगे, शिरेज नूं पहला नहीं भेजेंगे, वह कहते पहला असं अपनी कोई रिसर्च करवावे उस तो बाद तेनों भेजेंगे। तो हम डेफिनेटली लोकेशन से जाने लिए अपना ब्रिटिश टीम कह सकते हैं, साइंटिफिक रिसर्च कह सकते हैं, मेन मेन जुड़े से पहला नहीं सुने उन्होंने कीवर्ड्स नूं चक लो, ये इतने देखो ब्रिटिश कितना सौखा लग गया, ब्रिटिश आप या ब्रिटिश, ठीक है, एंड साइंस भी हैगा, ब्रांच ऑफ साइंस रहेगा, किसी चीज़ रहेगा, सिस्किंग में नीचे होती, कोई गल नहीं पढ़ावन वाले, ओके सही था क्या, स्क्रीन नहीं शो नहीं सोचता, इट्स ओके। लो जी क्वेश्चन ये सीगा बच्चे, कहंदा ब्रिटिश टीम ने अनाउंस करिया कि
ਉਹ ਸਭ ਤੋਂ ਪਹਿਲਾਂ ਸਾਇੰਟੀਫਿਕ ਰਿਸਰਚ ਆਪ ਕਰਨਗੇ, ਉਸ ਤੋਂ ਬਾਅਦ ਅੰਟਾਰਕਟਿਕਾ ਚ ਸਾਇੰਟੀਫਿਕ ਰਿਸਰਚ ਆਪ ਕਰਕੇ ਫਿਰ ਸ਼ਰੀਜ਼ ਨੂੰ ਭੇਜਣਗੇ। ਪਹਿਲਾਂ ਸ਼ਰੀਜ਼ ਨੂੰ ਨਹੀਂ ਭੇਜ ਰਹੇ, ਉਹਨਾਂ ਨੇ ਆਹ ਗੱਲ ਕਹੀ ਹੈ। ਠੀਕ ਹੈ, ਤਾਂ ਲੋਕੇਸ਼ਨ ਧਿਆਨ ਦੇ ਲਈ ਆਪਣੇ ਕੋਲ ਕੀ ਹੋ ਗਿਆ, ਬ੍ਰਿਟਿਸ਼ ਆਪਾਂ ਨੂੰ ਇਹ ਮਿਲ ਗਿਆ। ਠੀਕ ਹੈ, ਹਾਂਜੀ, ਤੇ ਅੰਟਾਰਕਟਿਕਾ ਨਾਲ ਆਹ ਮਿਲ ਗਿਆ। ਹਾਂਜੀ, ਸਾਇੰਟੀਫਿਕ ਰਿਸਰਚ ਲਿਖਿਆ ਸੀ ਇੱਥੇ, ਲਿਖਿਆ ਬ੍ਰਾਂਚ ਆਫ ਸਾਇੰਸ, ਮਤਲਬ ਕਿ ਸਾਨੂੰ ਲੱਗਿਆ ਸਾਇੰਸ ਨਾਲ ਰਿਲੇਟਡ ਵੀ ਕੋਈ ਗੱਲ ਮਿਲ ਗਈ ਸਾਨੂੰ। ਠੀਕ ਹੈ, ਹੁਣ ਅਸੀਂ ਜਿੱਥੇ ਸਾਡੀ ਸਟਾਰਟਿੰਗ ਹੋ ਰਹੀ ਹੈ ਕਿਤੋਂ ਵੀ ਤੁਸੀਂ ਪੜ੍ਹਨਾ ਸਟਾਰਟ ਕਰ ਸਕਦੇ ਹੋ। ਤੇ ਹਮੇਸ਼ਾ ਪੜ੍ਹਨ ਦਾ ਮਤਲਬ ਇਹ ਹੁੰਦਾ ਹੈਗਾ ਕਿ ਜਿੱਥੇ ਆਪਾਂ ਨੂੰ ਜਿੱਥੇ ਕੀਵਰਡ ਮਿਲ ਗਿਆ ਤਾਂ ਜਿੱਥੋਂ ਉਹ ਸੈਂਟੈਂਸ ਸ਼ੁਰੂ ਹੋ ਰਿਹਾ ਉੱਥੋਂ ਪੜ੍ਹਨਾ ਹੁੰਦਾ। ਠੀਕ ਆ, ਹਾਨੂੰ ਕਿੱਥੋਂ ਪੜ੍ਹੀ? ਹਾਂਜੀ, ਆਪਾਂ 15 ਇਅਰਸ ਅਰਲੀ ਕਹਿੰਦਾ 15 ਇਅਰਸ ਅਰਲੀਅਰ ਦ ਇੰਟਰਨੈਸ਼ਨਲ ਜੀਓਗ੍ਰਾਫੀਕਲ ਕਾਂਗਰਸ ਹੈਡ ਸੈਡ ਦੈਟ ਐਜ਼ ਦ ਲਾਸਟ ਅਨਨੋਨ ਕੰਟੀਨੈਂਟ ਆਫ ਅੰਟਾਰਕਟਿਕ offered the chance to add to knowledge in almost every branch of science. ਦੇਖੋ ਇੱਥੇ ਬਹੁਤ ਕੁਝ ਪੜਿਆ ਹੈ ਪਰ ਇੰਨਾ ਕੁ ਪਤਾ ਹੈ ਕਿ ਸਾਡੇ ਕੁਐਸਚਨ ਦੇ ਨਾਲ ਇਸ ਗੱਲ ਦਾ ਕੋਈ ਲੈਣਾ ਦੇਣਾ ਨਹੀਂ ਆ। ਉਹਨਾਂ ਨੇ ਤਾਂ ਬ੍ਰਿਟਿਸ਼ ਨੇ ਕਿਹਾ ਸੀ ਕਿ ਬ੍ਰਿਟਿਸ਼ ਨੂੰ ਵੀ ਪੜ੍ਹ ਲਓ ਥੋੜਾ ਜਿਹਾ। ਸੋ ਲਾਈਕ ਦ ਬ੍ਰਿਟਿਸ਼ ਸ਼ਰੀਜ਼ ਪ੍ਰੈਜ਼ੈਂਟਡ ਹਿਸ ਐਕਸਪੈਂਡੀਸ਼ਨ ਐਜ਼ ਅ ਸਰਚ ਆਫ ਨੋਲੇਜ। ਹਾਂਜੀ, ਹੁਣ ਦੇਖੋ ਤੁਹਾਨੂੰ ਜਿਹੜੇ ਵਰਡਸ ਸਾਰੇ ਮਿਲ ਗਏ ਪਰ ਸਾਡੀ ਜਿਹੜੀ ਇਹ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਜਿਹੜੀ ਰਿਸਰਚ ਸ਼ਰੀਜ਼ ਤੋਂ ਵੀ ਪਹਿਲਾਂ ਕਰ ਲਾਂਗੇ, ਪਹਿਲਾਂ ਰਿਸਰਚ ਕਰਨ ਦੀ ਗੱਲ ਬਿਲਕੁਲ ਨਹੀਂ ਹੋਈ ਹੈਗੀ। ਦੈਟਸ ਵਾਈ ਆਨਸਰ ਇਜ਼ ਐਕੂਰੇਟ ਆਨਸਰ ਕੀ ਹੈ ਦੈਟ ਇਜ਼ ਕਾਲਡ ਅ ਨਾਟ ਗਿਵਨ ਕਿਉਂਕਿ ਸਟੇਟਮੈਂਟ ਮਿਲ ਗਈ ਹਾਫ। So this is called the real happiness of teaching and I'm really feeling very proud ke tusi sare meri class ch inna banne baithe ho katto kat 2000 ja 2100 banda ikattha padhauna te inu main kehna vi ik khushi di gall aa te tusi sare bhain bhra dost mitra mere samne baithe ho hai na jehde follow karde ho very good love you sare nu bahut pyar te tusi ummeed hai tusi ik var mainu comment de vich eh dass do ke true false clear hoye kana ਕਲੀਅਰ ਹੈ ਜਿਹੜਾ ਟੌਪਿਕ ਹੈ ਆਪਣਾ ਮੈਨੂੰ ਇਹ ਦੱਸ ਦਿਓ ਬਸ ਐਕੂਰੇਟ ਦਾ ਨੋਟ ਗਿਵਨ ਹੈ ਜੇ ਟੌਪਿਕ ਕਲੀਅਰ ਹੈ ਫਿਰ ਇਸ ਤੋਂ ਅਗਲਾ ਮੋਡਿਊਲ ਮੈਂ ਪੜ੍ਹਾਉਣਾ ਸ਼ੁਰੂ ਕਰੂੰਗਾ ਅਤੇ ਉਹ ਹੋਏਗਾ ਲਿਸਨਿੰਗ ਅਤੇ ਲਿਸਨਿੰਗ ਦੀ ਪਤਾ ਕੀ ਚੀਜ਼ ਪੜ੍ਹਾਊਂਗਾ ਮੈਪ ਲਿਸਨਿੰਗ ਦਾ ਮੈਪ ਕਲੀਅਰ ਕਰਾ ਦੂੰਗਾ ਪੇਪਰ ਦੇ ਵਿੱਚ ਵਨ ਬੈਂਡ ਦਾ ਆਉਂਦਾ ਹੈਗਾ ਕਿਉਂਕਿ ਬੱਚਿਆਂ ਨੂੰ ਮੈਪ 'ਚ ਬਹੁਤ ਦਿੱਕਤ ਆਉਂਦੀ ਆ ਇਹਦਾ ਦੇਖ ਕੇ ਲੱਗਦਾ ਬੜਾ ਸਿੰਪਲ ਆਪਾਂ ਕਰ ਲਾਂਗੇ ਬਸ ਬੱਚੇ ਉਹਦੀ ਲੈਫਟ ਰਾਈਟ ਨਾਰਥ ਸਾਊਥ 'ਚ ਹੀ ਉਲਝ ਜਾਂਦੇ ਆ ਠੀਕ ਹੈ ਲਓ ਜੀ ਬਸ ਮੈਨੂੰ ਇਹ ਦੱਸ ਦਿਓ ਵੀ ਕਲੀਅਰ ਹੈਗਾ ਟੌਪਿਕ ਗੁਰਕਮਲ ਥੈਂਕਸ ਬ੍ਰੋ ਮੈਂ ਕਿਸੇ ਸੈਂਟਰ ਤੋਂ ਨਹੀਂ ਸੀ ਜਾ ਸਕਦੀ ਬਟ ਲਾਸਟ 10 ਡੇਜ਼ ਤੋਂ ਮੈਂ ਤੁਹਾਡਾ ਚੈਨਲ ਤੋਂ ਬਹੁਤ ਕੁਝ ਸਿੱਖਿਆ ਗੁਰਕਮਲ ਤੁਹਾਨੂੰ ਬਹੁਤ ਪਿਆਰ ਹੈ ਮੈਂ ਬਹੁਤ ਰਿਪਲਾਈ ਬੜੇ ਰੇਅਰ ਕਰਦਾ ਪਰ ਜੇ ਤੁਸੀਂ ਮੈਨੂੰ ਮੈਸੇਜ ਕਰਕੇ ਦੇਖੋਗੇ ਨਾ ਵੀ ਆਈ ਐਮ ਗੁਰਕਮਲ ਅਤੇ ਮੈਂ ਤੁਹਾਡਾ ਰਿਪਲਾਈ ਜ਼ਰੂਰ ਕਰੂੰਗਾ ਠੀਕ ਆ ਤੁਹਾਡੇ ਨਾਲ ਬੜਾ ਪਿਆਰ ਹੈ ਐਵੇਂ ਦੇ ਕਮੈਂਟਸ ਨੇ ਨਾ ਜਿਹੜੇ ਮੈਨੂੰ ਇੰਨੀ ਐਨਰਜੀ ਦਿੰਦੇ ਆ ਬਸ ਇਹ ਦੱਸ ਦਿਓ ਵੀ ਟੌਪਿਕ ਕਲੀਅਰ ਹੋਏਗਾ ਦੈਟਸ ਇਟ ਫਿਰ ਆਪਾਂ ਆਪਣੇ ਅਗਲੀ ਚੀਜ਼ 'ਤੇ ਆਉਂਦੇ ਹਾਂ ਮੇਰਾ ਐਗਜ਼ਾਮ ਹੈ 8 ਮਈ ਕੋ ਦੇਖ ਬੱਚੇ ਮੈਂ ਤੁਹਾਨੂੰ ਗੱਲ ਦੱਸਦਾ ਪੇਪਰ ਦੀ ਟੈਨਸ਼ਨ ਨਾ ਲਓ ਆਇਲਸ ਨੂੰ ਜਿੰਨਾ ਹਾਵੀ ਕਰੋਗੇ ਆਪਣੇ ਉੱਤੇ ਨਾ ਆਇਲਸ ਉਨਾ ਔਖਾ ਹੋ ਜਾਊਗਾ ਤੇ ਮੈਂ ਰਿਕੁਐਸਟ ਕਰਦਾ ਮੈਂ ਅੱਜ ਤੁਹਾਨੂੰ ਕੀ ਕੀ ਪੜ੍ਹਾਇਆ ਦੇਖੋ ਮੈਂ ਮੈਚਿੰਗ ਪੜ੍ਹਾਈ ਮੈਂ ਫਿਲ ਇਨ ਦਾ ਬਲੈਂਕਸ ਪੜ੍ਹਾਈ ਮੈਂ ਟਰੂ ਫਾਲਸ ਪੜ੍ਹਾਈ ਪੇਪਰ ਦੇ ਵਿੱਚ ਇਹ ਤੁਹਾਨੂੰ ਤਿੰਨੇ ਚੀਜ਼ਾਂ ਨੇ ਆਉਣਾ ਹੈਗਾ ਮੇਰੀਆਂ ਜਿਹੜੀਆਂ ਜਿਹੜੀਆਂ ਟ੍ਰਿਕਸ ਨੇ ਜੇ ਕੋਈ ਬੱਚਾ ਹੁਣ ਆਇਆ ਨਾ ਕਲਾਸ ਦੇ ਵਿੱਚ ਤਾਂ ਟੈਨਸ਼ਨ ਨਾ ਲਓ ਉਹ ਜਸਟ ਵੀਡੀਓ ਨੂੰ ਓਨ ਕਰ ਲਿਓ ਮੈਂ ਪਾਉਂਗਾ ਅਪਲੋਡ ਕਰੂੰਗਾ ਹੀ ਤੁਸੀਂ ਜਦੋਂ ਮਰਜ਼ੀ ਦੇਖ ਲਿਓ ਤੁਹਾਨੂੰ ਬਹੁਤ ਵੈਲਿਊ ਪਤਾ ਲੱਗੂਗੀ ਠੀਕ ਆ ਲਓ ਜੀ ਆਓ ਤੇ ਮੈਨੂੰ ਇਹਦਾ ਟੌਪਿਕ ਹਾਂ ਕਲੀਅਰ ਹੈ ਦੈਟਸ ਓਕੇ ਦੈਟਸ ਓਕੇ ਦਲਪ੍ਰੀਤ ਕੌਰ ਅੱਗ ਲੜਕੀ ਅਬਰੀ ਹੈ ਵੈਰੀ ਗੁੱਡ ਲਓ ਜੀ ਕਰੀਏ ਅਗਲੀ ਚੀਜ਼ ਨੂੰ ਸ਼ੁਰੂ ਆਪਾਂ ਪੜ੍ਹਾਉਂਦੇ ਹਾਂ ਹੁਣ ਆਇਲਸ ਲਿਸਨਿੰਗ ਦਾ ਮੈਪ ਤੇ ਇੱਕ ਗੱਲ ਯਾਦ ਰੱਖਿਓ ਇਹ ਵਨ ਬੈਂਡ ਦਾ ਆਉਂਦਾ ਹੈਗਾ ਮੈਂ ਬਹੁਤ ਰੇਅਰ ਐਵੇਂ ਦੀਆਂ ਚੀਜ਼ਾਂ ਪੜ੍ਹਾਉਂਦਾ ਹੁੰਦਾ ਅਤੇ ਮੈਂ ਜਿਵੇਂ ਪੜ੍ਹਾਊਂਗਾ ਨਾ ਉਹਨੂੰ ਫੋਲੋ ਕਰ ਲਿਓ ਅਤੇ ਜਿਵੇਂ ਤੁਹਾਨੂੰ ਸਮਝਾਊਂਗਾ ਤਾਂ ਡੈਫੀਨੇਟਲੀ ਜਿਹੜਾ ਤੁਹਾਡਾ ਆਂਸਰ ਹੈ ਉਹ ਬਹੁਤ ਅੱਛੇ ਤਰੀਕੇ ਨਾਲ ਤੁਸੀਂ ਕਲੀਅਰ ਕਰ ਲਓਗੇ ਆਓ ਆਪਾਂ ਸ਼ੁਰੂ ਕਰਦੇ ਹਾਂ ਬਟ ਮਹਿਕ ਤੇਰੀ ਸਿਸਟਰ ਆ ਜਿਹੜੀ ਬੈਠੀ ਹੈ ਮੇਰੇ ਨਾਲ ਵੀਰੇ ਹੈ ਨਾ ਕੋਈ ਨਾ ਕਹਿੰਦਾ ਮੈਡਮ ਬਹੁਤ ਸੋਹਣੀ ਹੈ ਥੈਂਕ ਯੂ ਮਾਸਟਰ ਵੀ ਬਹੁਤ ਸੋਹਣਾ ਹੋਊਗਾ ਸਰ ਪਲੀਜ਼ ਦਾਖਲ ਕਰ ਲਓ ਮੇਰਾ ਨਾਮ ਗੁਰਜੀਤ ਗਾਲਿਬ ਗਾਲਿਬ ਕਰਦੇ ਹਾਂ ਕਰਦਾ ਕਰਦਾ ਗੌਰ ਲਓ ਜੀ ਮੈਂ ਤੁਹਾਨੂੰ ਇੱਕ ਚੀਜ਼ ਕਹਿੰਦਾ ਬਹੁਤ ਵਧੀਆ ਬਾਈ ਜੀ ਸਮਝ ਲੱਗ ਗਿਆ ਕਮਲ ਕੁਮਾਰ ਬਹੁਤ ਪਿਆਰ ਬੱਚੇ ਤੇਰੇ ਨਾਲ ਮੈਂ ਤੁਹਾਨੂੰ ਇੱਕ ਗੱਲ ਕਹਾਂ ਜਿੱਥੋਂ ਸਿੱਖੀ ਦੇ ਨਾ ਮੈਂ ਪਟਿਆਲੇ ਮਹਿੰਦਰਾ ਕਾਲਜ 'ਚੋਂ ਪੜ੍ਹਿਆ ਹੋਇਆ ਯੂਨੀਵਰਸਿਟੀ ਪੜ੍ਹਿਆ ਮੈਂ ਜਦੋਂ ਵੀ ਜਾਈਦਾ ਨਾ ਉਸ ਡਰ ਦੇ ਅੱਗੇ ਨਾ ਮੱਥਾ ਟੇਕ ਕੇ ਆਈਦਾ
ਮੱਥਾ ਟੇਕ ਕੇ ਝੁੱਕ ਕੇ ਮੈਂ ਲੰਬੇ ਪੈ ਕੇ ਵੀ ਮੈਂ ਨੱਕ ਰਗੜ ਕੇ ਆਉਣਾ ਕਿ ਇੱਕ ਆਹ ਜਗ੍ਹਾ ਜਿੱਥੋਂ ਮੇਰੀ ਜ਼ਿੰਦਗੀ ਬਣੀ ਹੈ ਨਾ। ਤਾਂ ਮੈਂ ਬੇਨਤੀ ਇਹ ਕਰਦਾ ਵੀ ਕੋਈ ਨਾ ਵਿੱਚ ਹੁੰਦੇ ਆ ਦੋ ਚਾਰ ਕਮੈਂਟਸ ਹੁੰਦੇ ਆ ਮੇਰੇ ਹੈ ਨਾ ਟੇਢੇ ਵਿੰਗੇ ਜੇ, ਕਿਵੇਂ ਮੈਂ ਤੁਹਾਨੂੰ ਦੱਸਦਾ ਦੋ ਚਾਰ ਕਮੈਂਟਸ ਐਵੇਂ ਦੇ ਹੁੰਦੇ ਆ ਕਿਉਂਕਿ ਡੈਫੀਨੇਟਲੀ ਕੰਪੀਟੀਟਰ ਤਾਂ ਹੋਊਗਾ ਵਿੱਚ ਇੱਕ ਅੱਧਾ ਹੀ ਹੈ ਨਾ, ਬਾਕੀ ਪਿਆਰ ਕਰਨ ਵਾਲੇ ਤਾਂ ਦੁੱਗਣੇ ਥੋਗਣੇ ਹੈਗੇ ਹੈਗੇ। ਤਾਂ ਮੈਂ ਇੱਕ ਚੀਜ਼ ਨੂੰ ਬੜੇ ਵਧੀਆ ਤਰੀਕੇ ਨਾਲ ਸਮਝਾਵਾਂ ਤੁਹਾਨੂੰ, ਜੀ ਤੂੰ ਸਿੱਖੀ ਦਾ ਨਾ ਉਹਨੂੰ ਮਾੜਾ ਨਹੀਂ ਬੋਲੀਦਾ, ਇਹ ਗੱਲ ਜ਼ਿੰਦਗੀ 'ਚ ਯਾਦ ਰੱਖਿਓ। ਮੈਂ ਆਪਦੀ ਗੱਲ ਨਹੀਂ ਕਰਦਾ, ਚਾਹੇ ਭਰਾਵਾ ਮੇਰੇ ਤੁਸੀਂ ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਹਿ ਲਓ, ਮੈਂ ਤਾਂ ਤੁਹਾਡਾ ਫਿਰ ਵੀ ਛੋਟਾ ਜਿਹਾ ਵੱਡਾ ਭਰਾ ਹੀ ਹੈਗਾ। ਪਰ ਜ਼ਿੰਦਗੀ 'ਚ ਇੱਕ ਗੱਲ ਯਾਦ ਰੱਖੀਓ, ਜੀ ਤੋਂ ਸਿੱਖੀ ਦਾ ਉਹਨੂੰ ਮਾੜਾ ਨਹੀਂ ਕਹੀਦਾ, ਬਸ ਇਹ ਅਸੂਲ ਜ਼ਿੰਦਗੀ ਦਾ ਅਪਣਾ ਲਓ। ਅਤੇ ਮੈਂ ਤੁਹਾਨੂੰ ਪੜ੍ਹਾਉਂਦਾ ਮੈਪ ਪੜ੍ਹਾਊਂਗਾ, ਅਤੇ ਜਦੋਂ ਮੈਪ ਪੜ੍ਹਾ ਕੇ ਹਟੂੰਗਾ ਤਾਂ ਡੈਫੀਨੇਟਲੀ ਫਿਰ ਮੈਂ ਐਕਸਪੈਕਟ ਕਰੂੰਗਾ ਤੁਹਾਡੇ ਤੋਂ, ਮੈਂ ਫਿਰ ਆਪ ਕਹੂੰਗਾ ਕਿ ਵੀ ਹੁਣ ਸਬਸਕ੍ਰਾਈਬ ਕਰੋ। ਹਾਲੇ ਨਹੀਂ ਕਹਿੰਦਾ ਨਾ, ਇਹ ਨਹੀਂ ਹੈਗਾ ਐਡਾ ਗਰੀਡੀ ਨਹੀਂ ਹੈਗਾ ਵੀ ਮੈਂ ਵਾਰ ਵਾਰ ਕਹੂੰਗਾ ਹਰ ਇੱਕ ਚੀਜ਼ ਪੜ੍ਹਾਉਣ ਤੋਂ ਬਾਅਦ ਨਾ। ਮੈਪ ਪੜ੍ਹਾਊਂਗਾ, ਜੇ ਸੈਟਿਸਫੈਕਸ਼ਨ ਹੋਊਗੀ, ਲੱਗਿਆ ਪਤਾ ਵੀ ਯਾਰ ਆਹ ਬੰਦਾ ਐਂਡ ਕਰਾ ਦੂਗਾ ਮੈਪ ਪੜ੍ਹਾ ਕੇ, ਜੋ ਦਿਲ ਕਰਦਾ ਤੁਸੀਂ ਕਰਦੇ ਹੋ, ਜੇ ਨਹੀਂ ਹੋਊਗਾ ਨਾ ਫਿਰ ਤੁਸੀਂ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਹਾਂ। ਅਤੇ ਆਓ ਆਪਾਂ ਕਰਦੇ ਹਾਂ ਟੋਕ ਆਪਣੇ ਆਇਸੇ, ਮੈਂ ਇੱਕ ਵਾਰ ਓਪਨ ਕਰਦਾ ਫਿਰ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਸ਼ੋਅ ਕਰਦਾ, ਠੀਕ ਆ। ਬਸ ਮੈਨੂੰ ਇੱਕ ਮਿੰਟ ਦਿਓ ਅਤੇ ਮੈਂ ਤੁਹਾਨੂੰ ਮੈਪ ਦੀ ਟ੍ਰਿਕ ਸਿਖਾਊਂਗਾ, ਅਤੇ ਪੇਪਰ ਦੇ ਵਿੱਚ ਜਿਵੇਂ ਆ ਗਿਆ ਬਸ ਗਾਹ ਪਾ ਦਿਓ, ਤੁਸੀਂ ਫਿਰ ਫੀਲ ਕਰੀਓ ਵੀ ਹਾਂ ਸਰ ਕੋਈ ਗੱਲਬਾਤ ਬਣੀ ਆ, ਅਤੇ ਪੇਪਰ ਦੇ ਵਿੱਚ ਫਿਰ ਪਤਾ ਲੱਗੂ ਵੀ ਯਾਰ ਕਿਵੇਂ ਕਲੀਅਰ ਕਰਨਾ, ਠੀਕ ਆ। ਇੱਕ ਸੈਕਿੰਡ ਬਸ ਮੈਂ ਓਪਨ ਕਰਦਾ ਇਹਨੂੰ, ਜੇ ਇਹਨੇ ਪਾਣੀ ਪੂਣੀ ਪੀ ਕੇ ਆਉਣਾ ਪੀ ਆਓ, ਬਸ ਮੈਨੂੰ ਇੱਕ ਮਿੰਟ ਦਿਓ ਮੈਂ ਫਾਈਂਡ ਆਊਟ ਕਰਦਾ ਉਸ ਮੈਪ ਨੂੰ। ਹਾਲੇ ਰੁਕ ਜਾਓ, ਓਕੇ ਓਕੇ ਦੈਟਸ ਫਾਈਨ, ਫਿਰ ਮਿਸਟੇਕ ਨਹੀਂ ਰਹਿਣ ਦੇਊਂਗਾ, ਠੀਕ ਆ। ਹਾਂ ਇੱਕ ਵੀਡੀਓ ਸੀਗਾ ਬਹੁਤ ਸੋਹਣਾ ਮੈਪਸ ਦਾ, ਸੋਰੀ ਵੀਡੀਓ ਪਿਆ ਜੀ ਮੈਪ ਦਾ ਇੱਥੇ, ਆਹ ਮਿਲ ਗਿਆ, ਵੈਰੀ ਗੁੱਡ ਦੈਟਸ ਫਾਈਨ। ਇੱਕ ਮਿੰਟ ਹਟ ਜਾ। ਲਓ ਜੀ ਮਿੱਤਰ ਪਿਆਰਿਓ, ਮੈਂ ਤੁਹਾਨੂੰ ਸਭ ਤੋਂ ਵਧੀਆ ਚੀਜ਼ ਸਿਖਾਉਣਾ, ਦੇਖੋ ਗੱਲ ਸੁਣੋ, ਜਿਸ ਤਰੀਕੇ ਨਾਲ ਪੜ੍ਹਾਊਂਗਾ ਨਾ ਤੁਸੀਂ ਇਹ ਫੀਲ ਕਰੋਗੇ ਕਿ ਯਾਰ ਆਹ ਬੰਦਾ ਪੜ੍ਹਾ ਕਿਵੇਂ ਰਹੇਗਾ, ਡਨ। ਸੋਰੀ ਕੁਆਲਿਟੀ ਇੰਨੀ ਕੁ ਹੈ ਇਹਦੀ, 480 ਉਹ ਹੈ, ਤਾਂ ਥੋੜ੍ਹਾ ਜਿਹਾ ਕੁਆਲਿਟੀ ਨਾਲ ਮੇਰੀ ਸਕਰੀਨ 'ਤੇ ਕਰ ਦੇ ਮੈਪ ਨੂੰ ਮੇਰੀ, ਹੈਂ ਮੈਂ ਕਹਿੰਦਾ ਮੇਰੀ ਫੋਟੋ ਆ ਰਹੀ ਹੈ, ਮੈਨੂੰ ਮੈਪ 'ਤੇ ਲਿਆ ਦੇਣਾ ਉੱਥੇ, ਹਾਂ ਦੈਟਸ ਫਾਈਨ। ਮੈਨੂੰ ਕੰਪਿਊਟਰ ਘੱਟ ਆਉਂਦਾ ਚਲਾਉਣਾ ਪਰ ਅੰਗਰੇਜ਼ੀ ਪੜ੍ਹਾ ਦੇਣਾ ਮੈਂ। ਚਲੋ ਆ ਜਾਓ, ਤੁਹਾਨੂੰ ਮੈਂ ਸਿਖਾਉਂਦਾ ਮੈਪ ਆਇਲਸ ਦਾ ਲਿਸਨਿੰਗ ਦੇ ਵਿੱਚ, ਜਦੋਂ ਤੁਹਾਨੂੰ ਪੇਪਰ ਦੇ ਵਿੱਚ ਮੈਪ ਆ ਗਿਆ, ਮੈਪ 'ਤੇ ਕਿਵੇਂ ਪੜ੍ਹਾਊਂਗਾ, ਇਹ ਨਹੀਂ ਹੈਗਾ ਮੈਂ ਉਵੇਂ ਪਲੇਅ ਕਰ ਦੂੰਗਾ ਲਿਸਨਿੰਗ, ਇੱਕ ਇੱਕ ਅੱਖਰ ਵਿਦ ਸਬ ਟਾਈਟਲ, ਅਤੇ ਜੇ ਤੁਸੀਂ ਐਵੇਂ ਖੁਸ਼ ਹੋ ਗਏ ਨਾ ਵੀ ਯਾਰ ਆਹ ਬੰਦੇ ਨੇ ਆਹ ਚੀਜ਼ ਪੜ੍ਹਾਈ ਹੈ ਨਾ, ਫਿਰ ਮੈਨੂੰ ਖੁਸ਼ੀ ਹੋਊਗੀ ਵੀ ਹਾਂ ਮੈਂ ਦਿਲੋਂ ਪੜ੍ਹਾ ਰਹੇਗਾ। ਲਓ ਜੀ ਆ ਜਾਓ, ਅਤੇ ਪੜ੍ਹਾਉਣ ਦਾ ਤਰੀਕਾ ਸਿਖਾਉਂਦਾ ਮੈਂ। ਸਭ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਵੀ 11 to 16 ਕੁਸ਼ਚਨ ਨੇ, ਮਤਲਬ ਕਿ 11 to 16 ਤੱਕ ਕੁਸ਼ਚਨ ਨੇ। ਦਾ ਬ੍ਰੈਂਡਨ ਕੰਪਲੈਕਸ ਹੈ ਜਿਹੜਾ, ਉਹਦੀ ਟੋਕ ਕਰਨੀ ਹੈ, ਚਾਹੀਦਾ ਪਤਾ ਕੀ ਆਪਾਂ ਨੂੰ, ਵਿਲਸਨਸ ਡੀਵੀਡੀ ਸ਼ੋਪ, ਸਟੂਡੈਂਟ ਯੂਨੀਅਨ ਆਫਿਸ, ਇੰਜੀਨੀਅਰਿੰਗ ਇੰਸਟੀਟਿਊਟ, ਫਿਟਨੈਸ ਰੂਮ ਅਤੇ ਬੁੱਕ ਸ਼ੋਪ। ਅਤੇ ਇੱਕ ਗੱਲ ਹੋਰ ਆ, ਇਹ ਜਿੰਨੀਆਂ ਵੀ ਚੀਜ਼ਾਂ ਤੁਸੀਂ ਕਰਨੀਆਂ ਨੇ ਜਦੋਂ ਤੁਸੀਂ ਪੇਪਰ ਦੇ ਵਿੱਚ ਕਰੋਗੇ ਨਾ, ਤਾਂ ਇਹ ਗੱਲ ਦੀ ਗੌਰ ਰੱਖੀਓ, ਜਿੰਨੀਆਂ ਵੀ ਆ ਸਾਰੀਆਂ ਚੀਜ਼ਾਂ ਕਰੋਗੇ ਇਹ ਸੀਕੁਐਂਸ ਵਾਈਜ਼ ਆਉਣਗੀਆਂ। ਸੀਕੁਐਂਸ ਵਾਈਜ਼ ਸਮਝ ਲਓਗੇ, ਸੀਕੁਐਂਸ ਵਾਈਜ਼ ਦਾ ਮਤਲਬ ਇਹ ਹੁੰਦਾ ਹੈਗਾ ਕਿ ਕਦੇ ਵੀ ਇਹ ਨਹੀਂ ਹੋਗਾ ਕਿ ਸਭ ਤੋਂ ਪਹਿਲਾਂ ਵਿਲਸਨ ਦੇਤਾ ਜਾਂ ਫਿਰ ਉਸ ਤੋਂ ਬਾਅਦ ਬੁੱਕ ਸ਼ੋਪ ਦੇਤਾ ਜਾਂ ਉੱਪਰ ਇੰਜੀਨੀਅਰਿੰਗ, ਨਾ ਸਭ ਤੋਂ ਪਹਿਲਾਂ 11 ਫਿਰ 12 ਫਿਰ 13 ਫਿਰ 14। 30 seconds ਦਾ ਟਾਈਮ ਦਿੰਦੇ ਆ ਨਾ ਤੁਹਾਨੂੰ ਸਮਝਣ ਦੇ ਲਈ, ਆਓ ਕੀ ਕਰਨਾ ਉਹ 30 seconds 'ਚ ਮੈਂ ਸਮਝਾਉਂਦਾ। ਸਭ ਤੋਂ ਪਹਿਲਾਂ ਗੌਰ ਕਰਨੀ ਆ, ਵਿਲਸਨ ਡੀਵੀਡੀ ਸ਼ੋਪ, ਸਟੂਡੈਂਟ ਯੂਨੀਅਨ ਆਫਿਸ, ਇੰਜੀਨੀਅਰਿੰਗ, ਫਿਟਨੈਸ, ਬੁੱਕ ਸ਼ੋਪ, ਆਹ BEFGHC ਕੁਛ ਵੀ ਨਹੀਂ, ਆਹ ਰੈਸਟੋਰੈਂਟ ਨੇ, ਜਿਹੜੀ ਜਿਹੜੀ ਲਿਖੀ ਚੀਜ਼ ਸਮਝ ਲਿਆ ਕਰੋ, ਠੀਕ ਹੈ। ਆਹ ਐਚ ਬਿਲਡਿੰਗ ਹੈ, ਗੱਲ ਖਤਮ। ਆਹ ਟਰੀਜ਼ ਨੇ, ਹੋਰ ਕੁਛ ਵੀ ਨਹੀਂ ਹੈਗਾ ਮੇਰੇ ਕੋਲ। ਆਓ ਸਬ ਟਾਈਟਲ ਨਾਲ ਇੱਕ ਇੱਕ ਐਂਸਰ ਕਲੀਅਰ ਕਰਵਾਊਂਗਾ, ਅਤੇ ਉਸ ਤੋਂ ਬਾਅਦ ਜਦੋਂ ਪੜ੍ਹਾਤਾ ਨਾ ਫਿਰ ਦੱਸਿਓ ਵੀ ਸਰ ਮਜ਼ਾ ਆਇਆ ਪੜ੍ਹਨ ਦਾ ਕਿ ਨਾ, ਫਿਰ ਆਪਾਂ ਕਲਾਸ ਨੂੰ ਦੇਖਦੇ ਅੱਗੇ ਕਿਸ ਲੈ ਕੇ ਜਾਣਾ ਕਿਸ ਤਰਫ। ਲਓ ਜੀ ਸਬ ਟਾਈਟਲ ਦਿੰਦਾ ਫਿਰ ਪੜ੍ਹਾਉਣਾ, ਠੀਕ ਹੈ। ਇੱਕ ਇੱਕ ਚੀਜ਼ ਨੂੰ ਸੁਣੋ, buildings and the facilities they provide. First, you have some time to look at questions 11 to 16. ਹਾਂ ਆਪਣੇ ਕੋਲੇ ਟਾਈਮ ਹੈ, ਕਿੰਨੇ ਕੁਐਸਚਨ ਦੇਖਣੇ ਆ 11 ਟੂ 16। ਚਲੋ ਜੀ ਲਓ ਜੀ, ਇਹ ਜਿੰਨਾ ਟਾਈਮ ਹੈ
ਇਹਨੂੰ ਰੀਡ ਆਊਟ ਕਰਨ ਦੇਗਾ ਬ੍ਰੈਂਡਨ ਕੰਪਲੈਕਸ ਐਚ ਬਿਲਡਿੰਗ ਟ੍ਰੀ ਰੈਸਟੋਰੈਂਟ ਤੇ ਆ ਚੀਜ਼ਾਂ ਲਓ ਜੀ ਹੁਣ ਸ਼ੁਰੂ ਕਰਦੇ ਹਾਂ ਨਾਓ ਲਿਸਨ ਕੇਅਰਫੁਲੀ ਐਂਡ ਆਨਸਰ ਕੁਐਸਚਨਸ 11 ਟੂ 16 ਠੀਕ ਹੈ ਕੇਅਰਫੁਲੀ ਆਪਣੇ ਲੈਸਨ ਕਰਨੇ ਤੇ ਆਪਣੇ ਕੋਲ ਜੋ ਕੁਐਸਚਨ ਹੈਗੇ ਨੇ ਤੁਹਾਨੂੰ ਸਾਰਿਆਂ ਦੇ ਸਾਹਮਣੇ ਨੇਗੇ 11 ਟੂ 16 ਆਪਾਂ ਲੱਭਣੇ ਆ Welcome everyone to the Brandon Complex. हाँ जिधर Brandon Complex है आ रहे हैं Brandon Complex इसे welcome कर लिया ठीक है. The geographical and we could say spiritual heart of this university. ठीक है geographical जो मर्जी है कोई पंगोल दी गल है तो spiritual उन्हें कोई धार्मिक गल है उदी गल कर रहे हैं ठीक है done. This is basically where everyone eats too, as you can see by looking around. ठीक है जितने सारे बैके खांदे ने तो कौन बदेने Many different cuisines here. हाँ एक आवार्ड देख लो cuisines, cuisines देख लो इधर मतलब पता क्यों होता है ये food होता है कई बार तो अनुना speaking दे विच भी examiner पूछ लेता है describe your favorite cuisine तो cuisine दा मतलब क्या होता है का हाँ जी वरुण गुलाटी तो सी 40 rupees दा donation कितना love you बच्चे thank you आओ Love you Varun, ठीक है? इस तो बाद मैं तड़ना personally कर दूँगा, ठीक है? कहता cuisine एक ता food होता है, food दा synonym cuisine है, पर गौर रखियो, जब एक cuisine दे विच ना एक पूरी country दा food होता है, जब Indian cuisine, सारा Indian, Chinese cuisine, सारा Chinese, Australian cuisine, American cuisine, सारे यहाँ दा आप अपना cuisine, ठीक है? एक है ना Brandon complex दे विच तो ना many different cuisine मिलते हैं उरे। Chinese, Indian and Middle Eastern. Plus the usual fare of a local type. आपने लबने क्या Wilson? All in that corner over there. We have many shops here too. अरे इन्हें कहना we have many shops. साड़ी को ले बहुत सारी shops नहीं. But the biggest is Wilson. आ मजा आ गया ना सुन के देखो. The biggest is Wilson. Biggest, biggest क्यों नहीं वड्डी? ते biggest ता बच्चे आओ रे थोनो ये तो बट मतलब के सारी हैं छोटी हैं ना biggest ता आ ही है. ते ये दा answer बन गया B. ਕੋਈ ਗੱਲ ਨਹੀਂ ਕਈ ਵਾਰ ਲੱਗਦਾ ਵੀ ਨਹੀਂ ਸਰ ਇਹ ਤਾਂ ਸਾਨੂੰ ਲੱਗਦਾ ਨਹੀਂ ਹੈਗਾ ਚਿੰਤਾ ਨਾ ਕਰੋ ਹੋਰ ਕੀਵਰਡ ਦੇਊਗਾ ਬਿਗੈਸਟ ਇਜ਼ ਵਿਲਸਨ ਅੱਗੇ ਦੇਖਿਓ ਕੀ ਕਹੂਗਾ ਰਾਈਟ ਥੇਅਰ ਪ੍ਰੋਵਾਈਡਿੰਗ ਕਲੋਥਿੰਗ ਐਂਡ ਹਾਰਡਵੇਅਰ ਦੈਟਸ ਨੈਕਸਟ ਟੂ ਆਲ ਦ ਰੈਸਟੋਰੈਂਟ ਹਾਂ ਲੋ ਜੀ ਆ ਮਿਲ ਗਈ ਚੀਜ਼ ਇੱਕ ਬੜੀ ਵਧੀਆ ਨਾ ਦੈਟਸ ਨੈਕਸਟ ਟੂ ਆਲ ਦ ਰੈਸਟੋਰੈਂਟ ਆਲ ਦ ਰੈਸਟੋਰੈਂਟ ਆ ਨੇ ਬਿਗੈਸਟ ਕਿਹੜਾ ਹੋਇਆ ਆਹ ਤਾਂ ਐਕੂਰੇਟ ਕੀ ਬਣ ਗਿਆ ਵਿਲਸਨ ਦਾ ਬੀ ਸੈਟੀਸਫੈਕਸ਼ਨ ਆਓ ਇਸ ਤੋਂ ਅਗਲਾ ਕੁਐਸਚਨ ਆਪਣੇ ਡੀਵੀਡੀ ਸ਼ਾਪ ਦੇਖਦੇ ਹਾਂ ਕੀ ਹੈ ਨਾਓ On the opposite side of Wilson's, we... On the opposite side. Opposite kyun hai? Bilkul old samne. Wilson de opposite ki keh rahe hai? We have three shops. Hello ji, we have three shops. Aap yani one, a two, a three. Wilson de opposite saade kole three shops ne giyan. The one in the corner there, closest to the restaurant. Haan, one, badi vadiya cheez hai. One in the corner. Corner de vich. Corner da ik da a corner ho gaya, ik corner a ho gaya. Kehnda, they're closest to the restaurant. Hun restaurant de closest da a ban gaya na corner. Kyunki ik hunda close, ik hunda closer, ik hunda closest. Sab to nede, restaurant de nede, Wilson to opposite. Oh, ki cheez hai? Is for DVDs. लो जी, is for DVD. Definitely आपको पता लग गया, जिधर G है, ये बन गया DVD. Biggest केड़ा सी Wilson आप या सी restaurant दे बिल्कुल opposite Wilson दे opposite तेरने दुकाना ने ते जेडी corner अड़ी restaurant दे बिल्कुल opposite केड़ी आ गई that is called a DVD shop. उन आपका student union office देखने Yes, the DVDs are cheap and affordable, and you can also rent DVD players as well. Moving on. In the corner directly opposite Wilson. देखो, well, moving on the corner directly opposite Wilson. Wilson केड़ा आ रहा है. इधे बिल्कुल directly केड़ा हो गया, आ हो गया. ठीक है, directly opposite ता ही है ना, Wilson's. Is the student union office? Is the student union office? देखो किन्हें वधिया तरीके लब रहे हैं. E केड़ा हो गया student union office. अपना पहला B B Wilson बड़ा रेस्टोरेंट के ऑपोजिट की हो गया अपना डीवीडी शॉप हो गया जेड़ा स्टूडेंट यूनियन ऑफिस हो गया वो ई हो गया एक्यूरेट अपने तीन आंसर निकले तीन रह गए इंजीनियरिंग इंस्टीट्यूट देख रहे हैं कितने हैं ठीक है मैं लग रहा है समझ आ रहा होगा असल तीन पढ़ा रहा फिर उस वक्त रिव्यू लूंगा यस इंसिडेंटली यू आर ऑल एनकरेज्ड टू जॉइन द स्टूडेंट यूनियन एज अ स्टूडेंट यूनियन कार्ड गिव्स यू मेनी बेनिफिट्स including discounts on basically everything you can buy here at the Brandon complex. Outside this complex... Outside this complex. Is complex to bar. Un complex to bar ta pa idhar aawange. On the other side of the road... On the other side of the road. Alo mainu mute idana. Apa ore answer likhda na. Ik apna B si ga, G si ga, te E si ga. Thik hai? Un outside Brandon complex outside...
on the other side of the road, dooji side road te idhar aa gaya apan. You can just see it from here, in fact, is a building that we call by the rather unusual name, the H building. Lo ji, apan nu eh pata lag gaya, Brandon complex to road aa gaya, road to bahar aa gaya apan, te ik building hai ohda naam hai H building. Theek hai, aur aage. Next to this, on the other side of some trees along... Next to this, arikho, is to agge, kush trees ne, some trees aage, done. Along the main road. Along the main road de bilkul naal da laane kenda aage apan. Is the Engineering Institute. Lao ji, apne kole ikke cheez bachi hai, oh bachi hai I, ta definitely ki ho gaya apna, engineering jeda apna bache, oh aage ithe, I. Definitely I apna ure aa chuka. Main ummeed karunga ki tuhanu bade vadhiya tarike naal samajh aa reha hoga. But that doesn't have anything to do with the Brandon complex. Theek hai. One last thing is that just outside this door, near us here, you can see a grassy oval patch. Chalo theek hai. Kehnde ki grassy oval patch hai. Hun oval di shape aa hundi jehdi andaakar shape hundi na bache ohnu kehnde ne aa shape. Theek hai? Oval shape aa rahi. Aa rahi grassy oval patch kehna oh aayega. Well, that's the playing field for what we playing field hai ga, theek hai? Simply called the fitness room. Very which good. Is alongside. Dekho, aa word dhyan suno. Jehda alongside hunda hai, bilkul ode naal naal. Ta definitely ki ho gaya, eh playing field hai, ede bilkul naal alongside ki ho gaya, fitness room ki ho gaya, H. Apna aa gaya hai. Hun last apna chahida hai bookshop. So you can put on some calories here at the restaurants and then burn them off at the fitness room afterwards. Oh, I forgot to mention this shop right here, in the middle. In the middle de vich ik shop hai. Beside the student union. Yaar, beside the student union. Hun student union kithe hai? E te siga, A siga. Idhar vi bharya gaya. Hun middle di gal karda si ta middle ta kala F bache hai na. Student union, it's the bookshop. Bookshop. And as you can see, it's always accurate answer ki ban gaya. That is called a F. ਹੁਣ ਆਪਣੇ ਆਂਸਰ ਕਿਹੜੇ ਕਿਹੜੇ ਆਏ ਸੀਗੇ ਬੀ ਜੀ ਈ ਆਈ ਐਚ ਐਫ ਅਤੇ ਆਪਾਂ ਇਹਦੀ ਕੀ ਦੇਖੀ ਜੇ ਆਪਾਂ ਇਹਦੀ ਉਹ ਦੇਖਦੇ ਹਾਂ ਤਾਂ ਆ ਲਓ ਜੀ ਬੀ ਜੀ ਈ ਆਈ ਐਚ ਐਫ ਐਕੂਰੇਟ ਆਂਸਰਸ ਨੇ ਅਤੇ ਮੈਂ ਬੇਨਤੀ ਕਰਦਾ ਮੈਨੂੰ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਦੱਸ ਦਿਓ ਵੀ ਟੋਪਿਕ ਹੈ ਜਿਹੜਾ ਉਹ ਕਲੀਅਰ ਹੋਇਆ ਕਿੰਨਾ ਲਿਸਨਿੰਗ ਕਿਵੇਂ ਲੱਗੀ ਪਹਿਲਾਂ ਇਹ ਦੱਸੋ ਆ ਜਾਓ ਕਿਵੇਂ ਰਿਹਾ ਪਹਿਲਾਂ ਦੱਸੋ ਦਿਓ ਆਪਣਾ ਆਪਣਾ ਵਿਊ ਸੁਣੀ ਪਾਣੀ ਦੇ ਸੈਟੀਸਫੈਕਸ਼ਨ ਹੋਈ ਆ ਯੈਸ ਓਕੇ ਆ ਇਜ਼ ਇਟ ਕਲੀਅਰ ਮੈਂ ਆਏ ਹਾਏ ਹਾਏ ਗੁਰਜੀਤ ਗਾਲਿਬ ਅੱਜ ਤੂੰ ਲਏਂਗਾ ਐਡਮਿਸ਼ਨ ਮੰਨ ਜੇ ਨਾ ਲੈ ਵੀ ਲਿਖ ਮੁੰਡਿਆ ਗੁਰਜੀਤ ਗਾਲਿਬ ਦਾ ਨਾਮ ਲਿਖ ਡਨ ਖੁਸ਼ ਹੈ ਤੁਹਾਡਾ ਨਾਮ ਹੋ ਗਿਆ ਗੁਰਜੀਤ ਫੋਰਥ ਐਡਮਿਸ਼ਨ 'ਚ ਯੂ ਆਰ ਮਾਈ ਫੇਵਰੇਟ ਅਤੇ ਹੁਣ ਇਹ ਹੈ ਜਿੰਨੇ ਸਟੂਡੈਂਟ ਮੈਂ ਤੁਹਾਨੂੰ ਕੰਟੈਕਟ ਨੰਬਰ ਦੇਊਂਗਾ ਉਹ 'ਤੇ ਤੁਸੀਂ ਆਪਣਾ ਵਟਸਐਪ ਮੈਸੇਜ ਕਰ ਲਿਓ ਤੁਹਾਡੀ ਐਡਮਿਸ਼ਨ ਡਨ ਅਤੇ ਜੇ ਤੁਸੀਂ ਅੱਜ ਤੋਂ ਹੀ ਕਲਾਸ ਲਾਉਣੀ ਹੈ ਕਿਉਂਕਿ ਮੇਰੀ ਕਲਾਸ ਸ਼ਾਮ ਨੂੰ 6 to 8:30 ਹੁੰਦੀ ਆ ਮੈਂ ਡੇਲੀ ਪੜ੍ਹਾਉਂਦਾ ਤੁਸੀਂ ਉਹਦੇ 'ਚ ਵੀ ਆ ਸਕਦੇ ਹੋ ਲਓ ਜੀ ਮਿੱਤਰ ਪਿਆਰੋ ਕਿਉਂ ਓਕੇ ਹੈ ਕੰਮ ਹੈਪੀਨੈਸ ਅਤੇ ਆਪਾਂ ਇੱਕ ਕੰਮ ਕਰਦੇ ਹਾਂ ਵੈਰੀ ਗੁੱਡ ਥੈਂਕ ਯੂ ਜੀ ਥੈਂਕ ਯੂ ਦਿਵਿਆ ਅਰੋੜਾ ਕਿਵੇਂ ਸੈਡ ਹੋ ਤੁਸੀਂ ਠੀਕ ਠਾਕ ਸਭ ਕੁਛ ਉਹ ਮੇਰੇ ਕੋਲ ਜਿਹੜਾ ਪੜ੍ਹੇ ਅਤੇ ਉਹ ਸੈਡ ਹੋਵੇ ਉਹਦਾ ਕੋਈ ਮਤਲਬ ਥੋੜ੍ਹੀ ਆ ਇਹ ਨਹੀਂ ਹੋਣਾ ਚਾਹੀਦਾ ਆ ਜੋ ਮੈਂ ਤੁਹਾਨੂੰ ਇੱਕ ਬੜੀ ਵਧੀਆ ਗੱਲ ਦੱਸਦਾ ਤੁਹਾਡਾ ਮੂਡ ਸੈੱਟ ਕਰਦਾ ਮੁੰਡੇ ਨੂੰ ਕੈਮਰੇ ਉੱਤੇ ਚੱਕ ਹੈਰੀ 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 ਫੋਨ ਕੱਟ ਭਰਿਆ ਉਹਨੂੰ ਕੈਮਰੇ ਨੂੰ ਕਰੋ ਆਇਆ ਉਰਿਆ ਤਰੀਕੇ ਦਿਖਾਈਏ ਕੈਮਰੇ 'ਤੇ ਲੈ ਵੀ ਇਹ ਮੁੰਡਾ ਤੁਰਿਆ ਤੈਨੂੰ ਕਰਾਂ 'ਚ ਇਹ ਆ ਹੈਰੀ ਹੈਰੀ ਇਹਦਾ ਪਿੰਡ ਹੈ ਰੋਗਲਾ ਮੇਰਾ ਅਸਿਸਟੈਂਟਸ ਹੈ ਅਤੇ ਇਹ ਸਾਰੇ ਜਿੰਨੇ ਮੇਰੇ ਫੋਨ ਕਾਲ ਆਉਂਦੇ ਆ ਨਾ ਇਹ ਪਿੱਕ ਕਰਦਾ ਹੈਗਾ ਅਤੇ ਮੈਂ ਦਿਲੋਂ ਕਹਿੰਦਾ ਕਿ ਤੁਸੀਂ ਇਹ ਬੰਦੇ ਨੂੰ ਦਿਲੋਂ ਪਿਆਰ ਕਰੋ ਜਿਹੜੇ ਵੀ ਫੋਨ ਕਰਦੇ ਆ ਮੈਨੂੰ ਨਾ ਮੈਂ ਆਪਣੀ ਫਾਰਵਰਡ ਕਾਲ ਕੀਤੀ ਹੋਈ ਆ ਅਤੇ ਇਹ ਮੁੰਡਾ ਪਿੱਕ ਕਰਦਾ ਇੰਨਾ ਇਮਾਨਦਾਰ ਬੰਦਾ ਅਤੇ ਆ ਜਾ ਵੇ ਤੂੰ ਵੀ ਆ ਜਾ ਇਹ ਆਹ ਮੇਰੀ ਟੀਮ ਦੇ ਦੋ ਬੰਦੇ ਨੇ ਜਿਨ੍ਹਾਂ ਨੇ ਯੂਟਿਊਬ 'ਤੇ ਗਾਹ ਪਾ ਰੱਖਿਆ ਅਤੇ ਮੈਂ ਆਪਣੇ ਤੋਂ ਵੱਧ ਇਹਨਾਂ ਨੂੰ ਪਿਆਰ ਕਰਦਾ ਮੇਰੇ ਵੱਲੋਂ ਇਹਨਾਂ ਦੇ ਲਈ ਇੱਕ ਵਾਰ ਤੁਸੀਂ ਆਪਦੇ ਆਪ ਨਾਲ ਘਰ ਬੈਠੇ ਬੈਠੇ ਕਲੈਪ ਜ਼ਰੂਰ ਕਰਦੇ ਹੋ ਅਤੇ ਮੈਨੂੰ ਖੁਸ਼ੀ ਹੋਊ ਥੈਂਕ ਯੂ ਸੋ ਮੱਚ ਠੀਕ ਆ ਲਵ ਯੂ ਹੈਪੀ ਯੂ
ਜਜ਼ਬਾਤੀ ਬੰਦੇ ਨੇ ਪੂਰੇ। ਆ ਜਾਓ ਜੀ ਆਪਾਂ ਹੁਣ ਅਗਲੀ ਚੀਜ਼ ਪੜਾਉਂਦੇ ਆ ਤੇ ਟ੍ਰਿਕ ਪੜਾਉਣਾ, ਠੀਕ ਹੈ? ਇੱਕ ਬੜੀ ਵਧੀਆ ਚੀਜ਼ ਸਿਖਾਉਣਾ। ਆ ਜਾਓ ਮੂਡ ਬਣਾਉਂਦੇ ਆ, ਠੀਕ ਆ? ਅਜੋ ਅਜੋ ਲੈ ਵੀ ਮੁੰਡੇ ਕਰ ਕੈਮਰਾ ਨੀਚੇ ਪੈਂਡਰੀ ਵਾਗੀ ਮੇਰੇ ਕੋਲ ਇੱਕ ਨੌਲੇਜ ਦੀ ਚੀਜ਼ ਬਣਾਉਂਗਾ ਤੇ ਦੇਖਦੇ ਆ ਫਿਰ ਤੁਸੀਂ ਕੀ ਕਰਦੇ ਹੋਗੇ। ਕਿਵੇਂ ਮੁੰਡਿਆ ਟੱਕਰਾਂ ਖਾਈ ਜਾਣਾ, ਖੈਰ ਸੁੱਖ। ਆ ਜਾਓ ਜੀ ਨੌਲੇਜ ਨੌਲੇਜ ਆ ਰਿਹਾ ਫੋਲਡਰ ਤੇ ਟ੍ਰਿਕ ਪਤਾ ਕੀ ਆ? ਹਾਂਜੀ ਕਰਦਾ, ਉਹ ਵੀ ਕਰਦੇ ਹਾਂ, ਇੱਕ ਮਿੰਟ ਹਟ ਜਾਓ। ਦੇਖੋ ਮੈਂ ਤੁਹਾਨੂੰ ਦੇਵਾਂਗਾ ਇੱਕ ਟਾਰਗੇਟ, ਟਾਰਗੇਟ ਪਤਾ ਕੀ ਉਹ ਪਜ਼ਲ ਦਾ, ਇਹਨਾਂ 'ਚੋਂ ਮੈਨੂੰ ਵਰਡਸ ਲੱਭ ਕੇ ਦੇਣੇ, ਜਿਵੇਂ ਰੂਬੀ ਹੋ ਗਿਆ, ਬਲੌਕਸ ਹੋ, ਮੈਂ ਜਿਹੜੇ ਜਿਹੜੇ 5 ਵਰਡਸ ਕਹੂੰਗਾ ਜਿਹਨੇ ਲੱਭ ਲਏ ਤੇ ਡੈਫੀਨੇਟਲੀ ਬਸ ਉਹਨਾਂ 'ਚੋਂ ਲਾਸਟ ਇੱਕ ਐਡਮਿਸ਼ਨ ਮੈਂ ਉਹਨਾਂ 'ਚੋਂ ਵੀ ਕੱਢੂੰਗਾ। ਅਤੇ ਬੇਨਤੀ ਹੈ ਇੱਕ, ਹੁਣ ਦੇਖੋ ਇੰਨਾ ਜ਼ੋਰ ਲਾ ਰਿਹਾ ਪੜ੍ਹਾ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਟਾਰਗੇਟ ਆ ਗਿਆ, ਤੁਹਾਨੂੰ ਪਤਾ ਵੀ ਕਿਹੜਾ ਟਾਰਗੇਟ ਹੁੰਦਾ ਮੇਰੇ ਕੋਲ, ਤਾਂ ਮੇਰਾ ਇੱਕੋ ਹੀ ਟਾਰਗੇਟ ਹੁੰਦਾ। ਲਓ ਜੀ ਚੈਨਲ 'ਤੇ ਹੋਵੇ ਰਿਹਾ ਆਪੇ ਬਿਨਾਂ ਕਹੇ ਟਾਰਗੇਟ ਖਿੱਚਦਾ, ਮੇਰੇ ਕੋਲ ਆ 933, ਮੈਨੂੰ ਚਾਹੀਦੇ ਆ ਪੂਰਾ 1000, 18000 ਕਰ ਦਿਓ ਪੂਰਾ, ਮਤਲਬ ਮੈਨੂੰ ਚਾਹੀਦੇ ਆ ਟੋਟਲ ਚਾਹੀਦੇ ਆ ਮੈਨੂੰ 70 ਬੰਦੇ, 70 ਸਬਸਕ੍ਰਾਈਬਰ, 35 ਨੇ ਟੋਟਲ, 65 ਸਬਸਕ੍ਰਾਈਬਰ ਚਾਹੀਦੇ ਆ, 118000 ਕਰ ਦਿਓ ਇੱਕ ਮਿੰਟ 'ਚ ਅਤੇ ਮੈਂ ਗਾਹ ਪਾ ਦੂੰਗਾ ਤੁਹਾਨੂੰ ਜਿਹੜੀ ਨਵੀਂ ਲਾਸਟ 5th ਐਡਮਿਸ਼ਨ ਦੇ ਲਈ। ਮੈਨੂੰ 64 ਬੱਚੇ ਚਾਹੀਦੇ ਆ ਅਤੇ ਤੁਹਾਡੇ ਕੋਲ 2 ਮਿੰਟ ਦਾ ਟਾਈਮ ਹੈ, 2 ਮਿੰਟ ਦੇ ਵਿੱਚ ਵਿੱਚ ਸਬਸਕ੍ਰਾਈਬ ਕਰੋ ਚੈਨਲ, ਆਪਣੇ ਦੋਸਤਾਂ ਨੂੰ ਮਿੱਤਰਾਂ ਨੂੰ ਸ਼ੇਅਰ ਕਰੋ, ਕਿਉਂਕਿ ਇਹ ਚੈਨਲ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਆ। ਤੁਹਾਨੂੰ ਲੱਗਦਾ ਜਿਵੇਂ ਵੋਟਾਂ ਮੰਗਣ ਵਾਲੇ ਹੁੰਦੇ ਆ, ਤਾਂ ਮੇਰੇ ਕੋਲ ਸਕਰੀਨ ਦੇ ਉੱਤੇ 17936 ਸ਼ੋ ਹੋ ਰਿਹਾ, ਤਾਂ ਮੈਂ ਰਿਕੁਐਸਟ ਕਰਦਾ ਮੇਰੇ ਜਿੰਨੇ ਭੈਣ ਭਰਾ ਹੋਗੇ ਸਾਰੇ। ਲਓ ਜੀ 40 ਹੋ ਗਏ ਲਾਸਟ, ਤੇ ਮੈਨੂੰ ਚਾਹੀਦੇ ਆ ਓਨਲੀ 6 ਬੰਦੇ ਚਾਹੀਦੇ ਆ ਮੈਨੂੰ, ਯੂਟਿਊਬ ਖੋਲੀ ਸੋਰੀ 6 ਕਹਿ ਗਿਆ 60 60। ਲਓ ਜੀ ਤੁਹਾਡੇ ਸਾਹਮਣੇ ਸਕਰੀਨ ਤੇ ਸ਼ੋ ਰਿਹਾ 43 44 56, ਲਵ ਯੂ ਸਾਰਿਆਂ ਨੂੰ, ਜਿੰਨੀ ਐਨਰਜੀ ਨਾਲ ਮੈਂ ਪੜਾਉਣਾ ਉਨੀ ਐਨਰਜੀ ਨਾਲ ਮਾਰਿਆ ਕਰੋਗੇ ਬਾਉਂਸ ਬੈਕ, ਫਿਰ ਪਤਾ ਲੱਗੇ 53 54 5, ਲਵ ਯੂ। ਜਸਟ 45 ਬੰਦੇ ਚਾਹੀਦੇ ਤੇ ਚੈਨਲ ਤੇ 118000 ਫੈਮਿਲੀ ਮੈਂਬਰ ਹੋ ਜਾਣਗੇ, ਤੇ ਮੈਂ ਲਾਸਟ 40 ਰਹਿ ਗਏ, ਜਸਟ ਹਿੱਟ ਕਰ ਦੋ ਤੁਹਾਡੇ ਪਿਆਰ ਨਾਲ, ਜਦੋਂ 40 ਡੇਟ ਦੋਗੇ ਨਾਲ ਦੀ ਨਾਲ ਰਮਨ ਤੁਹਾਡੇ ਅੱਗੇ ਆ ਜਾਊਗਾ। ਕਾਈਂਡਲੀ 40 40 40 only 40 ਚਾਹੀਦੇ ਆ, ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਗੱਲ ਸੁਣਾਉਣਾ, ਫਿਰ ਉਸ ਤੋਂ ਬਾਅਦ 5th ਐਡਮਿਸ਼ਨ ਦੀ ਗੱਲ ਕਰੂੰਗਾ, ਤੇ ਆ ਜਾਓ ਇੱਕ ਬੜੀ ਵਧੀਆ ਗੱਲ ਸਮਝਾਉਣਾ। ਲਓ ਜੀ ਬੜੇ ਵਧੀਆ ਡੇਕਤੇ, ਇੱਕ ਵਧੀਆ ਜੀ ਗੱਲ ਸੁਣਾਉਣਾ, ਦੋ ਦੋਸਤ ਹੁੰਦੇ ਆ, ਸੁਣ ਦੋ ਮੇਰੀ ਗੱਲ ਬੜੀ ਵਧੀਆ ਸੁਣਾਊਗਾ, ਧਿਆਨ ਨਾਲ ਸੁਣੀਓ, ਬੜੇ ਹੈਪੀ ਰਹੋਗੇ। ਕਹਿੰਦਾ ਦੋ ਦੋਸਤ ਹੁੰਦੇ ਆ, ਉਹਨਾਂ 'ਚ ਨਾ ਜਿਵੇਂ ਅੱਜ ਆਪਣੇ 'ਚ ਸ਼ਰਤਾਂ ਲੱਗ ਰਹੀਆਂ ਨੇ ਨਾ, ਉਹਨਾਂ 'ਚ ਵੀ ਸ਼ਰਤ ਲੱਗਦੀ ਆ, ਇੱਕ ਕੀ ਕਹਿੰਦਾ ਉਹਨੂੰ ਹੁੰਦੀ ਆ ਵਾਲ ਖੁਰਕਣ ਦੀ ਆ, ਐਵੇਂ ਉਹ ਹਮੇਸ਼ਾ ਆਪਣੇ ਵਾਲ ਖੁਰਕਦਾ ਰਹਿੰਦਾ ਹੈਗਾ, ਤੇ ਦੂਜੇ ਨੂੰ ਕੀ ਹੁੰਦੀ ਆ ਆਦਤ ਨੱਕ ਪੂੰਝਣ ਦੀ, ਜਿਹਨੂੰ ਜ਼ੁਕਾਮ ਹੁੰਦਾ ਹੈਗਾ, ਹੈ ਨਾ? ਤਾਂ ਕਹਿਣ ਦਾ ਮਤਲਬ ਕੀ ਹੋ ਗਿਆ ਕਿ ਦੋਨੇ ਸਵੇਰੇ ਉੱਠੇ ਤੇ ਆਪਸ 'ਚ ਉਹਨਾਂ ਨੇ ਕਿਹਾ ਵੀ ਜੇ ਤੂੰ ਅੱਜ ਆਪਣੇ ਵਾਲਾਂ ਨੂੰ ਖੁਰਕਿਆ ਤੈਨੂੰ 500 ਰੁਪਇਆ ਜੁਰਮਾਨਾ, ਠੀਕ ਹੈ? ਉਹ ਕਹਿੰਦਾ ਵੀ ਠੀਕ ਹੈ, ਪਰ ਜੇ ਤੂੰ ਆਪਣੇ ਨੱਕ ਨੂੰ ਪੂੰਝਿਆ 500 ਰੁਪਇਆ ਤੈਨੂੰ ਜੁਰਮਾਨਾ। ਲਓ ਜੀ ਡਨ ਹੋ ਗਿਆ। ਕਹਿੰਦੇ ਕੀ ਹੋਇਆ, ਜਿਹੜਾ ਸੀਗਾ ਜਿਹੜਾ ਵਾਲਾਂ ਨੂੰ ਖੁਰਕਦਾ ਸੀ ਨਾ, ਉਹ ਕੈਪ ਲਿਆਇਆ, ਕੈਪ, ਚਲੋ ਕੈਪ ਲਿਆਇਆ ਨਾ, ਉਹ ਕੀ ਕਰਿਆ ਕਰੇ ਕੈਪ ਨੂੰ ਥੱਲੇ ਡਿੱਗ ਰਿਹਾ ਕਰੇ, ਜਦੋਂ ਚੱਕਿਆ ਕਰੇ ਪਾਇਆ ਕਰੇ ਐਂ ਜੇ ਕਰ ਲਿਆ ਕਰੇ, ਨਾਲ ਦੀ ਨਾਲ ਉਹਦੇ ਵਾਲ ਖੁਰਕ ਲਿਆ ਕਰੇ। ਜਿਹਨੂੰ ਵਿਚਾਰੇ ਨੂੰ ਜ਼ੁਕਾਮ ਸੀਗਾ ਨਾ, ਉਹ ਸੋਚੇ ਵੀ ਇਹ ਤਾਂ ਲਾ ਗਿਆ ਪੰਜਾਬੀ ਆ, ਸਿਸਟਮ ਲਾ ਗਿਆ, ਜਿਗਾੜੀ ਜਿਹਾ ਬੰਦਾ ਕਰ ਗਿਆ। ਕਹਿੰਦਾ ਯਾਰ ਮੈਂ ਆਪਣਾ ਨੱਕ ਕਿਵੇਂ ਪੂੰਝਿਆ, ਮੇਰੇ ਤਾਂ ਜ਼ੁਕਾਮ ਹੀ ਬਹੁਤ ਹੋ ਰਹੇਗਾ। ਉਹ ਕੀ ਕਹਿੰਦਾ, ਕਹਿੰਦਾ ਗੱਲ ਸੁਣਾ, ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ, ਕਹਿੰਦਾ ਜਾਂ ਸੁਣਾ। ਕਹਿੰਦਾ ਤੈਨੂੰ ਪਤਾ ਇੱਕ ਵਾਰ ਕਹਿੰਦਾ ਰਾਮ ਤੇ ਰਾਵਣ ਦੋਨਾਂ ਦੀ ਨਾ ਆਪਸ 'ਚ ਲੜਾਈ ਹੋ ਗਈ। ਉਹ ਕਹਿੰਦਾ ਅੱਛਾ, ਕਹਿੰਦਾ ਫਿਰ, ਕਹਿੰਦਾ ਰਾਮ ਨੇ ਤੀਰ ਛੱਡਿਆ, ਕਹਿੰਦਾ ਕਿਵੇਂ, ਕਹਿੰਦਾ ਐਵੇਂ ਇੱਧਰ ਨੂੰ ਗਿਆ, ਕਹਿੰਦਾ ਅੱਛਾ, ਕਹਿੰਦਾ ਇੱਧਰੋਂ ਰਾਵਣ ਨੇ ਛੱਡਿਆ, ਕਹਿੰਦਾ ਅੱਛਾ, ਕਹਿੰਦਾ ਫਿਰ ਕੀ, ਕਹਿੰਦਾ ਫਿਰ ਤੀਰ ਹੋ ਗਏ ਤੇਜ਼, ਕਿਵੇਂ, ਕਹਿੰਦਾ ਰਾਮ ਇਧਰੋਂ ਰਾਵਣ ਇਧਰੋਂ। ਦਿਸ ਇਜ਼ ਕਾਲਡ ਕਿ ਇੱਕ ਬੰਦਾ ਕਿਵੇਂ ਆਪਣੇ ਸਿਸਟਮ 'ਚ ਜਗਾੜੀ ਬਣਦਾ ਹੁੰਦਾ। ਆਓ ਆਪਣੀ ਅਗਲੀ ਚੀਜ਼, ਆਈ ਨੀਡ ਐਡਮਿਸ਼ਨ, ਇੱਕ ਬੱਚਾ ਲਵ ਯੂ, ਤੇ ਜਦੋਂ ਆਪਣੇ ਤੀਰ ਛੱਡਣੇ ਆ, ਲਵ ਯੂ ਸਾਰਿਆਂ ਨੂੰ, ਸਾਰੇ ਭੈਣ ਭਰਾ ਦੋਸਤ ਮਿੱਤਰ ਡਨ ਓਕੇ ਆ ਜੀ, ਆ ਜਾਓ ਗੁਰਲੀਨ, ਲਵ ਯੂ ਡੀਅਰ ਗੁਰਗਿਰਤ, ਲਵਪ੍ਰੀਤ। ਲਓ ਜੀ ਆਉਂਦੇ ਆ, ਦਿਵਿਆ ਅਰੋੜਾ ਨੂੰ ਐਡਮਿਸ਼ਨ ਚਾਹੀਦੀ, ਮਤਲਬ ਉਹਦਾ ਪਾਵਰ ਸੈਟ ਹੈ। ਲਓ ਜੀ ਦੋ ਬੱਚੇ ਰਹਿ ਗਏ, ਦੋ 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 ਡਨ, ਟਾਰਗੇਟ ਡਨ, ਤੇ ਆ ਜਾਓ ਮੈਂ ਆਪਣੀ ਇੱਕ ਚੀਜ਼ ਦਿੰਦਾ ਲਾਸਟ ਐਡਮਿਸ਼ਨ ਨੂੰ ਸਮਝਾਉਂਦਾ। ਆ ਜਾਓ ਦੇਖੋ ਟਾਰਗੇਟ ਪਤਾ ਕੀ ਹੈ, ਹੁਣ ਟਾਰਗੇਟ ਦੀ ਚੀਜ਼ ਦੱਸਦਾ ਕੀ ਕਰਨੀ ਤੁਹਾਨੂੰ, ਤੁਹਾਨੂੰ ਸਕਰੀਨ ਦੇ ਉੱਤੇ ਸ਼ੋ ਕਰਦਾ ਇੱਕ ਚੀਜ਼, ਆਹ ਦੇਖੋ
ਤੁਸੀਂ ਇਹਦੇ ਚੋਂ ਮੈਨੂੰ ਲੱਭ ਕੇ ਦੇ ਦਿਓ ਕਿਉਂਕਿ ਇਹ ਵਰਡ ਦੇਖੋ ਧਿਆਨ ਨਾਲ ਸੁਣ ਲਓ, ਇਹ ਐਵੇਂ ਵੀ ਬਣਨਗੇ, ਟੇਢੇ ਵੀ ਬਣਨਗੇ, ਪੁੱਠੇ ਵੀ, ਉਲਟੇ ਵੀ, ਜਿਸ ਮਰਜ਼ੀ ਸ਼ੇਪ 'ਚ ਬਣਨਗੇ, ਇਹਦੀ ਗੌਰ ਰੱਖਿਓ ਠੀਕ ਹੈ। ਕਿਉਂਕਿ ਧਿਆਨ ਨਾਲ ਸੁਣ ਲਓ, ਲੈਟ ਮੀ ਸ਼ੋਅ ਯੂ ਵਨ ਥਿੰਗ, ਐਵੇਂ ਵੀ ਵਰਡ ਬਣੂਗਾ, ਐਵੇਂ ਵੀ ਬਣ ਸਕਦਾ, ਉਲਟਾ ਵੀ ਬਣ ਸਕਦਾ, ਪੁੱਠਾ ਵੀ ਬਣ ਸਕਦਾ, ਕਿਸੇ ਵੀ ਤਰੀਕੇ ਨਾਲ। ਮੈਂ ਤੁਹਾਨੂੰ ਦੇਊਂਗਾ ਘੱਟੋ ਘੱਟ 6 ਵਰਡ ਫਾਈਂਡ ਆਊਟ ਕਰਨ ਨੂੰ ਦੇ ਰਿਹਾ ਹੈਗਾ। ਜਦੋਂ 6 ਲੱਭ ਗਏ, ਨਾਲ ਦੀ ਨਾਲ ਸਕਰੀਨ 'ਤੇ ਯੈਸ ਲਿਖ ਦਿਓ, ਅਤੇ ਉਹ ਯੈਸ ਦੇ ਵਿੱਚੋਂ ਕੋਈ ਇੱਕ ਬੰਦਾ 5th ਐਡਮਿਸ਼ਨ ਹੋਏਗੀ, ਫਿਰ ਮੈਂ ਆਪਣੀ ਕਲਾਸ ਨੂੰ ਫਿਨਿਸ਼ ਕਰੂੰਗਾ। ਮੈਨੂੰ ਚਾਹੀਦਾ ਮਿਊਟੇਬਲ ਓਬਜੈਕਟ ਅਰੇ ਕਲਾਸਿਸ ਅਤੇ ਬਲੋਕਸ, ਇਹ 5 ਲੱਭ ਕੇ ਨਾਲ ਦੀ ਨਾਲ ਮੈਨੂੰ ਤੁਸੀਂ ਯੈਸ ਦਾ ਆਪਸ਼ਨ ਦੇ ਦਿਓ, ਅਤੇ ਜਿਹਦੇ ਜਿਹਦੇ ਯੈਸ ਹੋ, ਹੁਣ ਇਹ ਨਹੀਂ ਹੈਗਾ ਫਾਲਤੂ ਯੈਸ, ਤੁਹਾਨੂੰ ਆਇਲਸ ਦੀ ਸੌਣ ਲੱਗੇ, ਜਦੋਂ 5 ਲੱਭਣਗੇ ਉਹ ਤੋਂ ਬਾਅਦ ਹੀ ਯੈਸ ਲਿਖਿਓ। ਲਾਸਟ ਐਡਮਿਸ਼ਨ ਹੈ ਜੀ 5th, ਅਤੇ ਕੱਲ੍ਹ ਦਾ ਲਾਈਵ ਹੋਊਗਾ ਜਿਹੜਾ, ਉਹ ਵੀ ਮੈਂ ਟਾਈਮਿੰਗ ਤੁਹਾਨੂੰ ਮੈਨਸ਼ਨ ਕਰ ਦੂੰਗਾ, ਅਤੇ ਡੇਲੀ ਲਾਈਵ ਆਊਗਾ ਕਿਉਂਕਿ ਲੋਕਡਾਊਨ ਹੈ। ਹੁਣ ਮੈਂ ਵਿਹਲਾ ਜਮੀ ਤਾਂ ਫਿਰ ਮੈਂ ਚਾਹੁੰਦਾ ਕਿ ਮੇਰੇ ਭੈਣ ਭਰਾ ਮੇਰੇ ਸਾਹਮਣੇ ਜੇ ਪੜ੍ਹਦੇ ਆ ਤਾਂ ਮੈਂ ਦਿਲੋਂ ਪੜ੍ਹਾਵਾਂ ਅਤੇ ਮੈਨੂੰ ਖੁਸ਼ੀ ਹੋਊਗੀ। ਲਓ ਜੀ ਆਹ ਯੈਸ ਯੈਸ ਆਉਣ ਲੱਗ ਗਏ, ਮੈਨੂੰ ਇਹ ਲੱਗਦਾ ਵੀ ਅੱਧੇ ਉਈ ਨਹੀਂ ਤੁਹਾਨੂੰ ਆਏ ਸੀ, ਸੌ ਪਈ ਆ ਕਿਤੇ ਉਹੀ ਕਹਿੰਦਾ ਵੀ ਯੈਸ ਸਰ ਡੂੰਡਾ। ਬਲੋਕਸ, ਬਲੋਕਸ ਸੋਨੀ ਆ ਜਾ ਲੱਭੀ ਏ, ਆ ਰਿਹਾ ਬਲੋਕਸ, BLOCKS ਡਨ। ਇੱਕ ਕਲਾਸਿਸ, ਕਲਾਸਿਸ ਆ ਸਿੱਧਾ ਪਿਆ, ਵੈਰੀ ਗੁੱਡ। ਦੋ ਹੈ ਨਾ ਓਬਜੈਕਟਸ, ਓਬਜੈਕਟਸ ਓਬਜੈਕਟਸ ਉਲਟਾ ਪੁਲਟਾ ਦੇਖ, ਓਬਜੈਕਟਸ ਉਹਦੇ ਨਾਲ ਜਿੱਥੇ ਬੀ ਦਾ ਰਿਲੇਸ਼ਨ ਹੈ ਕਿਤੇ ਆ ਰਿਹਾ ਉਲਟਾ, ਓਬਜੈਕਟਸ ਆ ਪਿਆ, ਡਨ। ਅੱਗੇ ਕੀ ਆਪਣੇ ਕੋਲ, ਮਿਊਟੇਬਲ, ਮਿਊ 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 ਐਮ ਦੇ ਨਾਲ ਯੂ ਐਮ ਯੂ, ਮਿਊਟੇਬਲ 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 ਐਮ ਮਿਊਟੇਬਲ, ਕਿਹਨੂੰ ਕਿਹਨੂੰ ਲੱਭਿਆ ਮਿਊਟੇਬਲ, ਮੈਨੂੰ ਨਹੀਂ ਲੱਭ ਰਿਹਾ, ਲੱਭ ਸੋਨੀ ਜੇ ਜਵਾਕਾਂ ਨੇ ਲੱਭ ਲਿਆ, ਆਪਣੇ ਤੋਂ ਨਹੀਂ ਲੱਭਿਆ। ਵੈਰੀ ਗੁੱਡ, ਇਹ ਰਹਾ ਮਿਊਟੇਬਲ। ਲਾਸਟ ਕੀ ਸੀ ਆਪਣਾ, ਦੈਟ ਥੋੜ੍ਹਾ ਅਰੇ ਐਰੇ, ਏ ਆਰ, ਵੈਰੀ ਗੁੱਡ ਡਨ। ਦੇਖੋ ਦਿਸ ਇਜ਼ ਕਾਲਡ ਦ ਟ੍ਰਿਕ ਟੂ ਫਾਈਂਡ ਸਮਥਿੰਗ। ਲਓ ਜੀ ਲਓ 5th ਐਡਮਿਸ਼ਨ ਤੁਹਾਨੂੰ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਓਵਰ ਕਰਾਂਗੇ। ਅਤੇ 5th ਐਡਮਿਸ਼ਨ ਦੇ ਵਿੱਚੋਂ ਮੈਂ ਚੂਜ਼ ਕਰ ਰਿਹਾ, ਹੈਂ ਕਿਹੜਾ ਚੈਨਲ ਆਪਣੇ ਆ, ਦੂਜਾ ਗੱਲ ਸੁਣੋ ਜੀ, ਮੇਰਾ ਆਇਲਸ ਚੈਨਲ ਹੈ ਇਹ, ਮੈਂ ਦੱਸਦਾ ਸੁਣੋ ਮੇਰੀ ਗੱਲ, ਇਸ ਜਿਹੜਾ ਮੇਰਾ ਚੈਨਲ ਚੱਲ ਰਿਹਾ ਨਾ, ਇਹ 'ਤੇ ਪਤਾ ਕਿਹੜੀ ਟੀਮ ਹੈ, ਇਹ 'ਤੇ ਟੀਮ ਹੈ ਮੇਰੀ, ਜਿਹੜੇ ਬੱਚੇ ਆਇਲਸ ਪੜ੍ਹ ਰਹੇ ਨੇ ਨਾ ਉਹ ਇਸ ਚੈਨਲ 'ਤੇ ਨੇ। ਤੁਸੀਂ ਇੱਕ ਗੱਲ ਦੀ ਗੌਰ ਕਰੀ ਹੋਊਗੀ, ਮੈਂ ਆਪਣੇ ਆਇਲਸ ਚੈਨਲ ਦੇ ਉੱਤੇ 2 ਵਾਰ ਮੈਂ 2 ਮੋਟੀਵੇਸ਼ਨਲ ਵੀਡੀਓਜ਼ ਨੂੰ ਅਪਲੋਡ ਕੀਤਾ ਸੀ, ਸ਼ਾਇਦ ਤੁਸੀਂ ਬਹੁਤ ਨੇ ਦੇਖਿਆ ਵੀ ਹੋਵੇ। ਪਰ ਉਹਦੇ ਨਾਲ ਕੀ ਹੈ, ਆਇਲਸ ਦਾ ਇੱਕ ਆਪਣਾ ਕੰਟੈਂਟ ਹੈ, ਆਇਲਸ ਦਾ ਇੱਕ ਆਪਣਾ ਕੰਟੈਂਟ ਹੈ ਅਤੇ ਉਹਦਾ ਦੂਜਾ ਆਪਣਾ ਕੰਟੈਂਟ ਹੈ ਨਾ ਮੋਟੀਵੇਸ਼ਨਲ ਦਾ। ਪਰ ਮੈਂ ਇਹ ਚੀਜ਼ ਚਾਹੁੰਦਾ, ਮੇਰੇ ਅੰਦਰ ਇੱਕ, ਮੈਂ ਆਪਣੇ ਆਪਣੀ ਇੱਕ ਪਾਵਰ ਫੀਲ ਕਰਦਾ ਕਿ ਮੈਂ ਮੋਟੀਵੇਟਰ ਬਣਨਾ ਚਾਹੁੰਦਾ। ਮੋਟੀਵੇਟਰ ਦਾ ਕਿ ਜਿੰਨੇ ਲੋਕ ਆਪਣੀ ਜ਼ਿੰਦਗੀ ਤੋਂ ਹਾਰ ਗਏ, ਉਹ ਸਕਸੈਸਫੁਲ ਨਹੀਂ ਹੋਏ, ਉਹ ਟਰਾਈ ਨਹੀਂ ਕਰ ਰਹੇ ਜ਼ਿੰਦਗੀ 'ਚ ਕਿਵੇਂ ਕਾਮਯਾਬ ਹੋਣਾ, ਸਭ ਕੁਛ, ਉਹਦੇ ਲਈ ਮੈਂ ਇੱਕ ਚੈਨਲ ਬਣਾਇਆ, ਉਹਦਾ ਨਾਮ ਹੈ ਰਮਨ ਵਾਈਬਸ। ਰਮਨ ਵਾਈਬਸ ਇੱਕ ਮੋਟੀਵੇਸ਼ਨਲ ਚੈਨਲ ਹੈ। ਅਤੇ ਇੱਕ ਹੋਰ ਤੁਹਾਨੂੰ ਬੜੀ ਵਧੀਆ ਗੱਲ ਦੱਸਾਂ, ਇਸ ਚੈਨਲ ਦੇ ਉੱਤੇ ਇਹਨੂੰ ਮੈਂ ਮੋਨੀਟਾਈਜ਼ ਨਹੀਂ ਕਰਦਾ, ਮੋਨੀਟਾਈਜ਼ ਨਹੀਂ ਕਰਨਾ ਮਤਲਬ ਪਤਾ ਕੀ ਆ, ਮੈਂ ਆਪਣੀ ਕਮਾਈ ਦੇ ਲਈ ਉਹ ਚੈਨਲ ਨੂੰ ਨਹੀਂ ਬਣਾ ਰਿਹਾ, ਕਿਉਂਕਿ ਮੋਨੀਟਾਈਜ਼ ਉਦੋਂ ਹੁੰਦਾ ਹੈ ਤਾਂ ਜਦੋਂ ਤੁਹਾਨੂੰ ਇਨਕਮ ਆਉਂਦੀ ਹੈ। ਮੈਂ ਰਿਕੁਐਸਟ ਕਰਦਾ, ਮੈਂ ਚੈਟ ਬਾਕਸ ਦੇ ਵਿੱਚ ਉਹਦਾ ਇੱਕ ਲਿੰਕ ਦੇ ਰਿਹਾ, ਰਮਨ ਵਾਈਬ, ਉਹਦੇ ਉੱਤੇ ਕੋਈ ਵੀਡੀਓ ਨਹੀਂ ਹੈਗੀ, 200-250 ਸਬਸਕ੍ਰਾਈਬਰ ਹੈ ਕਿਉਂਕਿ ਨਵਾਂ ਚੈਨਲ ਹੈਗਾ। ਜਦੋਂ ਉਹਤੇ 1000 ਸਬਸਕ੍ਰਾਈਬਰ ਹੋ ਗਿਆ, ਮੈਂ ਪਹਿਲੀ ਮੋਟੀਵੇਸ਼ਨਲ ਵੀਡੀਓ ਪਾਊਂਗਾ, ਅਤੇ ਹਰ ਵੀਕ ਦੇ ਵਿੱਚ 2 ਵੀਡੀਓ ਆਉਣਗੀਆਂ, ਅਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਚੈਨਲ ਮੇਰਾ ਇਨਕਮ ਸੋਰਸ ਵਾਲਾ ਚੈਨਲ ਨਹੀਂ ਹੈਗਾ। ਇਹ ਚੈਨਲ 'ਤੇ ਮੈਂ ਆਪਣੀ ਮੋਟੀਵੇਸ਼ਨਲ ਵੀਡੀਓ ਤਾਂ ਨਹੀਂ ਪਾ ਸਕਦਾ ਕਿਉਂਕਿ ਕੰਟੈਂਟ ਹੈ ਜਿਹੜਾ ਨਾ ਉਹ ਉਲਟ ਹੋ ਜਾਊਗਾ। ਮੇਰੇ ਸਾਹਮਣੇ 2000 ਬੱਚਾ ਇਸ ਟਾਈਮ ਸਕਰੀਨ ਦੇ ਉੱਤੇ ਬੈਠੇਗਾ, ਤਾਂ ਮੈਂ ਰਿਕੁਐਸਟ ਕਰਦਾ, ਮੈਂ ਲਿੰਕ ਪਾਉਂਦਾ, ਅਤੇ ਰਿਕੁਐਸਟ ਹੈ ਕਿ ਤੁਸੀਂ ਲਿੰਕ ਨੂੰ ਓਪਨ ਕਰਕੇ ਰਮਨ ਵਾਈਬਸ ਚੈਨਲ 'ਤੇ, ਜੇ 2000 ਦਾ 2000 ਸਬਸਕ੍ਰਾਈਬਰ ਉੱਥੇ ਪਹੁੰਚ ਗਿਆ ਨਾ, ਤੁਹਾਡੇ ਨਾਲ ਇੰਨਾ ਪਿਆਰ ਹੈ ਰਮਨ ਦਾ, ਮੈਂ ਵੀਕ ਦੇ ਵਿੱਚ 2 ਵੀਡੀਓ ਪਾਇਆ ਕਰੂੰਗਾ, ਅਤੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੰਨੀਆਂ ਮੋਟੀਵੇਸ਼ਨਲ ਚੀਜ਼ਾਂ ਮੈਂ ਉਹ ਲੋਕਾਂ ਨੂੰ ਲੈ ਕੇ ਆਊਂਗਾ ਤੁਹਾਡੇ ਸਾਹਮਣੇ, ਜਿਹੜੇ ਜ਼ਿੰਦਗੀ 'ਚੋਂ ਬਹੁਤ ਗਰੀਬ ਘਰਾਂ 'ਚੋਂ ਉੱਠ ਕੇ ਕਾਮਯਾਬ ਹੋਏ ਨੇ। ਮੈਂ ਆਪਣੀ ਸਟੋਰੀ ਉੱਤੇ ਪਾਊਂਗਾ, ਤਾਂ ਮੈਂ ਰਿਕੁਐਸਟ ਕਰਦਾ, ਚੈਟ ਦੇ ਵਿੱਚ ਲਿੰਕ ਮੈਂ ਤੁਹਾਨੂੰ ਦੇ ਰਿਹਾ ਹੈਗਾ, ਇਹਨੂੰ
ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਲਿੰਕ ਦੇਊਂਗਾ, ਤੁਸੀਂ ਲਿੰਕ ਤੇ ਕਲਿੱਕ ਕਰਕੇ ਰਮਨ ਵਾਈਬਸ ਨੂੰ ਸਬਸਕ੍ਰਾਈਬ ਕਰ ਦਿਓ ਤੇ ਕੋਈ ਵੀਡੀਓ ਨਹੀਂ ਹੈਗਾ ਉਹਦੇ ਉੱਤੇ ਇਸ ਟਾਈਮ ਜਦੋਂ 1000 ਸਬਸਕ੍ਰਾਈਬਰ ਟੱਪ ਗਿਆ ਯਾਰ ਦੇਖੋ 2018 ਬੰਦੇ ਬੈਠੇ ਹੋ ਤਾਂ 2000 ਸਬਸਕ੍ਰਾਈਬਰ ਤਾਂ ਇਸ ਟਾਈਮ ਹੋਣਾ ਚਾਹੀਦਾ, ਇਹ ਤਾਂ ਹੱਕ ਬਣਦਾ ਜੇ ਆਪਣੇ ਭਰਾ ਨੂੰ ਫੋਲੋ ਕਰਦੇ ਹੋ। ਲੈ ਬਈ ਚੈਟ ਦੇ ਵਿੱਚ ਲਿੰਕ ਪਿਆ, ਡੇਕ ਮੁੰਡਿਆ ਲਿੰਕ ਦੇਖਦਾ ਚੈਨਲ ਚੈਟ ਦੇ ਵਿੱਚ ਮੈਂ ਪਿੰਨ ਕਰਕੇ ਪਿੰਨ ਕਰਤਾ ਤੁਹਾਡੇ ਸਾਹਮਣੇ, ਤੁਹਾਨੂੰ ਇੱਕ ਲਿੰਕ ਸ਼ੋ ਹੋ ਰਿਹਾ, ਉਹ ਖੋਲ ਆਪਣਾ ਰਮਨ ਵਾਈਬਸ ਚੈਨਲ, ਠੀਕ ਹੈ। ਜਸਟ ਚੈਨਲ ਨੂੰ ਕਲਿੱਕ ਕਰੋ ਤੇ ਸਬਸਕ੍ਰਾਈਬ ਕਰੋ, ਘੱਟੋ ਘੱਟ 2000 ਬੰਦਾ 1,00,000 ਚੈਨਲ ਤੇ ਸਬਸਕ੍ਰਾਈਬ ਹੋਣਾ ਚਾਹੀਦਾ ਹੈ ਤੇ ਮੇਰੀ ਵੀਡੀਓ ਦਾ ਵੇਟ ਕਰਿਓ। ਮੋਟੀਵੇਸ਼ਨਲ ਵੀਡੀਓ ਇੰਨੀਆਂ ਵਧੀਆ ਪਾਊਂਗਾ ਤੁਸੀਂ ਜ਼ਿੰਦਗੀ ਤੋਂ, ਜਿਹੜੇ ਲੋਕ ਹਾਰ ਗਏ ਮੈਂ ਉਹਨਾਂ ਨੂੰ ਜਿਤਾਉਣਾ ਹੈਗਾ, ਮੇਰਾ ਸੁਪਨਾ ਹੈ ਅਤੇ ਮੈਂ ਕਮਾਈ ਦੇ ਲਈ ਉਹ ਸਾਧਨ ਨੂੰ ਨਹੀਂ ਬਣਾਉਣਾ ਹੈਗਾ। ਸੋਨੀ ਚੈਨਲ ਖੋਲ੍ਹ ਅਤੇ 2000 ਬੰਦਾ ਦੇਖ ਆਪਣਾ ਉਹਦੇ ਆ ਰਿਹਾ ਕਿ ਨਾ, ਫਿਰ ਮੈਨੂੰ ਖੁਸ਼ੀ ਹੈ ਵੀ ਮੈਨੂੰ ਫੋਲੋ ਕਰਦੇ ਹੋਗੇ ਅਤੇ ਫਿਰ ਮੈਂ ਦਿਨ ਰਾਤ ਇੱਕ ਕਰਕੇ ਪੜ੍ਹਾਊਂਗਾ। ਹੁਣੇ ਜੇ 2000 ਬੰਦੇ ਦਾ 2000 ਉੱਥੇ ਚੈਨਲ ਸਬਸਕ੍ਰਾਈਬ ਕਰ ਗਿਆ ਨਾ, ਇੱਕ ਗੱਲ ਯਾਦ ਰੱਖੀਓ, ਡੇਲੀ ਮੇਰਾ ਲਾਈਵ ਹੋਊਗਾ ਤੁਹਾਡੇ ਲਈ ਹੋਊਗਾ ਅਤੇ ਮੈਂ ਆਪਣਾ ਬੈਸਟ ਦੇਊਂਗਾ। ਲੈ ਮੁੰਡਿਆ ਆਪਣਾ ਚੈਨਲ ਦੇਖ ਰਮਨ ਵਾਈਬਸ, ਅਤੇ ਮੋਨੀਟਾਈਜ਼ ਨਹੀਂ ਕਰਦਾ ਇਹ ਪ੍ਰੋਮਿਸ ਰਿਹਾ ਤੁਹਾਡੇ ਨਾਲ, ਮੈਂ ਕੋਈ ਇਨਕਮ ਦੇ ਲਈ ਉਹ ਚੈਨਲ ਨੂੰ ਬਣਾਉਣਾ ਨਹੀਂ ਹੈਗਾ, ਮੈਂ ਮੇਰਾ ਇੱਕ ਕਹਿੰਦੇ ਪੈਸ਼ਨ ਹੈ ਕਿ ਬਿਫੋਰ ਯੂ ਹੀਅਰ ਦ ਨੈਕਸਟ ਕਿਵੇਂ ਮੈਂ ਲੋਕਾਂ ਨੂੰ ਬੂਸਟ ਕਰਾਂ। ਲੈ ਵੀ ਮੁੰਡਿਆ ਰਮਨ ਵਾਈਬਸ ਚੈਨਲ ਖੋਲ੍ਹ ਤੇ ਦੇਖ ਆਪਣੇ ਕਿੰਨੇ ਭੈਣ ਭਰਾ ਚੈਨਲ 694 ਹੋਏ ਨੇ ਹਾਲੇ, 2000 ਬੰਦਾ ਬੈਠਾ ਉੱਤੇ। ਲਿੰਕ ਦੁਬਾਰੇ ਡੇਗ ਦੇ, ਪਿੰਨ ਕਰਦੇ ਚੈਟ ਨੂੰ, ਪਿੰਨ ਹੈ ਨਾ, ਘੱਟੋ 870-870 ਬੰਦਾ, 2000 ਸਬਸਕ੍ਰਾਈਬਰ। ਜੇ ਇੰਨਾ ਪਿਆਰ ਕਰਦੇ ਹੋ ਰਮਨ ਨੂੰ ਤਾਂ ਮੈਂ ਇਨਕਮ ਸੋਰਸ ਲਈ ਚੈਨਲ ਨੂੰ ਨਹੀਂ ਬਣਾਇਆ, ਦੁਬਾਰੇ ਪਿੰਨ ਕਰ। ਤੁਹਾਨੂੰ ਸਕਰੀਨ ਦੇ ਉੱਤੇ ਲਿੰਕ ਦਿਖ ਰਿਹਾ, ਰਮਨ ਵਾਈਬਸ ਚੈਨਲ ਹੈਗਾ, ਇਹਨੂੰ ਜਸਟ ਤੁਸੀਂ ਕਲਿੱਕ ਕਰੋ। ਵੈਰੀ ਗੁੱਡ, 100 ਬੰਦੇ ਨੇ ਲਗਾਤਾਰ ਕੀਤਾ, 900, ਮੈਨੂੰ 2000 ਬੰਦਾ ਬੈਠਾ ਅੱਗੇ, 2000। ਤੇ ਜੇ ਇੰਨਾ ਕੁ ਪਿਆਰ ਕਰਦੇ ਹੋ ਆਪਣੇ ਭਰਾ ਨੂੰ, 2000 ਹੀ ਕਰ ਦਿਓ, ਤੇ 2000 ਦਾ 2000 ਬੰਦਾ ਸਬਸਕ੍ਰਾਈਬ ਕਰ ਦਿਓ। ਮੇਰੀ ਨੈਕਸਟ ਵੀਡੀਓ ਮੈਂ ਮੋਟੀਵੇਸ਼ਨਲ ਵੀਡੀਓ ਇੰਨੀ ਸੋਹਣੀ ਲੈ ਕੇ ਆਊਂਗਾ ਨਾ, ਤੁਹਾਡੇ ਨਾਲ ਪ੍ਰੋਮਿਸ ਰਿਹਾ। 964 ਹੋ ਗਏ ਤੇ ਯਾਰ 2000 ਬੰਦਾ ਬੈਠਾ ਹੈਗਾ, ਇੰਨਾ ਤਾਂ ਤੁਸੀਂ ਮੇਰੀ ਗੱਲ ਮੰਨ ਸਕਦੇ ਹੋ ਜੇ ਮੈਂ ਤੁਹਾਨੂੰ ਇੰਨਾ ਪਿਆਰ ਕਰਦਾ। 1007 ਹੋ ਗਿਆ ਹੈ ਨਾ, 200 ਤਾਂ ਪਹਿਲਾਂ ਸੀਗਾ, ਇਹ ਤਾਂ 800 ਬੰਦਿਆਂ ਨੇ ਕੀਤਾ, 800 ਬੰਦਿਆਂ ਨੇ ਇਕੱਲੇ ਨੇ ਚੈਨਲ ਸਬਸਕ੍ਰਾਈਬ ਕੀਤਾ ਹੈਗਾ, ਤੇ ਮੈਂ 1034। ਜੇ ਚਾਹੁੰਦੇ ਹੋ ਰਮਨ ਕੱਲ ਨੂੰ ਲਾਈਵ ਆਵੇ ਤੁਹਾਡੇ ਸਾਹਮਣੇ, ਮੈਂ ਸੀਰੀਅਸਲੀ ਮੈਂ ਪ੍ਰੋਮਿਸ ਕਰਦਾ 3-5 ਕੱਲ 2 ਘੰਟੇ ਫਿਰ ਲਗਾਤਾਰ ਪੜ੍ਹਾਉਂਗਾ, ਪ੍ਰੋਮਿਸ ਰਿਹਾ, ਤਾਂ ਚੈਨਲ ਤੇ 2000 ਸਬਸਕ੍ਰਾਈਬਰ ਕਰ ਦਿਓ। ਇਹ ਤੁਹਾਡੇ ਭਰਾ ਦਾ ਚੈਨਲ ਹੈ, ਕੋਈ ਇਨਕਮ ਲਈ ਨਹੀਂ ਬਣਾ ਰਿਹਾ, ਮੇਰਾ ਪੈਸ਼ਨ ਹੈ, ਜਿਹੜੀ ਚੀਜ਼ 'ਚ ਮੇਰੇ 'ਚ ਕਰੇਜ਼ ਹੈ ਨਾ, ਜੋ ਚੀਜ਼ ਮੈਂ ਸੋਚਦਾ ਕਿ ਮੈਂ ਜ਼ਿੰਦਗੀ 'ਚ ਲੋਕਾਂ ਨੂੰ ਅੱਗੇ ਲੈ ਕੇ ਆਉਣਾ, ਉਹ ਆਹ ਚੈਨਲ ਦੇ ਉੱਤੇ ਵੀਡੀਓ ਆਇਆ ਕਰਨੀ ਹੈ। ਆਇਲਸ ਚੈਨਲ 'ਤੇ ਮੈਂ ਪਾ ਤਾਂ ਸਕਦਾ ਪਰ ਆਊਟ ਆਫ ਕੰਟੈਂਟ ਹੁੰਦਾ, ਫਿਰ ਲੋਕਾਂ ਨੂੰ ਉਹ ਚੀਜ਼ ਵਧੀਆ ਨਹੀਂ ਲੱਗਦੀ। ਉਸ ਚੈਨਲ 'ਤੇ ਇਕੱਲੀਆਂ ਮੋਟੀਵੇਸ਼ਨਲ ਵੀਡੀਓ ਹੋਣਗੀਆਂ ਅਤੇ ਆਹ ਚੈਨਲ ਮੈਨੂੰ ਜੇ ਇੰਨਾ ਕੁ ਪਿਆਰ ਕਰਦੇ ਹੋ ਰਮਨ ਨੂੰ ਨਾ, ਜੇ ਪਿਆਰ ਕਰਦੇ ਹੋ ਤਾਂ 2000 ਬੰਦਾ ਚੈਨਲ ਦੇ ਉੱਤੇ ਹਿੱਟ ਕਰਕੇ ਜਾਵੇ, ਫਿਰ ਮਜ਼ਾ ਹੈਗਾ। 1205 ਬੰਦੇ ਨੇ ਹੁਣ ਤੱਕ ਕਰਿਆ, ਹਾਂ ਹੈਪੀ ਹੈ 1211, ਤੁਸੀਂ ਇੰਨਾ ਕਹਿਣਾ ਮੰਨਦੇ ਹੋ ਰਮਨ ਦਾ। ਮੇਰਾ ਪ੍ਰੋਫੈਸ਼ਨ ਆਇਲਸ ਹੈ, ਮੈਂ ਆਇਲਸ ਦੀ ਵੀਡੀਓ ਰਮਨ ਆਇਲਸ ਤੇ ਪਾਊਂਗਾ, ਇਹ ਵੈਲਿਊਏਬਲ ਹੈ, ਪਰ ਮੇਰੇ ਅੰਦਰ ਨਾ ਇੱਕ ਸੁਪਨਾ ਹੈ, ਮੇਰਾ ਡ੍ਰੀਮ ਹੈ ਕਿ ਮੈਂ ਇੱਕ ਮੋਟੀਵੇਟਰ ਸਪੀਕਰ ਬਣਾ, ਮੈਂ ਲੋਕਾਂ ਦੇ ਅੰਦਰੋਂ ਉਹਨਾਂ ਨੂੰ ਜ਼ਮੀਰ ਜਗਾਵਾਂ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਬਣਾਵਾਂ, ਇਹ ਮੇਰਾ ਆਪਦਾ ਡ੍ਰੀਮ ਹੈ। ਜੇ ਤੁਸੀਂ ਆਪਦੇ ਭਰਾ ਦੇ ਡ੍ਰੀਮ ਨੂੰ ਬਣਾਉਣਾ ਚਾਹੁੰਦੇ ਹੋ ਤਾਂ ਇਸ ਟਾਈਮ ਤਾਂ 1250 ਬੰਦਿਆਂ ਨੇ ਕੀਤਾ, 52 ਨੇ, ਚਲੋ ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ ਵੀ ਥੈਂਕ ਯੂ ਸੋ ਮੱਚ, ਅਤੇ ਜਿਨ੍ਹਾਂ ਨੇ ਪਿਆਰ ਕਰਿਆ ਉਹਨਾਂ ਦਾ ਵੀ ਬਹੁਤ ਪਿਆਰ, ਠੀਕ ਹੈ, ਥੈਂਕ ਯੂ ਜੀ, ਬਹੁਤ ਪਿਆਰ ਤੁਹਾਡੇ ਨਾਲ, ਜਿਨ੍ਹਾਂ ਨੇ ਕੀਤਾ ਜੀ ਥੈਂਕ ਯੂ ਸੋ ਮੱਚ, ਲਵ ਯੂ। ਅਤੇ ਅੱਜ ਦੀ ਕਲਾਸ ਮੈਂ ਇੱਥੇ ਫਿਨਿਸ਼ ਕਰਨ ਲੱਗਿਆ, ਕਿਉਂਕਿ ਮੈਂ ਇੱਕ ਵਾਰ ਹੋਰ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਸਾਹਮਣੇ ਕਿ ਤੁਹਾਨੂੰ ਚੈਟ ਦੇ ਪਿੰਨ ਦੇ ਵਿੱਚ ਲਿੰਕ ਹੈਗਾ ਅਤੇ ਮੈਂ ਡਿਸਕ੍ਰਿਪਸ਼ਨ 'ਚ ਵੀ ਲਿੰਕ ਦੇਊਂਗਾ। ਇਹ ਚੈਨਲ ਮੈਂ ਆਪਣੀ ਕਮਾਈ ਲਈ ਨਹੀਂ ਬਣਾ ਰਿਹਾ, ਮੇਰਾ ਆਪਦਾ ਦਿਲ ਹੈ ਕਿ ਮੈਂ ਲੋਕਾਂ ਲਈ ਉਹਨਾਂ ਨੂੰ ਜ਼ਿੰਦਗੀ 'ਚ ਉੱਪਰ ਲੈ ਕੇ ਜਾਵਾਂ, ਜੇ ਮੈਂ ਗਰੋ ਕਰਾਂ ਤਾਂ ਮੇਰੇ ਨਾਲ ਬਾਕੀ ਵੀ ਗਰੋ ਕਰਨਾ ਹੈ ਨਾ, ਇੱਕ ਐਡਮਿਸ਼ਨ ਰਹਿੰਦੀ ਆ। ਲਓ ਜੀ ਲਾਸਟ ਐਡਮਿਸ਼ਨ ਮੈਂ ਦੇ ਰਿਹਾ ਹੈਗਾ ਇੱਕ ਬੱਚੇ ਨੂੰ, ਦੈਟ ਇਜ਼ ਕਾਲਡ ਆ, ਇੱਕ ਮੁੰਡੇ ਦਾ ਨਾਮ ਹੈ ਸਿੱਪੀ ਸਿੰਘ, ਕੋਈ ਮੁੰਡਾ ਹੈ ਸਿੱਪੀ ਸਿੰਘ ਹੈ, ਕੋਈ ਡੀ ਪੀ ਨਹੀਂ ਲੱਗੀ, ਇਕੱਲਾ ਐੱਸ ਲਿਖਿਆ ਹੋਇਆ, ਬਸ ਸਿੱਪੀ ਸਿੰਘ ਤੁਹਾਨੂੰ ਐਡਮਿਸ਼ਨ ਹੈ 5th, ਅਤੇ ਕੰਟੈਕਟ ਨੰਬਰ ਹੈ ਜਿਹੜਾ ਉਹ ਮੇਰਾ ਆਪਦਾ 9998877
8966 ਇਹਦੇ WhatsApp ਮੈਸੇਜ ਕਰਕੇ ਤੁਸੀਂ ਆਪਣੇ ਨਾਮ ਨੂੰ ਕਰ ਦਿਓ ਮੈਂ ਤੁਹਾਡੀ ਐਡਮਿਸ਼ਨ ਹੈ ਜਿਹੜੀ 5 ਬੱਚਿਆਂ ਦੀ ਡਨ ਕਰਦਾ ਲਵ ਯੂ ਸਾਰਿਆਂ ਨੂੰ ਅੱਜ ਦੀ ਕਲਾਸ ਇੱਥੇ ਫਿਨਿਸ਼ ਕਰਦਾ ਤੇ ਬਸ ਇੱਕ ਵਾਰ ਕਮੈਂਟ ਦੇ ਵਿੱਚ ਮੈਨੂੰ ਇਹ ਦੱਸ ਦਿਓ ਕਿ ਕੱਲ ਨੂੰ ਮੈਂ ਲਾਈਵ ਆਵਾਂ ਜਾਂ ਨਾ ਆਵਾਂ ਬਸ ਕੱਲ ਨੂੰ ਲਾਈਵ ਸ਼ੌਨੇ ਹੋ 3 to 5 ਦਾ ਤਾਂ ਯੈਸ ਲਾਈਵ ਅਦਰਵਾਈਜ਼ ਦੇ ਦਿਓ ਨੋ ਲਾਈਵ ਜਿਵੇਂ ਤੁਹਾਡਾ ਮਨ ਕਰਦਾ ਗੁਰਜੀਤ ਲਵ ਯੂ ਬੱਚੇ ਤੇਰੀ ਹੋ ਗਈ ਐਡਮਿਸ਼ਨ ਕੱਲ ਨੂੰ ਆਵਾਂ ਲਾਈਵ ਜਗਜੀਤ ਕੋਈ ਨਾ ਤੈਨੂੰ ਕਨਸੈਸ਼ਨ ਵੀ ਦੇ ਦੂੰਗਾ ਠੀਕ ਹੈ ਕੋਈ ਦਿੱਕਤ ਨਹੀਂ ਖੁਸ਼ ਲਓ ਫਿਰ ਕੱਲ ਨੂੰ ਕਰਿਓ ਵੇਟ ਬਿਲਕੁਲ ਨਵੀਆਂ ਚੀਜ਼ਾਂ ਤੇ ਇੱਕ ਗੱਲ ਸੁਣ ਲਓ ਕੱਲ ਨੂੰ ਕੱਲਾ ਇੱਕ ਮੋਡਿਊਲ ਪੜ੍ਹਾਊਂਗਾ ਰਾਈਟਿੰਗ ਟਾਸਕ ਪੂਰਾ ਰਾਈਟਿੰਗ ਪੜਾਉਂਗਾ ਰੱਜ ਕੇ ਐਂਡ ਜੀ ਜਾਨ ਲਾ ਕੇ ਆਈਓ ਐਨਰਜੀ ਰੱਖੀਓ 3 to 5 ਰਮਨ ਹੋ ਰਿਹਾ ਕੱਲ ਨੂੰ ਫੇਰ ਲਾਈਵ ਲਓ ਜੀ ਬਹੁਤ ਪਿਆਰ ਬੜੀ ਰਿਸਪੈਕਟ ਤੇ ਜਿਹਨੇ ਜਿਹਨੇ ਹਾਲੇ ਵੀ ਰਮਨ ਵਾਈਬਸ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੈਂ ਰਿਕੁਐਸਟ ਕਰਦਾ ਕਿ ਪਲੀਜ਼ ਹੁਣ ਸਬਸਕ੍ਰਾਈਬ ਕਰ ਲਓ ਕਿਉਂਕਿ ਤੁਹਾਡੇ ਪਿਆਰ ਨਾਲ ਮੈਂ ਬਹੁਤ ਨਵੀਆਂ ਨਵੀਆਂ ਵੀਡੀਓਜ਼ ਉਹਦੇ ਲੈ ਕੇ ਆਊਂਗਾ ਥੈਂਕ ਯੂ ਸੋ ਮਚ ਲਵ ਯੂ ਟੇਕ ਕੇਅਰ ਗੁੱਡ ਬਾਏ ਰਮਨ